टाइप हो गया मैम। हाँ जी आप शुरू कर लीजिए। मैम शुरू कर दें ना। हाँ जी शुरू कर। अच्छा, सत श्री अकाल, खुश आमदी। मैं डॉक्टर किरणजीत सेठी माता सुंदरी कॉलेज फॉर वुमेन तो सारे श्रोतियां का बहुत निघा स्वागत करती हूं अज दे इस लड़ीवार शॉर्ट टर्म कोर्स विच। 7 फरवरी को शुरू होया ये शॉर्ट टर्म कोर्स गुरु ग्रंथ साहिब जी के भिन्न भिन्न विषयों उत्ते विचार वटांदरा करता रहा है। इस विच असी कई विषय पर डिस्कशन की है, लैक्चर हुए ने और आपस के विच क्वेश्चन आंसर्स हुए ने, विचार का वटांदरा होया है। कई विषय जिमें एडिटिंग किस तरह हुई, कंपाइलेशन किस तरह हुई, हिस्टोरियोग्राफी की है गुरु ग्रंथ साहिब की, मल्टी कल्चरल फैक्टर केड़े ने या मल्टी लिंगुअल टैक्सट किस तरह है, फैमिनिस्ट परसपैक्टिव किस तरह है। सो इन्हों होर भी कई विषयों के उत्ते असी डिस्कशन की है। तो अज के भाषण के साडे कोल जुड़े हुए ने डॉक्टर तजिंदर पाल सिंह जो कि पटियाले तो हैं। तो गुरु ग्रंथ साहिब जी ने दसम गुरु द्वारा प्रवान की गई गुरता गद्दी के बारे वो अज अपने विचार साढ़े नाल सांझे करेंगे। गुरु ग्रंथ साहिब जिवें कि असी सारे जानते हाँ सिखां लई एक लिविंग गुरु हैं। इस विच अंकित 5000 तो ज्यादा शब्द हैं जो कि सानू एक सुचज्जी जीवन जाच सिखाने दे नाल नाल जीवन दे हर पहलू ते साड़ी रहनुमाई करते हैं। 1430 पन्नियां दा एक ग्रंथ अपने अंदर कोई 5 सदियां दा भारतीय अध्यात्मिक चिंतन, इतिहास, मिथिहास ते भाषाई विरसे नू अपने अंदर संजोई बैठा है। गुरु ग्रंथ साहिब इक्को वेले धार्मिक अध्यात्मिक एकता ते एक तो वध संस्कृतियां ते भूगोलिक खित्तियां नाल जुड़े चिंतन दा एक अनोखा संगम हो निबड़दा है। गुरु साहिबान जिस विच पहले 5 गुरु अते 9वें गुरु गुरु तेग बहादुर जी, 15 पक्ता, 11 पट्टा, 4 गुरु घर दे निकटवर्तियां दा पवित्र ते रूहानी कलाम इस दे विच दर्ज है जो कि बिना किसे वितकरे, जात पात, नसल या अकीदे दे भेदभाव ते इस पवित्र ग्रंथ विच दर्ज है। जिक्रयोग गल यह है कि गुरु ग्रंथ साहिब दी संपादना 1604 ईस्वी विच श्री गुरु अर्जन देव जी ने की थी, 1708 विच 10वें गुरु श्री गुरु गोबिंद सिंह साहिब जी ने इस ग्रंथ नू जीवंत ते इटरनल गुरु वजों स्थापित किया। डॉक्टर तजिंदर पाल सिंह पटियाले तो साडे नाल जुड़े हुए हैं अते इस विषय ते वो अपने विचार विस्थार पूर्वक साडे नाल सारे नाल सांझे करेंगे। डॉक्टर तजिंदर पाल सिंह जी पंजाबी साहित्य दे एक उगे चिंतक हैं। आप जी ने गुरमत कॉलेज पटियाला तो धर्म अध्ययन विषय विच एमए सन 2000 विच पूरी करके श्रोमणी गुरुद्वारा प्रबंधक कमेटी श्री अमृतसर अधीन लगभग 3 बतौर प्रचारक सेवा निभाई। इस समय दौरान उन्होंने कुरुक्षेत्र यूनिवर्सिटी तो PGDCA अते पंजाबी यूनिवर्सिटी पटियाला दे पत्र विहार विभाग तो एमए सिख हिस्ट्री दी डिग्री भी प्राप्त कर ली। श्रोमणी कमेटी अधीन धर्म प्रचार कार्य तसली बख्श ना चलता वेख के इन्होंने इस्तीफा दे के पत्रकारी नू पेशे वजों अपनाया। पटियाला दे धर्म अध्ययन विभाग अंदर एमफिल विच दाखला लिया। इस दौरान सरदार नारायण सिंह जीवन रचना अते योगदान विषय उत्ते लिखे खोज निबंध ने अगा PhD करन दी चेतक लगा दित्ती। इन्हां नू विभाग दे सेंटर फॉर गुरु नानक स्टडीज अधीन 2010-2011 बतौर प्रोजेक्ट फैलो सेवा करन दा सुभाग भी प्राप्त होया। PhD करदे हुए ही इन्हां नू पंजाबी यूनिवर्सिटी दे एक कॉन्स्टिट्यूएंट कॉलेज अज लगभग 8 तो ही उत्थे ओ एक कार्यशील हैं। इत्थे सेवा करदे हुए ही इन्हां ने सिख धर्म विच गुरु संस्था सिद्धांतिक ते इतिहासिक परिपेक्ष विच विषय उपर अपना खोज कार्य संपूर्ण करके PhD की डिग्री हासिल की। डॉक्टर तजिंदर पाल सिंह जी हुण तक
एक पुस्तक ते लगभग 70 खोज पर्चे वक्खो वक्ख पाठ पुस्तक किताबा जर्नल पत्रकावां ते सोविनरां विच प्रकाशित हो चुके हैं। इस तो इलावा इन्होंने लगभग 40 राष्ट्रीय अते अंतरराष्ट्रीय सेमिनारा अते कॉन्फ्रेंसा विच अपने खोज पर्चे प्रस्तुत किए। इस तो पहला कि मैं डॉक्टर तजिंदर पाल सिंह जी नूं सद्दा देवां कि वह अपने विचार साडे सन्मुख रखन, मैं बेनती करांगी सारे कॉलेज दे साडे कॉलेज दे प्रिंसीपल प्रोफेसर डॉक्टर हरप्रीत कौर नूं कि वह अज दे मानयोग वक्ता ते जुड़ बैठे श्रोतियां दा श्रोतियां नूं जी आया नूं सब तो पहले तो डॉक्टर तेजिंदर पाल सिंह जी का बहुत बहुत स्वागत है माता सुंदरी परिवार वालों। ते उन्होंने अपना समय कटिया ते आज जिहड़ा इन्ना इंपॉर्टेंट विषय है उससे वो गल करेंगे। ते असी डॉक्टर किरणजीत सेठी ने थानू एक लंबा काफी उन्होंने काफी कुछ गल कह दिती हैगी, एक बहुत सुंदर जिहड़ी भूमिका उन्होंने बन दिती हैगी गुरुआई बारे, ते जिहदी गल तेजिंदर पाल सिंह जी अगे करांगे। पर कुछ गलियां जिहड़ी मैं सांझा करना चाहनी है, जिवें सिख जिहड़े सिख पंथ विच या सिखिविज़म विच इन्नी इंस्टीट्यूशन दा जिक्र आंदा है, ते असी जिहड़े इंस्टीट्यूशन नूं संभाल के रखना चाहुंदे ने जिवें गुरुशिप है या फिर संगत है पंगत है ते होर भी जिहड़ी गल्लां आंदी है, ये सारी गल्लां है ते इसी दे नाल जिहड़ी है गुरुशिप वाली गल जिहड़ी है वह बहुत जरूरी सानूं साडे समझ विच वह बहुत जरूरी है, ते उहनूं असीं एक स्पिरिचुअल स्टेटस दे दित्ता हैगा ते वह शुरू तो ही स्पिरिचुअल स्टेटस सीगा। ते तुसीं ये देखो कि गुरु नानक देव जी ने जदों गुरुआई दित्ती गुरु अंगद देव जी नूं ते उन्होंने उन्हां दे हाथ विच पंज पैसे ते नारियल जिवें वो कहिंदे ने ट्रेडिशन हैगे वह रखे ते नाल ही गुरुआई जिहड़ी है उन्हां नूं दित्ती। ते नाल वी हैव गुरूज ऑल गुरूज परसनल गुरूज होंदे वे भी उन्हां दा जिहड़ा स्टेटस सी वह स्पिरिचुअल सी, वह उन्हां दी रूहानी उन्हां विच शक्ति सी, ते एज अ परसनल गुरु भी उन्हां दे जिहड़े स्टेटस सी बहुत ज़्यादा उच्चा सी। ते जदों दसवें गुरु ने गुरुआई बख्शी गुरु ग्रंथ साहिब नूं ते उस विच वी तुसीं देखो सेम ट्रेडिशन सानूं नजर आंदी है कि उन्होंने भी जिहड़े पंज पैसे ते नारियल ते डिजर वह भी ट्रेडिशन जिवें कहिंदे ने वह सेम जिहड़ी ट्रेडिशन है वह ही सेम ट्रेडिशन अगे उन्होंने चलाई। ते एक होर गल जिहड़ी है ये बेसिकली जिहड़े स्पिरिट ऑफ नानक है वह उत्थों उधरों चलती है, ते वह स्पिरिट ऑफ नानक है सारे गुरुआं दी बाणी विच वी है, ते गुरु की जिहड़ी गुरु नानक देव जी बाणी की जी सी धुर दी बाणी, ते उन्हां नूं आप जिहड़ी है एक कहा जांदा है B40 विच भी ये जिक्र आंदा है मैकलोड ने जिहड़ी कीती सी, ते ओ कहिंदे ने यू आर नानक एंड योर पंथ विल फ्लरिश, आई शैल ब्लैस योर पंथ, इनकलकेट पीपल्स डिवोशन टूवर्ड्स मी एंड स्ट्रेंथन देयर ओबीडियंस टू द धर्मा। तो देखो तुसी इस विच भी जो पंथ वाली गल है ते यूनिटी वाली गल है ते एक धुर दी बाणी वाली गल है या एक जिहड़ी एक ओंकार वाली गल है या जिहड़ी सुप्रीम अथॉरिटी हैगी ओदी गल है, ते ए तुसी देखो कि शुरू तो यह जिहड़ी ट्रेडिशन है ये कंटिन्यूटी चल रही है, ते अज भी असी गुरु ग्रंथ साहिब नूं जिहड़ा स्टेटस दिता हुआ है वही लिविंग गुरु वाला गुरु इटरनल ते ओ भी तुसी देखो कि इस विच गुरु ग्रंथ साहिब आप विच लिखिया है पोथी परमेश्वर दा थान ते सात संगत गावे गुरु गोविंद पूरन ब्रह्म ज्ञान, ते ब्रह्म ज्ञान दी प्राप्ति तुहानू तद ही हो सकती है तुसी ते देखो इन्ना स्टेटस बाणी विच आप जिक्र है, ते असी पूरे सत्कार नाल है उनु गुरु ग्रंथ साहिब नू गुरुआई जिहड़ी गुरु मंदे है, ते होर कोई जिहड़ी स्पिरिचुअल या ईवन जिहड़ी टैंपोरल प्रॉब्लम है साडी उस विच भी असी ग्रंथ साहिब दा ही सहारा लैंदे हैं, ते एक जिहड़ी और ये वाली गल जिहड़ी है किसी भी धर्म ग्रंथ विच नहीं है, एक ओनली स्क्रिप्चर है जिवें लिविंग गुरु दी जिहड़ी स्टेटस दिती है, ते तुसीं देखो दैट इज़ वाई
गुरु ग्रंथ साहब जी यूनीक है और अगे भी रहेंगे तो साड़ी अगे भी कोई प्रॉब्लम आएगी आने वाली जनरेशन भी कोई प्रॉब्लम आएगी उन्होंने तो गुरु ग्रंथ साहब विच सारी गलों का जिक्र भी है सिर्फ एक नज़रिया है जिहड़ा सानू अपना बदलना है इस पावन ग्रंथ नू लिविंग गुरु इट गुरु इटरनल बना के ते रिस्पैक्ट भी करना है रिवर भी करना है तो सारी गल्लां ही है तो अज जिहड़ा जिहड़ा कोर्स विच एक सेकेंड लास्ट लैक्चर है तो बड़ी गल्लां असीं कीती ते बड़ी खूबसूरत गल्लां अनेक प्रसंग साडे सामने भी आए सारी गल्लां ते किवें रूहानी सत्ता है गई गुरु ग्रंथ साहब की या किवें इसमें वर्ल्डली प्रॉब्लम्स विच भी गुरु ग्रंथ साहब किवें सानू जिहड़ी डायरेक्शन प्रोवाइड करदे ने यह सारी गल्लां असीं कीती और मेरी समझ नाल गुरु ग्रंथ साहब की जिहड़ी लड़ी है ये वाकई मैनू लगता है कि साडे बच्चे भी कुछ सीखणगे ते इस कुछ ना कुछ डायरेक्शन जरूर लेंगे ते इस दे नाल ते जिंदरपाल सिंह जी दा एक बार फिर स्वागत है ते मेरी जिहड़ी टीम हैगी टीम जिहड़ी हैगी और लगातार जिहड़े जुड़े रहिंदे ने ते काम भी करदे ने ते इह सारी उन्हां नूं बहुत बहुत धन्यवाद कि और इन्ना वड्डा उन्होंने उपराला किया बड़ी मेहनत नाल उन्हों निभा भी रहे ने ते सारी टीम का बहुत बहुत शुक्रिया ते बच्चों का जिहड़े जुड़ते ने धन्यवाद थैंक यू मैम एंड नाउ आई रिक्वेस्ट डॉक्टर तजिंदरपाल सिंह to please share his views on this topic. बहुत ही सत्कारयोग मैडम प्रिंसिपल डॉक्टर हरप्रीत कौर जी कॉलेज के मोहतबर सज्जन स्टाफ स्टूडेंट्स ते बहुत ही प्यारे श्रोतागण सब तो पहला फतेह प्रवान करना जी वाहिगुरु जी का खालसा वाहिगुरु जी की फतेह जिवें के स्रोतियां नूं पता ही चल गया कि अज दा इस वैबिनार दा जिहड़ा विशा है वह है श्री गुरु ग्रंथ साहिब जी नूं गुरियाई गुरियाई दे संबंध दे विच बड़ियां गल्लां ने करन वालियां मैं पहलों बेनती करदा वीर हरविंदर जी नूं कि जदों मेरा समा हो गया तुसीं मैनूं विचों पॉइंट आउट कर देना क्योंकि पेपर मेरा तकरीबन 40-42 पेज का है तो मैं कोशिश करांगा भी इन टाइम रहिंदे होए जिहड़े मेजर पॉइंट्स ने वो आपां डिस्कस कर सकीए जदों आपां गुरियाई की गल करते हाँ खासकर गुरु ग्रंथ साहिब जी नूं गुरियाई मिलन की गल करते हाँ तां उदों पहलां सानू ये देखना पैना कि गुरियाई है की चीज मेरे कहन तो मुराद है कि गुरियाई संबंधी कई भुलेखे ने संगतां दे विच गुरियाई नू अक्सर गुरता गद्दी या गद्दी शब्द नाल भी संबोधन किया जाता गुरियाई नू कई बार विद्वान लोग आपो अपने नजरिए नाल देखते हुए केवल गुरु ग्रंथ साहब तक सीमित कर देंगे सो इन्हां सब गल्लां नूं ध्यान विच रखते हुए मैं कोशिश करांगा कि यह समझा जाए कि गुरियाई असल दे विच है की पहलो दूसरा गुरियाई मिलन दे पैरामीटर्स की रहे ने गुरु नानक देव जी ने जदों गुरियाई दी परंपरा शुरू कीती ते उन्होंने गुरु अंगद साहब नूं भाई लहना जी नूं जदों गुरियाई दी बख्शिश कीती आ तां की देखिया गया उस तों इलावा थर्ड स्टैप ते आपां इह जाणांगे कि गुरियाई है जिहड़ी केवल गुरु ग्रंथ साहब जी नूं नहीं मिली मैं थोड़ा जिहा स्पष्ट करना चाहांगा कि गुरियाई केवल गुरु ग्रंथ साहब जी नूं नहीं मिली यह गुरियाई ग्रंथ ते पंथ नूं दित्ती गई सी सो उस लिहाज नाल यह पेपर जिहड़ा गुरियाई परंपरा तो शुरू हो के गुरु ग्रंथ साहिब ते गुरु पंथ की गुरियाई तक जिहड़ा सफर तय करदा सो गुरियाई परंपरा की जे आपां गल करिए फस्ट ऑफ ऑल
ਗੁਰਾਈ ਪਰੰਪਰਾ ਹੈ ਕੀ ਚੀਜ਼, ਇਹਨੂੰ ਆਪਾਂ ਡਿਫਾਈਨ ਕਿਵੇਂ ਕਰਾਂਗੇ। ਗੁਰਿਆਈ ਪਰੰਪਰਾ ਜਿਹੜੀ ਇਹ 10 ਗੁਰੂ ਸਾਹਿਬਾਨ ਦਾ ਤਕਰੀਬਨ 250 ਸਾਲ ਜਿਹੜਾ ਧਰਤੀ ਉੱਤੇ ਵਰਤਿਆ, ਇੱਕ ਰਹੱਸਮਈ ਤੇ ਇਤਿਹਾਸਕ ਵਰਤਾਰਾ ਜਿਹੜਾ ਕਿ ਸਮੇਂ ਸਥਾਨ ਦੀਆਂ ਸੀਮਾਵਾਂ ਤੋਂ ਪਾਰ, ਭਾਵ ਹਰ ਸਮੇਂ ਰਹਿਣ ਵਾਲਾ, ਜਿਹਨੂੰ ਆਪਾਂ ਸਰਬਕਾਲੀ ਕਹਿੰਦੇ ਹਾਂ, ਸਰਬਦੇਸੀ ਤੇ ਸਰਬ ਸਾਂਝੇ ਨੇਚਰ ਵਾਲਾ। ਗੁਰਿਆਈ ਦਾ ਜਿਹੜਾ ਆਰੰਭ ਹੈ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਹੁੰਦਾ। ਗੁਰੂ ਨਾਨਕ ਦੇਵ ਜੀ ਨੂੰ ਗੁਰਿਆਈ ਹੈ ਉਹ ਅਕਾਲ ਪੁਰਖ ਪਰਮੇਸ਼ਰ ਨੇ ਆਪ ਬਖਸ਼ੀ, ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹੀ ਗੁਰਿਆਈ ਬਖਸ਼ਿਸ਼ ਰੂਪ ਵਿੱਚ ਸ੍ਰੀ ਗੁਰੂ ਅੰਗਦ ਸਾਹਿਬ ਜੀ ਨੂੰ ਦਿੱਤੀ। ਇੱਥੇ ਮੈਂ ਇੱਕ ਗੱਲ ਕਲੀਅਰ ਕਰਨਾ ਚਾਹਾਂਗਾ ਕਿ ਬੇਸ਼ੱਕ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੂੰ ਗੁਰਿਆਈ ਦਿੱਤੀ, ਪਰੰਤੂ ਇੱਥੇ ਇੱਕ ਗੱਲ ਸਮਝਣ ਵਾਲੀ ਇਹ ਹੈ ਕਿ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਜਿਹੜੀ ਗੁਰਿਆਈ ਪ੍ਰਾਪਤ ਹੋ ਰਹੀ ਹੈ ਉਹ ਟੋਟਲੀ ਸਪਿਰਚੁਅਲ ਹੈ। ਜਦੋਂ ਕਿ ਗੁਰੂ ਅੰਗਦ ਸਾਹਿਬ ਨੂੰ ਜਦੋਂ ਗੁਰਿਆਈ ਦੇ ਰਹੇ ਨੇ ਗੁਰੂ ਨਾਨਕ ਦੇਵ ਜੀ ਤਾਂ ਉਹ ਹਿਸਟੋਰੀਕਲ ਹੈ, ਸਪਿਰਚੁਅਲ ਹੋਣ ਦੇ ਨਾਲ ਨਾਲ ਹਿਸਟੋਰੀਕਲ ਵੀ ਹੈ, ਕਿਉਂਕਿ ਹਿਸਟਰੀ ਦੇ ਵਿੱਚ ਉਹ ਦਰਜ ਕੀਤਾ ਗਿਆ ਉਹ ਲਮਹਾ। ਤਾਂ ਉਸ ਲਮਹੇ ਨੂੰ ਜਦੋਂ ਇਤਿਹਾਸਕਾਰ ਆਪਣੇ ਪੱਖ ਤੋਂ ਦੇਖਦੇ ਨੇ, ਵਿਚਾਰਦੇ ਨੇ, ਤਾਂ ਅਸੀਂ ਉਹਨੂੰ ਹਿਸਟੋਰੀਕਲੀ ਸਟੱਡੀ ਕਰਦੇ ਹਾਂ। ਜਦੋਂ ਕਿ ਗੁਰੂ ਨਾਨਕ ਸਾਹਿਬ ਜਦੋਂ ਪ੍ਰਕਾਸ਼ਮਾਨ ਹੋ ਰਹੇ ਨੇ ਉਹ ਪਿਓਰਲੀ ਸਪਿਰਚੁਅਲ ਵਰਤਾਰਾ ਹੈ। ਉਹ ਵੇਈ ਨਦੀ ਤੋਂ ਸ਼ੁਰੂ ਹੁੰਦਾ, ਆਪਾਂ ਸਾਰਿਆਂ ਨੇ ਸਾਖੀਆਂ ਸੁਣੀਆਂ ਹੋਈਆਂ ਨੇ, ਗੁਰੂ ਨਾਨਕ ਸਾਹਿਬ ਵੇਈ ਨਦੀ ਵਿੱਚ ਪ੍ਰਵੇਸ਼ ਹੁੰਦੇ ਆ ਤਾਂ ਉੱਥੇ ਸੱਚਖੰਡ ਵਿੱਚ ਜਾਂਦੇ ਆ, ਕਿਵੇਂ ਪਰਮੇਸ਼ਰ ਨਾਲ ਉਹਨਾਂ ਦੀ ਭੇਟ ਹੁੰਦੀ ਆ, ਦੁੱਧ ਦਾ ਕਟੋਰਾ ਦਿੱਤਾ ਜਾਂਦਾ ਤਾਂ ਗੁਰੂ ਸਾਹਿਬ ਉਹ ਪੀਂਦੇ ਆ, ਤਾਂ ਉਸ ਤੋਂ ਬਾਅਦ ਹੁਕਮ ਹੁੰਦਾ ਪਰਮੇਸ਼ਰ ਕਾ ਕਿ ਤੁਸੀਂ ਜਾ ਕੇ ਸੰਸਾਰ ਦੇ ਜਿਹੜੇ ਲੋਕ ਨੇ ਉਹਨਾਂ ਦੀ ਕਲਿਆਣ ਹਿੱਤ ਉਹਨਾਂ ਨੂੰ ਕੋਈ ਨਾਮ ਦਾ ਪਿਆਲਾ ਜਿਹੜਾ ਉਹ ਅੱਗੇ ਵਰਤਾਓ। ਸੋ ਉਹ ਹਿਸਟਰੀ ਦੇ ਵਿੱਚ ਸਾਨੂੰ ਜਿਹੜੀਆਂ ਜਨਮ ਸਾਖੀਆਂ ਦੇ ਰਾਹੀਂ ਸਾਡੇ ਸਾਹਮਣੇ ਗੱਲ ਆਉਂਦੀ ਆ, ਉਹ ਤੋਂ ਇਹ ਸਪਸ਼ਟ ਹੁੰਦਾ ਕਿ ਗੁਰੂ ਨਾਨਕ ਸਾਹਿਬ ਜੀ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਜਿਹੜੇ ਪ੍ਰਵਚਨ ਨੇ ਗੁਰਬਾਣੀ ਦੇ ਇਹ ਸਿੱਧ ਕਰਦੇ ਆ ਕਿ ਗੁਰੂ ਨਾਨਕ ਸਾਹਿਬ ਆਪ ਪਰਮੇਸ਼ਰ ਸਰੂਪ ਸੀਗੇ, ਪਰਮੇਸ਼ਰ ਆਪ ਗੁਰੂ ਨਾਨਕ ਦੇ ਰੂਪ ਵਿੱਚ ਇਸ ਧਰਤੀ ਦੇ ਉੱਤੇ ਜਿਹੜਾ ਲੋਕਾਂ ਦੀ ਕਲਿਆਣ ਹਿੱਤ ਪ੍ਰਕਾਸ਼ਮਾਨ ਹੋਇਆ ਸੀ। ਸੋ ਗੁਰਿਆਈ ਪਰੰਪਰਾ ਜਿਹੜੀ ਇਹਦਾ ਆਰੰਭ ਹੈ ਗੁਰੂ ਨਾਨਕ ਦੇਵ ਜੀ ਦੁਆਰਾ ਹੁੰਦਾ, ਤੇ ਹੁੰਦਾ ਵੀ ਗੁਰੂ ਅੰਗਦ ਸਾਹਿਬ ਨੂੰ, ਭਾਈ ਲਹਿਣਾ ਜੀ ਨੂੰ ਗੁਰਿਆਈ ਦੀ ਬਖਸ਼ਿਸ਼ ਕਰਨ ਨਾਲ ਹੈ। ਸੋ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਇਹ ਜਿਹੜਾ ਸਿਲਸਿਲਾ ਹੈ ਨਿਰਵਿਘਨ ਤੇ ਨਿਰੰਤਰ ਚੱਲਦਾ। ਸੋ ਇੱਥੇ ਇੱਕ ਗੱਲ ਮੈਂ ਸਪਸ਼ਟ ਕਰਨੀ ਚਾਹਾਂਗਾ ਕਿ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਗੁਰੂ ਨਾਨਕ ਸਾਹਿਬ ਪਿਓਰਲੀ ਪਰਮੇਸ਼ਰ ਸਰੂਪ ਨੇ, ਤੇ ਉਹਨਾਂ ਦਾ ਜਿਹੜਾ ਅੱਗੋਂ ਹਿਸਟੋਰੀਕਲ ਵਰਤਾਰਾ ਹੈ ਉਹ 9 ਗੁਰੂ ਸਾਹਿਬਾਨ ਦੁਆਰਾ ਸਾਹਮਣੇ ਆਉਂਦਾ। ਇੱਕ ਵਿਦਵਾਨ ਨੇ, ਉਹਨਾਂ ਨੇ ਬੜਾ ਸੁੰਦਰ ਲਿਖਿਆ, ਕਹਿੰਦੇ ਇਟ ਇਜ਼ ਰੋਂਗ ਟੂ ਸੇ ਦੈਟ ਦੇਅਰ ਵਰ 10 ਗੁਰੂਜ਼, ਇਟ ਇਜ਼ ਰੋਂਗ ਟੂ ਸੇ ਦੈਟ ਦੇਅਰ ਵਰ 10 ਗੁਰੂਜ਼, ਇਨ ਫੈਕਟ ਗੁਰੂ ਨਾਨਕ ਗੇਵ ਅਸ 10 ਓਪਰਚੁਨਿਟੀਜ਼ ਟੂ ਅੰਡਰਸਟੈਂਡ ਹਿਮ। ਆਪਾਂ ਜਿਹੜਾ ਕਹਿੰਦੇ ਹਾਂ ਵੀ ਕਿ 10 ਗੁਰੂ ਸਾਹਿਬਾਨ ਹੋਏ, ਇਹ ਸਿਧਾਂਤਕ ਰੂਪ ਵਿੱਚ ਥੋੜਾ ਜਿਹਾ ਗਲਤ ਲੱਗਦਾ। ਹਿਸਟੋਰੀਕਲੀ ਤਾਂ ਸਾਨੂੰ ਪਤਾ, ਆਪਾਂ ਅੱਡ ਅੱਡ ਕਰਕੇ ਵੇਹਦੇ ਹਾਂ ਵੀ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ 10 ਗੁਰੂ ਸਾਹਿਬਾਨ ਹੋਏ ਨੇ, ਪਰੰਤੂ ਜਿਹੜਾ ਸਿਧਾਂਤਕ ਤੌਰ ਤੇ ਆਪਾਂ ਇਹ ਮੰਨਦੇ ਹਾਂ ਕਿ ਗੁਰੂ ਨਾਨਕ ਤੋਂ ਲੈ ਕੇ ਗੁਰੂ ਗ੍ਰੰਥ ਪੰਥ ਤੱਕ ਇੱਕੋ ਗੁਰੂ ਹੈ। ਸੋ ਗੁਰੂ ਗ੍ਰੰਥ ਪੰਥ ਨੂੰ ਗੁਰੂ ਗੁਰਿਆਈ ਮਿਲਣ ਤੱਕ ਦੇ ਜਿਹੜਾ ਇਹ ਸਫ਼ਰ ਹੈ, ਇਸ ਨੂੰ ਆਪਾਂ ਗੁਰਿਆਈ ਪਰੰਪਰਾ ਦੇ ਅਧੀਨ ਸਮਝਦੇ ਹਾਂ। ਗੁਰਿਆਈ ਤੋਂ ਭਾਵ ਹੈ ਗੁਰੂ ਪਦਵੀ, ਜਿਹਨੂੰ ਆਪਾਂ ਗੁਰਤਾ ਵੀ ਕਹਿੰਦੇ ਹਾਂ। ਗੁਰਿਆਈ ਸ਼ਬਦ ਗੁਰਗੱਦੀ ਦਾ ਸਮਾਨ ਅਰਥ ਬੇਸ਼ੱਕ ਹੈ, ਪਰੰਤੂ ਗੁਰੂ ਪਿਆਰੇ ਖਾਲਸਾ ਜੀ ਉਹ ਗੁਰਗੱਦੀ ਸ਼ਬਦ ਗੁਰਿਆਈ ਦੇ ਪ੍ਰਸੰਗ ਵਿੱਚ ਢੁਕਵਾਂ ਨਹੀਂ, ਕਿਉਂਕਿ ਗੱਦੀ ਦੇ ਨਾਲ ਸੰਸਾਰੀ ਰੀਤ ਹੈ। ਸੰਸਾਰੀ ਜਿੰਨੇ ਰਾਜੇ ਮਹਾਰਾਜੇ ਹੁੰਦੇ ਆ ਉਹ ਆਡੀਆਂ ਡੇਰੇਦਾਰ ਹੁੰਦੇ ਆ, ਉਹ ਆਪਣੇ ਅੱਗੋਂ ਜਿਹੜੇ ਉਹਨਾਂ ਦੇ ਅਧਿਕਾਰੀ ਹੁੰਦੇ ਆ, ਉੱਤਰਾਧਿਕਾਰੀ ਹੁੰਦੇ ਆ, ਉਹਨਾਂ ਨੂੰ ਆਪਣੀਆਂ ਗੱਦੀਆਂ ਦਿੰਦੇ ਆ।
ਜਦੋਂ ਕਿ ਜਿਹੜੀ ਗੁਰਿਆਈ ਆ ਉਹ ਨਿਰੋਲ ਸਪਿਰਚੁਅਲ ਹੈ, ਨਿਰੋਲ ਹੀ ਅਧਿਆਤਮਕ ਹੈ। ਇਸ ਕਰਕੇ ਗੁਰਿਆਈ ਪਰੰਪਰਾ ਕੇਵਲ ਕਿਸੇ ਵਿਸ਼ੇਸ਼ ਇਲਾਕੇ ਜਾਂ ਸਮੇਂ ਵਿੱਚ ਹੋਏ ਜਿਹੜੇ ਸਿੱਖ ਗੁਰੂ ਸਾਹਿਬਾਨ ਨੇ ਉਹਨਾਂ ਤੋਂ ਉਹਦਾ ਭਾਵ ਨਹੀਂ ਲਿਆ ਜਾਂਦਾ, ਸਗੋਂ ਇਸ ਤੋਂ ਮੁਰਾਦ, ਗੁਰਿਆਈ ਪਰੰਪਰਾ ਤੋਂ ਮੁਰਾਦ ਇੱਕ ਦੈਵੀ ਸੰਸਥਾ ਹੈ ਜਾਂ ਦੈਵੀ ਜੋਤ ਹੈ ਜਿਹੜੀ ਸਦੀਵੀ ਪ੍ਰਕਾਸ਼ ਕਿਰਨ ਤੋਂ ਹੋ ਕੇ ਅਨੰਤ ਤੌਰ ਉੱਤੇ ਜਿਹੜਾ ਇਲਾਹੀ ਸ਼ਬਦ ਦੇ ਰੂਪ ਵਿੱਚ ਵੱਖ ਵੱਖ ਇਲਾਕਿਆਂ ਤੇ ਸਮਿਆਂ ਵਿੱਚ ਜਨ ਸਧਾਰਨ ਨੂੰ ਪ੍ਰੇਰਨ ਅਤੇ ਉਹਨਾਂ ਦੀ ਤਕਦੀਰ ਦੀ ਰਹਿਨੁਮਾਈ ਲਈ ਸਦਾ ਪ੍ਰਕਾਸ਼ਮਾਨ ਹੁੰਦੀ ਰਹੀ ਹੈ। ਸਿੱਖ ਧਰਮ ਵਿੱਚ ਜੇਕਰ ਆਪਾਂ ਥੋੜਾ ਜਿਹਾ ਗੌਰ ਨਾਲ ਵਿਚਾਰੀਏ ਤਾਂ ਸਿੱਖ ਧਰਮ ਵਿੱਚ ਗੁਰੂ ਸਿਧਾਂਤ ਹੈ ਜਿਹੜਾ ਉਹ ਦੋ ਰੂਪ ਵਿੱਚ ਪ੍ਰਾਪਤ ਹੁੰਦਾ, ਪਹਿਲਾਂ ਗੁਰੂ ਸੰਕਲਪ ਵਜੋਂ, ਦੂਜਾ ਗੁਰਿਆਈ ਪਰੰਪਰਾ ਵਜੋਂ। ਸੰਕਲਪ ਦੇ ਘੇਰੇ ਵਿੱਚ ਗੁਰੂ ਦੀ ਮਹਿਮਾ, ਲੋੜ, ਗੁਣ ਅਤੇ ਸ਼ਖਸੀਅਤ ਆਦਿ ਗੁਣ ਆਦਿ ਆਉਂਦੇ ਨੇ। ਜਦੋਂ ਆਪਾਂ ਗੁਰਿਆਈ ਪਰੰਪਰਾ ਵਜੋਂ ਗੁਰੂ ਨੂੰ ਦੇਖਦੇ ਹਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪਰਮਾਤਮਾ ਦੇ ਜੋਤ ਸਰੂਪ ਵਿੱਚ ਆਉਣਾ, ਪਰਮਾਤਮਾ ਦਾ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਪ੍ਰਕਾਸ਼ਮਾਨ ਹੋਣਾ ਤੇ ਉਹਨਾਂ ਦੁਆਰਾ ਭਾਈ ਲਹਿਣਾ ਜੀ ਨੂੰ ਗੁਰੂ ਥਾਪਣ ਦਾ ਜਿਹੜਾ ਪੱਖ ਹੈ ਉਹ ਇਹ ਸਭ ਗੱਲਾਂ ਵਿਚਾਰੀਆਂ ਜਾਂਦੀਆਂ। ਗੁਰਿਆਈ ਪਰੰਪਰਾ ਨਿਰਸੰਦੇਹ ਇੱਕ ਲੜੀ ਵਿੱਚ ਹੈ, ਪਰੰਤੂ ਇਸਦਾ ਜਿਹੜਾ ਜ਼ਹੂਰ ਹੈ ਉਹ ਵੱਖ ਵੱਖ ਸਮੇਂ ਤੇ ਸਾਹਮਣੇ ਆਉਂਦਾ, ਜਿਸਨੂੰ ਅਸੀਂ ਤਿੰਨ ਪੱਖਾਂ ਤੋਂ ਸਮਝ ਸਕਦੇ ਹਾਂ। ਪਹਿਲਾ ਹੈ ਗੁਰੂ ਸਾਹਿਬਾਨ ਦਾ ਇਤਿਹਾਸਕ ਪ੍ਰਕਾਸ਼, ਜਿਹਨੂੰ ਆਪਾਂ ਮੈਂ ਹੁਣੇ ਬੇਨਤੀ ਕੀਤੀ ਹੈ ਕਿ ਹਿਸਟੋਰੀਕਲੀ ਸਾਡੇ ਤਿੰਨ ਗੁਰੂਜ਼ ਹੋਏ ਨੇ ਉਹਨਾਂ ਦਾ ਜਿਹੜਾ ਪ੍ਰਕਾਸ਼ ਹੋਇਆ। ਇੱਥੇ ਮੈਂ ਇੱਕ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਕਈ ਵਾਰ ਅਸੀਂ ਕਹਿ ਦਿੰਦੇ ਹਾਂ ਕਿ ਗੁਰੂ ਸਾਹਿਬ ਦਾ ਜਨਮ ਦਿਹਾੜਾ ਜਦੋਂ ਗੁਰਪੁਰਬ ਹੁੰਦੇ ਆ ਉਦੋਂ ਅਕਸਰ ਆਪਾਂ ਥੋੜਾ ਜਿਹਾ ਇਗਨੋਰੈਂਸ ਵਸ ਕਹਿ ਦਿੰਦੇ ਹਾਂ ਕਿ ਅੱਜ ਗੁਰੂ ਸਾਹਿਬ ਦਾ ਜਨਮ ਦਿਹਾੜਾ। ਇੱਥੇ ਇਹ ਜੇ ਬਾਣੀ ਨੂੰ ਵਾਚੀਏ ਤਾਂ ਸਾਨੂੰ ਗੁਰਬਾਣੀ ਸੇਧ ਦਿੰਦੀ ਆ ਕਿ ਸੋ ਮੁੱਖ ਜਲੋ ਜਿੱਥ ਕਹੇ ਠਾਕੁਰ ਜੋਨੀ, ਉਹ ਮੁੱਖ ਸੜ ਜਾਵੇ ਜਿਹੜਾ ਇਹ ਕਹਿੰਦਾ ਕਿ ਗੁਰੂ ਹੈ ਜਿਹੜਾ ਉਹ ਜੂਨ ਵਿੱਚ ਆਉਂਦਾ, ਕਿਉਂਕਿ ਸਾਡਾ ਸਿਧਾਂਤ ਹੀ ਅਜੂਨੀ ਸਾਹਿਬ ਆ। ਤਾਂ ਇਸ ਪ੍ਰਕਾਰ ਜਿਹੜਾ ਗੁਰੂ ਸਾਹਿਬਾਨ ਦਾ ਪ੍ਰਕਾਸ਼ ਹੁੰਦਾ ਉਹ ਦਸ ਗੁਰੂ ਸਾਹਿਬਾਨ ਦਾ ਜਿਹੜਾ ਪ੍ਰਕਾਸ਼ ਹੋ ਰਿਹਾ। ਇੱਕ ਪੱਖ ਇਹ ਆ ਗੁਰੂ ਪਰੰਪਰਾ ਦਾ, ਗੁਰਿਆਈ ਪਰੰਪਰਾ ਦਾ। ਦੂਸਰਾ ਪੱਖ ਇਹ ਹੈ ਕਿ ਗੁਰੂ ਦਾ ਜਿਹੜਾ ਬਾਣੀ ਰੂਪ ਹੈ, ਗੁਰਬਾਣੀ ਰੂਪ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਜਿਹਨਾਂ ਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ, ਇਹ ਹੈ। ਤੀਸਰਾ ਗੁਰੂ ਦਾ ਪੰਥਕ ਪ੍ਰਕਾਸ਼ ਹੈ, ਜਿਹਦੀ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਗੁਰਿਆਈ ਹੈ ਉਹ ਕੇਵਲ ਗ੍ਰੰਥ ਤੱਕ ਸੀਮਤ ਨਹੀਂ ਹੈ, ਉਹ ਗ੍ਰੰਥ ਤੇ ਪੰਥ ਵੀ ਸ਼ਾਮਿਲ ਹੈ ਉਹਦੇ ਵਿੱਚ। ਸੋ ਇਸ ਲਿਹਾਜ਼ ਨਾਲ ਇਹ ਤਿੰਨ ਨੁਕਤਿਆਂ ਤੋਂ ਆਪਾਂ ਇਸ ਪੇਪਰ ਦੇ ਵਿੱਚ ਅੱਜ ਗੱਲ ਕਰਨ ਜਾ ਰਹੇ ਹਾਂ। ਮੈਂ ਰਿਪੀਟ ਕਰਦਾ, ਗੁਰਿਆਈ ਪਰੰਪਰਾ ਦੇ ਵਿੱਚ ਅਸੀਂ ਤਿੰਨ ਹਿੱਸਿਆਂ ਦੇ ਵਿੱਚ ਗੁਰਿਆਈ ਪਰੰਪਰਾ ਨੂੰ ਸਮਝਾਂਗੇ। ਪਹਿਲਾ ਗੁਰੂ ਸਾਹਿਬਾਨ ਦਾ ਜਿਹੜਾ ਇਤਿਹਾਸਕ ਪ੍ਰਕਾਸ਼ ਹੋਇਆ, ਦੂਸਰਾ ਗੁਰੂ ਸਾਹਿਬ ਦਾ ਜਿਹੜਾ ਗੁਰਬਾਣੀ ਰੂਪ ਹੈ, ਬਾਣੀ ਰੂਪ ਹੈ ਜਿਹਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨਾਮ ਨਾਲ ਜਾਣਦੇ ਹਾਂ। ਤੀਸਰਾ ਗੁਰੂ ਦਾ ਪੰਥਕ ਪ੍ਰਕਾਸ਼ ਹੈ ਜਿਹਨੂੰ ਆਪਾਂ ਖਾਲਸਾ ਪੰਥ, ਨਿਰਮਲ ਪੰਥ ਜਾਂ ਤੀਸਰ ਪੰਥ ਦੀ ਸੰਗਿਆ ਦਿੰਦੇ ਹਾਂ। ਸੋ ਪਹਿਲਾ ਜਿਹੜਾ ਪੁਆਇੰਟ ਹੈ ਗੁਰੂ ਸਾਹਿਬਾਨ ਦਾ ਇਤਿਹਾਸਕ ਪ੍ਰਕਾਸ਼, ਇਸ ਲਿਹਾਜ਼ ਨਾਲ ਗੁਰੂ ਸਾਹਿਬਾਨ ਨੂੰ ਜਦੋਂ ਗੁਰਿਆਈ ਪ੍ਰਾਪਤ ਹੁੰਦੀ ਰਹੀ ਹੈ, ਗੁਰੂ ਸਾਹਿਬ ਦੀ ਚੋਣ ਨਹੀਂ ਸੀ ਹੁੰਦੀ। ਸਿੱਖ ਧਰਮ ਵਿੱਚ ਦੀ ਗੁਰਿਆਈ ਪ੍ਰਾਪਤ ਇਸ ਕਰਕੇ ਦੈਵੀ ਹੋਣ ਕਰਕੇ, ਸਪਿਰਚੁਅਲ ਹੋਣ ਕਰਕੇ, ਡਿਵਾਈਨ ਹੋਣ ਕਰਕੇ ਗੁਰੂ ਸਾਹਿਬਾਨ ਦੀ ਕਿਤੇ ਵੀ ਚੋਣ ਨਹੀਂ ਸੀ ਹੁੰਦੀ, ਕਦੇ ਵੀ ਚੋਣ ਨਹੀਂ ਸੀ ਕੀਤੀ ਗਈ, ਬਲਕਿ ਉਹਨਾਂ ਦਾ ਪ੍ਰਕਾਸ਼ ਹੁੰਦਾ ਰਿਹਾ, ਗੁਰੂ ਸਾਹਿਬ ਪ੍ਰਕਾਸ਼ਮਾਨ ਹੁੰਦੇ ਰਹੇ ਨੇ ਸਾਰੇ ਕੋਲ। ਸੋ ਗੁਰਿਆਈ ਦੇਣ ਸਮੇਂ ਕਿਸੇ ਕਿਸਮ ਦੀ ਕੋਈ ਯੋਗਤਾ, ਜਿਵੇਂ ਦੁਨਿਆਵੀ ਯੋਗਤਾ, ਕੋਈ ਉਮਰ, ਕੋਈ ਜਾਤ ਪਾਤ, ਕੋਈ ਗੁਣ, ਇਹ ਸਭ ਮਾਪਦੰਡ ਨਹੀਂ ਸੀ ਵਿਚਾਰੇ ਜਾਂਦੇ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਗੁਰੂ ਸਾਹਿਬਾਨ ਦੁਨਿਆਵੀ ਪੱਧਰ ਉੱਤੇ ਇਕਲਾਖੀ, ਨੈਤਿਕ ਅਤੇ ਦੁਨਿਆਵੀ ਗੁਣਾਂ ਨਾਲ ਭਰਪੂਰ ਸਨ, ਪਰੰਤੂ ਇਹ ਸਭ ਗੱਲਾਂ ਰੱਬੀ ਅਜ਼ਮਤ ਵਾਲੇ
ਜਿਹੜੇ ਬੰਦੇ ਨੇ ਉਹਨਾਂ ਦੇ ਜੀਵਨ ਦਾ ਸਹਿਜ ਭਾਗ ਹੁੰਦੀਆਂ ਨੇ। ਦੂਜੇ ਸ਼ਬਦਾਂ ਵਿੱਚ ਗੱਲ ਕਰੀਏ ਤਾਂ ਗੁਰਿਆਈ ਜਿਹੜੀ ਹੈ ਉਹ ਪ੍ਰਤਿਭਾ ਅਤੇ ਨੈਤਿਕਤਾ ਤੋਂ ਵੱਖਰੀ ਅਤੇ ਸੂਖਮ ਚੀਜ਼ ਹੈ। ਗੁਰਿਆਈ ਇੱਕ ਨਿਰੰਤਰ ਧਾਰਾ ਹੈ ਜਿਹੜੀ ਦਸ ਗੁਰੂ ਸਾਹਿਬਾਨ ਰਾਹੀਂ ਦੈਵੀ ਹੁਕਮ ਵਿੱਚ ਪ੍ਰਗਟ ਹੁੰਦੀ ਹੈ। ਡਿਵਾਈਨ ਜਿਹੜਾ ਆਰਡਰ ਹੈ, ਡਿਵਾਈਨ ਜਿਹੜੀ ਵਿਲ ਹੈ, ਉਹਦੇ ਵਿੱਚ ਗੁਰੂ ਸਾਹਿਬ ਨੇ ਜਿਹੜੇ ਉਹ ਪ੍ਰਕਾਸ਼ਮਾਨ ਹੁੰਦੇ ਆ। ਸੋ ਇਸ ਪ੍ਰਕਾਰ ਗੁਰਿਆਈ ਹੈ ਜਿਹੜੀ ਉਹ ਕਿਸੇ ਖਾਸ ਜਾਤ, ਕੌਮ, ਲਿੰਗ, ਧਰਮ, ਭਾਸ਼ਾ, ਭੂਗੋਲ, ਦੇਸ਼, ਖਿੱਤਾ, ਸਮਾਂ, ਕਾਲ, ਇਹ ਸਭ ਚੀਜ਼ਾਂ ਦੇ ਘੇਰੇ ਵਿੱਚ ਨਹੀਂ। ਇਹਦਾ ਸੰਬੰਧ ਹੈ ਜਿਹੜਾ ਉਹ ਪਿਓਰਲੀ ਸਪਿਰਚੁਅਲ ਹੈ, ਅਧਿਆਤਮਕ ਆ। ਪਰੰਤੂ ਇਹਦਾ ਵਰਤਾਰਾ ਕਿਉਂਕਿ ਇਤਿਹਾਸ ਵਿੱਚ ਹੋ ਰਿਹਾ, ਹਿਸਟੋਰੀਕਲੀ, ਕਿਉਂਕਿ ਪਹਿਲਾਂ ਬੇਨਤੀ ਕੀਤੀ ਹੈ ਕਿ ਹਿਸਟੋਰੀਕਲ ਜਿਹੜਾ ਇਤਿਹਾਸਕ ਪ੍ਰਕਾਸ਼ ਹੈ ਗੁਰੂ ਸਾਹਿਬ ਦਾ ਉਹਨੂੰ ਆਪਾਂ ਵਿਚਾਰਨ ਜਾ ਰਹੇ ਹਾਂ। ਇਸ ਲਈ ਇਹ ਇੱਕ ਗੁਰਿਆਈ ਦੀ ਇੱਕ ਧਾਰਾ ਜਿਹੜੀ ਉਹ ਸਮਾਜ ਨਾਲ ਵੀ ਜੁੜਦੀ ਹੈ। ਗੁਰਿਆਈ ਦਾ ਸਰੂਪ ਸਮਝਣ ਲਈ ਅਸੀਂ ਗੁਰਿਆਈ ਨੂੰ ਕੁਝ ਪਹਿਲੂਆਂ ਤੋਂ ਵਿਚਾਰਾਂਗੇ, ਜਿਹਨਾਂ ਵਿੱਚ ਸਭ ਤੋਂ ਪਹਿਲਾ ਪਹਿਲੂ ਹੈ ਜਿਹੜਾ ਉਹ ਹੈ ਕਿ ਗੁਰਿਆਈ ਜਦੋਂ ਚੱਲੀ, ਗੁਰਿਆਈ ਪਰੰਪਰਾ ਦੀ ਸ਼ੁਰੂਆਤ ਹੁੰਦੀ ਹੈ, ਗੁਰੂ ਨਾਨਕ ਸਾਹਿਬ ਭਾਈ ਲਹਿਣਾ ਜੀ ਨੂੰ ਗੁਰਿਆਈ ਦੀ ਬਖਸ਼ਿਸ਼ ਕਰਦੇ ਆ, ਤਾਂ ਉਹਦਾ ਉਦੇਸ਼ ਕੀ ਸੀ, ਪਰਪਸ ਕੀ ਸੀਗਾ, ਗੁਰੂ ਸਾਹਿਬ ਨੇ ਕਿਉਂ ਆਪਣਾ ਜਿਹੜਾ ਉੱਤਰਾਧਿਕਾਰੀ ਚੁਣਿਆ। ਉੱਤਰਾਧਿਕਾਰੀ ਚੁਣਨ ਦੇ ਪਿੱਛੇ ਥੋੜੀ ਜਿਹੀ ਗੱਲ ਮੈਂ ਇਉਂ ਵੀ ਕਰਨਾ ਚਾਹਾਂਗਾ ਕਿ ਜਿਹੜੀ ਇਹ ਸਕਸੈਸ਼ਨ ਥਿਊਰੀ ਆ, ਇੱਕ ਬਹੁਤ ਚਰਚਿਤ ਵਿਦਵਾਨ ਹੋਏ ਨੇ, ਪੱਛਮੀ ਵਿਦਵਾਨ ਨੇ, ਥੋਮਸ ਐਫ ਓ ਡੀ ਆ, ਉਹਨਾਂ ਨੇ ਕਿਤਾਬ ਲਿਖੀ ਹੈ ਦ ਸੋਸ਼ੋਲੋਜੀ ਆਫ ਰਿਲੀਜਨ। ਸੋਸ਼ੋਲੋਜੀ ਆਫ ਰਿਲੀਜਨ ਦੇ ਵਿੱਚ ਉਹ ਦੱਸਦੇ ਆ ਕਿ ਜਦੋਂ ਵੀ ਕੋਈ ਸ਼ਖਸੀਅਤ, ਧਾਰਮਿਕ ਸ਼ਖਸੀਅਤ ਇਸ ਸੰਸਾਰ ਦੇ ਉੱਤੋਂ ਚਲਾਣਾ ਕਰਦੀ ਹੈ ਤਾਂ ਉਹਦੀ ਐਬਸੈਂਸ ਦੇ ਵਿੱਚ ਜਿਹੜੇ ਉਹਦੇ ਫੋਲੋਅਰਸ ਹੁੰਦੇ ਆ ਉਹ ਉਹਨਾਂ ਦੇ ਅੰਦਰ ਉਦਾਸੀਨਤਾ ਆ ਜਾਂਦੀ ਹੈ। ਉਦਾਸੀਨਤਾ ਆ ਜਾਂਦੀ ਹੈ ਕਿਉਂਕਿ ਬੋਡੀ ਨਾਲ ਜੁੜੇ ਹੁੰਦੇ ਲੋਕ। ਅੱਗੇ ਆਪਾਂ ਜਾ ਕੇ ਗੱਲਾਂ ਕਰਾਂਗੇ ਕਿ ਅਸੀਂ ਪੰਥ ਗੁਰੂ ਨੂੰ ਕਿਵੇਂ ਗੁਰੂ ਮੰਨ ਰਹੇ ਹਾਂ ਤੇ ਸਾਡੀ ਜਿਹੜੀ ਬਾਣੀ ਦੀ ਟੇਕ ਕਿਵੇਂ ਸਰੀਰਕ ਰੂਪ ਧਾਰਦੀ ਹੈ, ਉਹ ਸਾਰੀਆਂ ਗੱਲਾਂ ਆਪਾਂ ਅੱਗੇ ਜਾ ਕੇ ਕਰਾਂਗੇ। ਇੱਥੇ ਜਸਟ ਇਸ਼ਾਰਾ ਮੈਂ ਦੇ ਰਿਹਾ, ਜਦੋਂ ਕੋਈ ਰਿਲੀਜੀਅਸ ਲੀਡਰ ਹੈ ਜਿਹੜਾ ਉਹ ਜਦੋਂ ਚੜ੍ਹਾਈ ਕਰ ਜਾਂਦਾ, ਉਹਦੀ ਡੈਥ ਹੋ ਜਾਂਦੀ ਆ, ਤਾਂ ਉਹਦੀ ਐਬਸੈਂਸ ਦੇ ਵਿੱਚ ਜਿਹੜੇ ਉਹਦੇ ਫੋਲੋਅਰਸ ਹੁੰਦੇ ਆ ਉਹਨਾਂ ਦੇ ਮਨਾਂ ਦੇ ਅੰਦਰ ਇੱਕ ਉਦਾਸੀਨਤਾ ਆ ਜਾਂਦੀ ਹੈ। ਉਹ ਉਦਾਸੀਨਤਾ ਦੂਰ ਕਰਨ ਲਈ ਉਸ ਜਿਹੜਾ ਲੀਡਰ ਹੁੰਦਾ ਉਹਦੀ ਇੱਕ ਬਦਲ ਜਦੋਂ ਲੱਭਿਆ ਜਾਂਦਾ, ਜਿਹਨੂੰ ਉਹਦੀ ਆਪਾਂ ਕਹਿੰਦੇ ਹਾਂ ਸਕਸੈਸ਼ਨ ਹੁੰਦੀ ਆ, ਉਹਦਾ ਉੱਤਰਾਧਿਕਾਰੀ ਚੁਣਿਆ ਜਾਂਦਾ ਤਾਂ ਜੋ ਜਿਹੜੇ ਉਹਦੇ ਫੋਲੋਅਰਸ ਨੇ ਉਹਨਾਂ ਨੂੰ ਇੱਕ ਸੇਧ ਮਿਲਦੀ ਰਹੇ। ਸੋ ਜਿਹੜਾ ਆਹ ਥੋਮਸ ਓ ਡੀ ਆ ਇਹ ਗੱਲ ਸਕਸੈਸ਼ਨ ਦੀ ਥਿਊਰੀ ਦੇ ਰਿਹਾ, ਇਹ ਆਪਾਂ ਮੈਂ ਨਹੀਂ ਕਹਿੰਦਾ ਵੀ ਸਿੱਖੀਜ਼ਮ ਦੇ ਵਿੱਚ ਇਹ ਦੀ ਕੋਈ ਇਹੋ ਜਿਹੀ ਕੋਈ ਗੱਲਬਾਤ ਹੈ, ਪਰੰਤੂ ਜਸਟ ਇੱਕ ਇਸ਼ਾਰੇ ਮਾਤਰ ਗੱਲ ਹੈ ਵੀ ਜਿਹੜਾ ਗੁਰੂ ਸਾਹਿਬਾਨ ਨੇ ਆਪਣਾ ਉੱਤਰਾਧਿਕਾਰੀ ਚੁਣਿਆ ਉਹਦੇ ਪਿੱਛੇ ਗੁਰੂ ਸਾਹਿਬ ਦਾ ਇੱਕ ਵੱਡਾ ਵਿਜ਼ਨ ਸੀਗਾ। ਉਹ ਵਿਜ਼ਨ ਕੀ ਸੀਗਾ ਕਿ ਗੁਰੂ ਸਾਹਿਬ ਨੇ ਆਪਣਾ ਇੱਕ ਜਗਤ ਦਾ ਉਧਾਰ ਕਰਨਾ ਸੀ, ਸਗਲ ਸਮੂਹ ਲੈ ਉਧਰੇ ਨਾਨਕ ਦਾ ਜਿਹੜਾ ਕੰਸੈਪਟ ਹੈ, ਜਾਂ ਜਿਨੀ ਨਾਮ ਧਿਆਇਆ ਗਏ ਮਸਕਤ ਘਾਲੇ ਨਾਨਕ ਤੇ ਮੁਖ ਜਲੇ ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ ਦਾ ਜਿਹੜਾ ਗੁਰੂ ਸਾਹਿਬ ਦਾ ਆਈਡੀਆ ਸੀਗਾ ਉਹਨੂੰ ਆਪਣਾ ਅਮਲੀ ਰੂਪ ਦੇਣ ਲਈ, ਉਹਨੂੰ ਅਮਲੀ ਰੂਪ ਦੇਣ ਲਈ ਗੁਰੂ ਸਾਹਿਬਾਨ ਨੇ ਆਪਣੇ ਜਿਹੜੇ ਇੱਕ ਉਦੇਸ਼ ਦੀ ਸਮਿਥਿਆ ਜਿਹਨੂੰ ਮੁੱਖ ਰੱਖਦੇ ਹੋਏ ਗੁਰੂ ਸਾਹਿਬ ਨੇ ਜਿਹੜਾ ਆਪਣਾ ਉੱਤਰਾਧਿਕਾਰੀ ਭਾਈ ਲਹਿਣਾ ਜੀ ਨੂੰ ਚੁਣਿਆ। ਇੱਕ ਗੱਲ ਖਾਸ ਜਿਹੜੀ ਧਿਆਨ ਦੇਣ ਯੋਗ ਹੈ ਉਹ ਇਹ ਹੈ ਕਿ ਗੁਰੂ ਸਾਹਿਬਾਨ ਦਾ ਜਿਹੜਾ ਮਿਸ਼ਨ ਸੀਗਾ, ਏਮ ਸੀਗਾ, ਉਹ ਲੋਕਾਂ ਦੀ ਮਾਨਸਿਕਤਾ ਨੂੰ ਉੱਚੇ ਚੁੱਕਣਾ ਸੀਗਾ, ਕਿਉਂਕਿ ਸਦੀਆਂ ਦੀ ਗੁਲਾਮੀ, ਹਿੰਦੁਸਤਾਨ ਦਾ ਇਤਿਹਾਸ ਦੱਸਦਾ ਕਿ ਮਨੁੱਖ ਨੇ ਕਿੰਨੀਆਂ ਸਦੀਆਂ ਜਿਹੜਾ ਗੁਲਾਮ ਦੀ ਅਵਸਥਾ ਵਜੋਂ ਗੁਜ਼ਾਰੀਆਂ। ਇਹ ਗੁਲਾਮੀ ਸਰੀਰਕ ਹੁੰਦੀ ਹੋਈ ਮਨੁੱਖ ਦੀ ਮਾਨਸਿਕਤਾ ਦਾ ਹਿੱਸਾ ਬਣ ਗਈ ਸੀ। ਉਹ ਮਾਨਸਿਕਤਾ ਦੇ ਵਿੱਚੋਂ ਗੁਲਾਮੀ ਕੱਟਣੀ, ਗੁਲਾਮੀ ਕੱਢਣੀ ਗੁਰੂ ਸਾਹਿਬ ਦਾ ਪਰਮ ਉਦੇਸ਼ ਸੀ। ਕੁਇਰ ਸਿੰਘ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਥੋੜ੍ਹਾ ਜਿਹਾ ਸਮਕਾਲੀ ਹੋਇਆ, ਉਹਨੇ ਲਿਖਿਆ, ਸਮਕਾਲੀ ਨਹੀਂ ਸੋਰੀ, ਉਸ ਤੋਂ ਬਾਅਦ ਗੁਰੂ ਸਾਹਿਬ ਤੋਂ ਬਾਅਦ ਕੁਝ ਸਮਾਂ ਬਾਅਦ ਕੁਇਰ ਸਿੰਘ ਨੇ ਬੜੀ ਸੁੰਦਰ ਰਚਨਾ ਸਾਡੇ ਸਾਹਮਣੇ ਲਿਆਉਂਦੀ ਸੀਗੀ।
ਗੁਰਪ੍ਰਾਸ ਪਾਸ਼ੀ ਦਸਵੀਂ ਗੁਰ ਸਿੰਘ ਲਿਖਦਾ ਕਿ ਗੁਰੂ ਸਾਹਿਬਾਨ ਦਾ ਜਿੰਨਾ ਵੀ ਜਿੰਨੇ ਵੀ ਕੰਮ ਕੀਤੇ ਚਾਹੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਵੀ ਦਿੱਤੀ ਉਹ ਸਾਰੇ ਜਿਹੜੀ ਜਗਤ ਦੇ ਉਧਾਰ ਲਈ ਸੀ ਜਗਤ ਦੇ ਪਰਉਪਕਾਰ ਲਈ ਸੀਗੀ ਉਹ ਕੁਵੀਰ ਸਿੰਘ ਲਿਖਦਾ ਕਹਿੰਦੇ ਬੈਠੇ ਹਰ ਧਨ ਮਨ ਮਨ ਮੈਂ ਧਾਰੀ ਨਿਜ ਬਬ ਦੀਨ ਜਗਤ ਹਿਤਕਾਰੀ ਕਾ ਹਿਤ ਜਾਕੋ ਹਿਤ ਤੋਂ ਹੋ ਜਾਈ ਪਰ ਉਪਕਾਰੀ ਸੰਤ ਸਹਾਈ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਰਉਪਕਾਰੀ ਦੱਸਦਾ ਹੈ ਉਹ ਦੱਸਦਾ ਕਿ ਉਹਨਾਂ ਨੇ ਆਪਣਾ ਜਿਹੜਾ ਜਗਤ ਦੇ ਭਲੇ ਲਈ ਆਪਣਾ ਜਿਹੜਾ ਸਰੀਰ ਦਿੱਤਾ ਇੱਥੇ ਮੈਂ ਗੱਲ ਥੋੜ੍ਹਾ ਜਿਹਾ ਵਿਸ਼ੇ ਤੋਂ ਹਟ ਕੇ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਆ ਰਹੀ ਆ ਮੈਂ ਇੱਕ ਮਿੰਟ ਆਪਣੇ ਵਿਸ਼ੇ ਤੋਂ ਬਾਹਰ ਨਿਕਲ ਰਿਹਾ ਭਾਈ ਕੁਵੀਰ ਸਿੰਘ ਲਿਖ ਰਹੇ ਨੇ ਇਹਦੇ ਨਾਲ ਵੀ ਕਵੀ ਸੈਨਾਪਤ ਵੀ ਲਿਖ ਰਹੇ ਨੇ ਉਹ ਕਹਿੰਦੇ ਨੇ ਕਿ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ ਪ੍ਰਗਟ ਭਾਈ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਜਿਹੜਾ ਆਪਾਂ ਕਈ ਵਾਰੀ ਇਗਨੋਰੈਂਸ ਬਸ ਜਾਂ ਕਈ ਵਾਰੀ ਓਦਾਂ ਜਿਵੇਂ ਚੱਲਦਾ ਆ ਰਿਹਾ ਜਿਵੇਂ ਲਿਖਿਆ ਇੱਕ ਵਿਦਵਾਨ ਨੇ ਜਗਤ ਮੈਂ ਦੇਖੀ ਭੇਡਾ ਚਾਲ ਚੱਲ ਤੇ ਕੀ ਪਾਤਸ਼ਾਹ ਚੱਲਿਆ ਉਸ ਰਿਹਾਜ਼ ਨਾਲ ਆਪਾਂ ਕਹਿ ਦਿੰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਜੰਜੂ ਦੀ ਰਾਖੀ ਲਈ ਜਾਂ ਹਿੰਦੂਆਂ ਦੇ ਰਾਖੀ ਲਈ ਆਪਣਾ ਬਲੀਦਾਨ ਦਿੱਤਾ ਆਪਣੀ ਕੁਰਬਾਨੀ ਦਿੱਤੀ ਗੁਰੂ ਪਿਆਰੇ ਖਾਲਸਾ ਜੀ ਉਹ ਇਹ ਕਹਿਣਾ ਮੇਰੇ ਖਿਆਲ ਐਵੇਂ ਹੈ ਜਿਵੇਂ ਆਪਾਂ ਪੜ੍ਹਦੇ ਹਾਂ ਤੂੰ ਸੁਲਤਾਨ ਕਹਾ ਹੋ ਮੀਆਂ ਤੇਰੀ ਕਵਨ ਵਡਾਈ ਹੋਵੇ ਤੂੰ ਸੁਲਤਾਨ ਤੈਨੂੰ ਕਹੀਏ ਮੀਆਂ ਤੇ ਇਹਦੇ ਵਿੱਚ ਤੇਰੀ ਕਾਹਦੀ ਵਡਿਆਈ ਆ ਸੋ ਗੁਰੂ ਸਾਹਿਬ ਨੇ ਜਿਹੜੀ ਆਪਣੀ ਸ਼ਹਾਦਤ ਹੈ ਉਹ ਸਗਲ ਸ੍ਰਿਸ਼ਟੀ ਦੇ ਖਾਤਰ ਦਿੱਤੀ ਸੀਗੀ ਆਪਣੀ ਪੂਰੀ ਕੁੱਲ ਕਾਇਨਾਤ ਦੇ ਲਈ ਜਿਹੜੀ ਸ਼ਹਾਦਤ ਦਿੱਤੀ ਸੀ ਜਿਹਨੂੰ ਭਾਈ ਕੁਵੀਰ ਸਿੰਘ ਵੀ ਲਿਖ ਰਹੇ ਨੇ ਤੇ ਸੁੱਖਾ ਸੋਰੀ ਕਵੀ ਸੈਨਾਪਤ ਵੀ ਆਪਣੇ ਕਲਮਬੱਧ ਕਰ ਰਹੇ ਨੇ ਸੋ ਇਸ ਲਿਹਾਜ਼ ਨਾਲ ਗੁਰਈ ਪਰੰਪਰਾ ਦੀ ਜਦੋਂ ਉਦੇਸ਼ ਦੀ ਗੱਲ ਕਰਦੇ ਹਾਂ ਆਪਾਂ ਤਾਂ ਮੈਂ ਬੇਨਤੀ ਕਰ ਰਿਹਾ ਸੀ ਕਿ ਗੁਰੂ ਜਿਹੜੀ ਇਹ ਗੁਰਿਆਈ ਪਰੰਪਰਾ ਇਹ ਉਦੇਸ਼ ਇਹਨਾਂ ਦਾ ਜਗਤ ਦੇ ਕਲਿਆਣ ਹਿੱਤ ਗੁਰੂ ਸਾਹਿਬ ਨੇ ਜਿਹੜੇ ਪ੍ਰਕਾਸ਼ਮਾਨ ਹੋ ਕਰਕੇ ਜਿਹੜੇ ਕਾਰਜ ਕੀਤੇ ਉਹ ਸੀਗਾ ਅਕਾਦਮਿਕ ਪੱਧਰ ਤੇ ਜਦੋਂ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਤੇ ਕਈ ਪ੍ਰਕਾਰ ਦੇ ਸਵਾਲ ਉੱਠਦੇ ਆ ਕਿ ਗੁਰੂ ਨਾਨਕ ਸਾਹਿਬ ਨੂੰ ਦਸ ਜਾਮੇ ਧਾਰਨ ਦੀ ਕੀ ਲੋੜ ਪਈ ਸੀ ਉਹਨਾਂ ਨੇ ਇੱਕੋ ਵਾਰੀ ਹੀ ਗੁਰੂ ਨਾਨਕ ਸਾਹਿਬ ਨੇ ਹੀ ਕਿਉਂ ਨੀ ਮਤਲਬ ਇਹ ਪੂਰਾ ਸਿੱਖ ਧਰਮ ਜਿਹੜਾ ਸਟਰਕਚਰ ਉਹ ਖੜਾ ਕਰ ਦਿੱਤਾ ਇਸ ਲਿਹਾਜ਼ ਨਾਲ ਡਾਕਟਰ ਸ਼ੇਰ ਸਿੰਘ ਹੋਏ ਨੇ ਬੜੇ ਪ੍ਰਸਿੱਧ ਸਕਾਲਰ ਨੇ ਉਹਨਾਂ ਨੇ ਪੁਸਤਕ ਲਿਖੀ ਹੈ ਗੁਰਮਤ ਦਰਸ਼ਨ ਫਿਲਾਸਫੀ ਔਫ ਸਿੱਖੀਜ਼ਮ ਉਹਨਾਂ ਦਾ ਅੰਗਰੇਜ਼ੀ ਦੇ ਵਿੱਚ ਕਿਤਾਬ ਸੀ ਉਹਨਾਂ ਨੇ ਆਪ ਹੀ ਇਹਨੂੰ ਪੰਜਾਬੀ ਵਿੱਚ ਇਹਦਾ ਅਨੁਵਾਦ ਕੀਤਾ ਸੀਗਾ ਉਹਨਾਂ ਨੇ ਬੜਾ ਪਿਆਰਾ ਇਹਦੇ ਸੰਬੰਧੀ ਲਿਖਿਆ ਵੀ ਕਿ ਇਹਦਾ ਗੁਰੂ ਨਾਨਕ ਸਾਹਿਬ ਨੇ ਇੰਨਾ ਟਾਈਮ ਲਿਆ ਉਹਨਾਂ ਨੂੰ ਤਕਰੀਬਨ 250 ਸਾਲ 249 ਸਾਲ ਲੱਗੇ ਸਿੱਖ ਧਰਮ ਨੂੰ ਆਪਣੇ ਪੈਰਾਂ ਤੇ ਸਟੈਂਡ ਕਰਨ ਲਈ ਗੁਰੂ ਨਾਨਕ ਸਾਹਿਬ ਤੋਂ ਦੇ ਪ੍ਰਕਾਸ਼ ਤੋਂ ਲੈ ਕੇ ਕਹਿ ਲਓ ਖਾਲਸਾ ਸਿਰਜਣਾ ਤੱਕ ਤਾਂ ਇਹਦੇ ਪਿੱਛੇ ਗੁਰੂ ਸਾਹਿਬ ਦਾ ਇਹ ਮਤਲਬ ਫਿਨਾਮਿਨਾ ਸੀਗਾ ਕਿ ਉਹ ਸਮਝਦੇ ਸੀ ਕਿ ਕੋਈ ਵੀ ਕੋਈ ਜਿਹੜੀ ਨਿਗਰੀ ਹੋਈ ਮਲੀਨ ਕੌਮ ਹੁੰਦੀ ਆ ਉਹਦੇ ਵਿੱਚ ਉੱਚਤਾ ਸੁੱਚਤਾ ਲਿਆਉਣ ਲਈ ਸੂਰਬੀਰਤਾ ਦੀ ਲਹਿਰ ਚਲਾਉਣ ਲਈ ਉਹਨਾਂ ਦਾ ਜਿਹੜਾ ਮੁਕੰਮਲ ਇਨਸਾਨੀਅਤ ਉਹਨਾਂ ਦੇ ਭਰਨ ਲਈ ਉਹਨੂੰ 1 ਸਾਲ ਨਹੀਂ 2 ਸਾਲ ਨਹੀਂ ਸਗੋਂ ਕਈ ਸਦੀਆਂ ਤੱਕ ਵੀ ਲੱਗ ਜਾਂਦੀਆਂ ਸੋ ਇੰਨਾ ਸਮਾਂ ਲੱਗਣ ਤੋਂ ਬਾਅਦ ਜੇ ਸਮਾਜ ਦੀ ਉੱਨਤੀ ਹੋ ਜਾਂਦੀ ਹੈ ਤਾਂ ਇਹ ਇੱਕ ਵੱਡੀ ਕਰਾਮਾਤ ਹੁੰਦੀ ਹੈ ਇਹ ਡਾਕਟਰ ਸ਼ੇਰ ਸਿੰਘ ਇਹਦੇ ਤੇ ਆਪਣਾ ਕਮੈਂਟ ਦੇ ਰਹੇ ਨੇ ਸੋ ਗੁਰਈ ਪਰੰਪਰਾ ਦਾ ਜਿਹੜਾ ਉਦੇਸ਼ ਹੈ ਇਹਦੀ ਇੱਕ ਲੰਮੀ ਉਸਾਰੂ ਯੋਜਨਾ ਸੀਗੀ ਜਿਹਨੂੰ ਕਿ ਵੱਖ ਵੱਖ ਸਮੇਂ ਦੇ ਉੱਤੇ ਗੁਰੂ ਸਾਹਿਬਾਨ ਨੇ ਪੂਰਾ ਕੀਤਾ ਇਹਦੇ ਆਪਣੇ ਟੀਚੇ ਸੀ ਟਾਰਗੇਟ ਸੀਗੇ ਜਿਹੜੇ ਅਤੇ ਇਹਨਾਂ ਦੇ ਜਿਹੜੇ ਮੁੱਢਲੇ ਸਿਧਾਂਤ ਸੀਗੇ ਉਹਨਾਂ ਨੂੰ ਨਿਸ਼ਚਿਤ ਕਰਨ ਦਾ ਕੰਮ ਹੈ ਜਿਹੜਾ ਉਹ ਗੁਰੂ ਨਾਨਕ ਦੇਵ ਜੀ ਨੇ ਹੀ ਪੂਰਾ ਕਰ ਦਿੱਤਾ ਸੀਗਾ ਉਹਨਾਂ ਤੋਂ ਬਾਅਦ ਜਿਹੜੀਆਂ ਉਹ ਜਿਹੜੇ ਉਹਨਾਂ ਦੀਆਂ ਲੀਹਾਂ ਤੇ ਚੱਲਦੇ ਹੋਏ ਉਹਨਾਂ ਦੇ ਜਿਹੜੇ ਮਿੱਥੇ ਟੀਚਿਆਂ ਨੂੰ ਪੂਰਾ ਕਰਨ ਲਈ ਗੁਰੂ ਜੋਤ ਨੇ ਜਿਹੜੇ 9 ਸਰੀਰ ਹੋਰ ਧਾਰਨ ਕੀਤੇ ਸੋ ਇਸ ਲਿਹਾਜ਼ ਨਾਲ ਇੰਨੇ ਲੰਮੇ ਸਮੇਂ ਦੀ ਯੋਜਨਾ ਜਿਹੜੀ ਉਲੀਕੀ ਸੀ ਇਹਦਾ ਇੱਕ ਮੁੱਖ ਕਾਰਨ ਇਹ ਆਏ ਆ ਕਿ ਜਿਹੜਾ ਵਰਨ ਆਸ਼ਰਮ ਵੰਡ ਸੀਗੀ ਉਹ ਬੜੀ ਜ਼ੋਰਾਂ ਤੇ ਸੀਗੀ ਜਿਹੜਾ ਹਰੇਕ ਤਰ੍ਹਾਂ ਦਾ ਧਾਰਮਿਕ ਕਿਰਿਆ ਕਰਮ ਹੈ ਉਹ ਬ੍ਰਾਹਮਣ ਦੇ ਹੱਥ ਸੀਗਾ ਤਾਂ ਇਸ ਕਰਕੇ ਜਿਹੜੇ ਸ਼ੂਦਰ ਸ਼੍ਰੇਣੀ ਸੀਗੀ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਅਧਿਕਾਰ ਨਹੀਂ ਸੀਗਾ
इस लिहाज नाल जिहड़े शूदरां दी इन्नी अधोगति हुंदी देख गुरु नानक साहब ने इह जिहड़ा भारतीय समाज नूं उच्चा चुकण दा जिहड़ा बीड़ा चुकिया। सो गुरियाई परंपरा दा उदेश है जिहड़ा ਉਹ ਉਹਦੇ ਪੂਰਤੀ ਲਈ ਗੁਰੂ ਸਾਹਿਬਾਨ ਨੇ ਦੋ ਸਾਧਨ ਵਰਤੇ, ਪਹਿਲਾ ਬਾਣੀ ਤੇ ਦੂਜਾ ਅਮਲ। ਬਾਣੀ ਹੈ ਜਿਹੜੀ ਗੁਰਬਾਣੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵਾਹਿਗੁਰੂ ਪਰਮੇਸ਼ਰ ਦਾ ਸ਼ਬਦ ਹੈ। ਇੱਥੇ ਮੈਂ ਬੇਨਤੀ ਕਰਾਂ ਕਿ ਮੈਂ ਸ਼ਬਦ ਉਚਾਰਨ ਕਰ ਰਿਹਾ। ਆਪਾਂ ਕਈ ਵਾਰੀ ਅਣਗਹਿਲੀ ਚ ਸ਼ਬਦ ਕਹਿ ਦਿੰਦੇ ਹਾਂ ਬਹੁਤੀ ਵਾਰ। ਗੁਰਬਾਣੀ ਦੇ ਵਿੱਚ ਜਦੋਂ ਆਪਾਂ ਲਿਖਤੀ ਰੂਪ ਦੇ ਵਿੱਚ ਦੇਖਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਕਰਦੇ ਹਾਂ ਤਾਂ ਉੱਥੇ ਲਿਖਤ ਦੇ ਵਿੱਚ ਸ਼ਬਦ ਸੱਸਾ ਬਵਾ ਦੱਦਾ ਆਇਆ। ਸ਼ਬਦ ਸਪੈਲਿੰਗਸ ਨੇ, ਸ਼ ਨਹੀਂ ਹੈ, ਸ਼ ਬ ਦ ਨਹੀਂ ਹੈ, ਸ਼ਸ਼ਾ ਬਾਬਾ ਦੱਦਾ ਨਹੀਂ ਹੈ। ਸੋ ਇਸ ਲਈ ਮੈਂ ਜਿੱਥੇ ਵੀ ਹੁਣ ਅੱਗੇ ਗੱਲ ਕਰਾਂਗਾ ਸ਼ਬਦ ਦਾ ਉਚਾਰਨ ਕਰਾਂਗਾ। ਸੋ ਸ਼ਬਦ ਹੈ ਜਿਹੜਾ ਉਹ ਗੁਰੂ ਸਾਹਿਬਾਨ ਦਾ ਆਤਮਾ ਰਾਹੀਂ ਉਹਨਾਂ ਦੇ ਮੁਖਾਰਬਿੰਦ ਤੋਂ ਪ੍ਰਗਟ ਹੋਇਆ ਇੱਕ ਉਹਨਾਂ ਦਾ ਅਨੁਭਵ ਹੈ। ਇਸ ਤੋਂ ਇਲਾਵਾ ਜਿਹੜੀ ਉਹਨਾਂ ਨੇ ਦੂਜਾ ਢੰਗ ਤਰੀਕਾ ਅਪਣਾਇਆ, ਦੈਟ ਵਾਜ ਉਹਨਾਂ ਦਾ ਪ੍ਰੈਕਟੀਕਲ ਜਾਂ ਵਿਹਾਰਕ ਜੀਵਨ, ਜਿਹਨੂੰ ਆਪਾਂ ਅਮਲ ਕਿਹਾ। ਬਾਣੀ ਦੇ ਉਪਦੇਸ਼ ਤੋਂ ਇਲਾਵਾ ਗੁਰੂ ਸਾਹਿਬ ਦਾ ਜਿਹੜਾ ਨਿੱਜੀ ਜੀਵਨ ਸੀਗਾ ਉਹ ਇੱਕ ਮਹਾਨ ਉਪਦੇਸ਼ ਸੀ, ਕਿਉਂਕਿ ਗੁਰੂ ਸਾਹਿਬ ਜੋ ਫਿਜ਼ੀਕਲੀ ਕਰਦੇ ਸੀਗੇ ਉਹ ਸੰਗਤਾਂ ਦੇਖਦੀਆਂ ਸੀਗੀਆਂ ਤੇ ਉਹ ਦੇਖ ਕੇ ਪ੍ਰੇਰਿਤ ਹੁੰਦੀਆਂ ਸੀਗੀਆਂ। ਸੋ ਇਸ ਕਰਕੇ ਕੇਵਲ ਜਿਹੜੇ ਸਿਧਾਂਤ ਨੇ ਉਹ ਹੀ ਬਹੁਤੀ ਵਾਰ ਕਈ ਵਾਰੀ ਚੇਂਜਸ ਲਿਆਉਣ ਲਈ ਪੂਰੇ ਨਹੀਂ ਹੁੰਦੇ। ਉਹਨਾਂ ਨੂੰ ਕਿਸੇ ਵੱਡੀ ਚੇਂਜ ਨੂੰ ਲਿਆਉਣ ਲਈ ਪ੍ਰੈਕਟੀਕਲੀ ਕਰਕੇ ਵੀ ਦਿਖਾਉਣਾ ਪੈਂਦਾ। ਸਿਧਾਂਤ ਹੈ ਜਿਹੜਾ ਵਿਹਾਰ ਦੇ ਵਿੱਚ ਆਉਂਦਾ ਤਾਂ ਉਦੋਂ ਜ਼ਿਆਦਾ ਜਿਹੜਾ ਇੰਪੈਕਟ ਆ ਉਹਦਾ ਹੁੰਦਾ। ਸੋ ਗੁਰਿਆਈ ਪਰੰਪਰਾ ਦਾ ਅਧੀਨ ਸੈਕਿੰਡ ਜਿਹੜਾ ਨੁਕਤਾ ਉਹ ਹੈ ਅਧਿਕਾਰ। ਇੱਥੇ ਗੱਲ ਸਪਸ਼ਟ ਕਰਨੀ ਬਣਦੀ ਹੈ ਕਿ ਗੁਰਿਆਈ ਅਧਿਕਾਰ ਨਹੀਂ ਬਖਸ਼ਿਸ਼ ਹੈ, ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ ਦਾਤ ਜੋਤ ਖਸਮੈ ਵਡਿਆਈ। ਜ਼ਿਕਰਯੋਗ ਹੈ ਕਿ ਅਧਿਕਾਰਾਂ ਦਾ ਜਿਹੜਾ ਸੰਘਰਸ਼ ਹੈ ਉਹ ਹਮੇਸ਼ਾ ਹੀ ਜਿਹੜਾ ਹੰਕਾਰ ਜਾਂ ਕਹਿ ਲਓ ਮੋਹ ਮਾਇਆ ਅਧੀਨ ਹੋ ਕੇ ਲੜਿਆ ਜਾਂਦਾ, ਪਰੰਤੂ ਬਖਸ਼ਿਸ਼ ਹੈ ਜਿਹੜੀ ਉਹ ਹਮੇਸ਼ਾ ਮੋਹ ਮਾਇਆ ਤੇ ਹਉਮੈ ਤੋਂ ਰਹਿਤ ਹੋ ਕੇ ਪ੍ਰਾਪਤ ਕੀਤੀ ਜਾਂਦੀ ਹੈ। ਨੀਵਾਂ ਹੋ ਕੇ, ਨਿਰਮਾਣ ਹੋ ਕੇ ਜਿਹੜਾ ਉਹ ਪਰਮਾਤਮਾ ਦੀ, ਗੁਰੂ ਦੀ ਬਖਸ਼ਿਸ਼ ਪ੍ਰਾਪਤ ਕੀਤੀ ਜਾਂਦੀ ਹੈ। ਸੋ ਸੰਸਾਰੀ ਗੱਦੀਆਂ ਦੇ ਜਦੋਂ ਆਪਾਂ ਇਤਿਹਾਸ ਦੇਖਦੇ ਹਾਂ ਤਾਂ ਗੱਦੀ ਅਧਿਕਾਰ ਨੂੰ ਵਿਰਾਸਤੀ ਅਧਿਕਾਰ ਮੰਨਿਆ ਜਾਂਦਾ। ਜਦੋਂ ਆਪਾਂ ਹਿਸਟਰੀ ਪੜ੍ਹਦੇ ਹਾਂ, ਈਵਨ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਟੈਨਿਓਰ ਸੀਗਾ ਉਦੋਂ ਵੀ ਆਪਾਂ ਪੜ੍ਹਦੇ ਹਾਂ ਤੇ ਦੇਖਦੇ ਹਾਂ ਕਿ ਕਿਵੇਂ ਗੱਦੀ ਅਧਿਕਾਰ ਪ੍ਰਾਪਤ ਕਰਨ ਲਈ ਕਿਵੇਂ ਜਿਹੜੀ ਹੈ ਘਰੇਲੂ ਜੰਗਾਂ ਹੋਈਆਂ ਜਾਂ ਇੱਕ ਦੂਜੇ ਤੇ ਹਮਲੇ ਕੀਤੇ ਗਏ। ਇਹ ਗੱਲਾਂ ਸਾਰੀਆਂ ਸੰਕੇਤਕ ਨੇ ਇਸ ਗੱਲ ਦੀਆਂ ਕਿ ਗੱਦੀ ਪਰੰਪਰਾ ਜਿਹੜੀ ਉਹ ਉਹਦੇ ਵਿੱਚ ਵਿਰਾਸਤ ਦਾ ਜਿਹੜਾ ਅਧਿਕਾਰ ਆ ਉਹ ਪ੍ਰਧਾਨ ਸੀਗਾ। ਜਦੋਂ ਕਿ ਦੂਜੇ ਪਾਸੇ ਗੁਰੂ ਨਾਨਕ ਦੇਵ ਜੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਮਹਾਰਾਜ ਨੇ ਵਿਰਾਸਤੀ ਅਧਿਕਾਰ ਨੂੰ ਹਟਾ ਕੇ ਬਖਸ਼ਿਸ਼ ਨੂੰ ਟਿਕਾ ਦਿੱਤਾ। ਇਸ ਲਈ ਗੁਰਿਆਈ ਹੈ ਜਿਹੜੀ ਉਹ ਜਿਸ ਵੀ ਗੁਰੂ ਸਾਹਿਬ ਨੂੰ ਪ੍ਰਾਪਤ ਹੋਈ ਬਖਸ਼ਿਸ਼ ਰੂਪ ਵਿੱਚ ਪ੍ਰਾਪਤ ਹੋਈ, ਅਧਿਕਾਰ ਵਜੋਂ ਨਹੀਂ। ਅਧਿਕਾਰ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਪੁੱਤਰਾਂ ਨੇ, ਗੁਰੂ ਪੁੱਤਰਾਂ ਨੇ, ਪਰੰਤੂ ਗੁਰੂ ਸਾਹਿਬਾਨ ਨੇ ਜਦੋਂ ਜਦੋਂ ਵੀ ਉਹ ਗੁਰੂ ਪੁੱਤਰਾਂ ਨੇ ਅਜਿਹਾ ਕਦਮ ਚੱਕਿਆ ਤਾਂ ਪਾਤਸ਼ਾਹ ਨੇ ਉਹਨਾਂ ਨੂੰ ਇਗਨੋਰ ਕਰਕੇ ਸੇਵਕ ਨੂੰ ਜਿਹੜੀ ਹੈ ਗੁਰਿਆਈ ਦੀ ਬਖਸ਼ਿਸ਼ ਕੀਤੀ। ਜਿਵੇਂ ਗੁਰਬਾਣੀ ਦੇ ਵਿੱਚ ਸਾਨੂੰ ਫੁਰਮਾਨ ਪ੍ਰਾਪਤ ਹੁੰਦਾ, ਪੁੱਤਰੀ ਕੌਲ ਨਾ ਪਾਲਿਓ, ਕਰ ਪੀ ਰਹੋ ਕੰਨ ਮੁਰੱਤੀਆ, ਦਿਲ ਖੋਟਾ ਆਕੀ ਫਿਰਨ, ਬਨ ਭਾਰ ਉਚਾਰਨ ਛੱਟੀਆ। ਜਿਹੜੇ ਇਹ ਪ੍ਰਵਚਨ ਨੇ ਇਹਨਾਂ ਤੋਂ ਸਹਿਜ ਹੀ ਸਪਸ਼ਟ ਹੋ ਜਾਂਦਾ ਕਿ ਗੁਰੂ ਨਾਨਕ ਦੇਵ ਜੀ ਜਾਂ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਨੇ ਜਦੋਂ ਵੀ ਆਪਣੇ ਪੁੱਤਰ ਪੋਤਰਿਆਂ ਨੂੰ ਛੱਡ ਕੇ ਗੁਰਿਆਈ ਜਿਹੜੀ ਉਹ ਆਪਣੇ ਸੇਵਕਾਂ ਨੂੰ ਬਖਸ਼ੀ ਤਾਂ ਇਹਦੇ ਵਿੱਚ ਜਿਹੜੇ ਮੋਹ ਮਾਇਆ ਵਿੱਚ ਫਸੇ ਜਾਂ ਹੰਕਾਰ ਵਿੱਚ ਫਸੇ ਗੁਰੂ ਪੁੱਤਰ ਸੀ ਉਹ ਗੁਰੂ ਕੌਲ ਨੂੰ ਨਾ ਪਾਲਣ ਤੋਂ ਪਾਲਣ ਕਰਕੇ ਜਿਹੜਾ ਉਹਨਾਂ ਨੂੰ ਗੁਰਿਆਈ ਤੋਂ ਵਾਂਝੇ ਰਹਿਣਾ ਪਿਆ। ਇਸ ਸੰਦਰਭ ਵਿੱਚ ਆਪਾਂ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ, ਬਾਬਾ ਦਾਤੂ ਤੇ ਦਾਸੂ, ਬਾਬਾ ਮੋਹਨ ਤੇ ਮੋਹਰੀ, ਇਹਨਾਂ ਸਭ ਗੁਰੂ ਪੁੱਤਰਾਂ ਦੇ ਜਿਹੜੇ ਹਿਸਟੋਰੀਕਲੀ ਆਪਾਂ ਦੇਖ ਸਕਦੇ ਹਾਂ, ਜਿਵੇਂ ਇਹਨਾਂ ਨੇ ਬੋਲ ਕਬੋਲ ਵੇਲੇ ਗੁਰਿਆਈ ਦੀ ਜਦੋਂ ਰਸਮ ਦਿੱਤੀ ਜਾਣ ਲੱਗੀ ਭਾਈ ਲਹਿਣਾ ਜੀ ਨੂੰ ਜਾਂ ਗੁਰੂ ਪਰਦਰ ਗੁਰੂ ਅਮਰਦਾਸ ਜੀ ਨੂੰ, ਗੁਰੂ ਰਾਮਦਾਸ ਜੀ ਨੂੰ, ਗੁਰੂ ਅਰਜਨ ਦੇਵ ਜੀ ਨੂੰ, ਤਾਂ ਗੁਰੂ ਪੁੱਤਰਾਂ ਨੇ ਆਪਣਾ ਅਧਿਕਾਰ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉਸ ਲਿਹਾਜ਼ ਨਾਲ ਜਦੋਂ ਉਹਨਾਂ ਨੇ ਅਧਿਕਾਰ ਸਥਾਪਿਤ ਕਰਨ ਦੀ ਕੋਸ਼ਿਸ਼ ਵੀ ਕੀਤੀ ਤਾਂ ਵੀ ਉਹਨਾਂ ਨੂੰ ਜਿਹੜਾ ਇਗਨੋਰ ਕਰਕੇ ਗੁਰੂ ਸਾਹਿਬਾਨ ਨੇ ਸੇਵਕ ਦੀ ਵਸਤ ਸੇਵਕ ਨੂੰ ਜਿਹੜੀ ਹੈ ਉਹ ਦਿੱਤੀ। ਇਹਦੇ ਵਿੱਚ ਬੰਸਾਵਰੀ ਨਾਮਾ ਸਾਡਾ ਭਾਈ ਕੇਸਰ ਸਿੰਘ ਛਿੱਬਰ ਦੀ ਲਿਖਤ ਆ, ਉਹਦੇ ਵਿੱਚ ਬਾਖੂਬੀ ਦਰਜ ਹੈ ਕਿ ਕਿਵੇਂ
गुरु पुत्रां दे विरोध नू इन्होंने जिहड़ा बयान किया, ईवन के भाई गुरदास जी ने गुरु पुत्रां दे विरोध नू लिखतबद्ध किया। ये सारे रेफरेंस मैं पेपर दे विच दित्ते हुए, जिवें जे किसी नू चाहिए होगा तो ये प्लीज मैं बाद चो मेल भी कर दांगा। ये मैं सारे रेफरेंस छड़ता होया अगे वधदा कि जरा थर्ड जरा पैरामीटर सीगा वो सीगा गुरियाई की कसवटी। गुरियाई की कसवटी तो भाव मेरा यह है कि गुरु साहब जदों भी गुरियाई देंदे रहे ने अपने उत्तराधिकारी जो स्थापित करते रहे ता, क्योंकि उन्होंने जन मानसिकता जी लोग मानसिकता उन्होंने देखना ओहो, ओ, गुरु साहब गुरियाई परंपरा अधीन जदों अपने ज्यौंदे जी अपना उत्तराधिकारी स्थापित कर रहे ने ता उस टाइम ते उत्ते ओहो उन्हां दी सेवा नूं मुख रख रहे ने। इह जस मैं पहला बेनती कीती है कि जस्ट लोकां नूं दिखाउण लई, वैसे तां पहला आपां कह दित्ता सीगा कि गुरियाई है जिहड़ी उह प्योरली स्पिरिचुअल आ, प्योरली अध्यात्मक आ, इस लई इह पहलों ही प्री प्लैंड सीगा गुरु नानक साहब दा, क्योंकि जोत दात जोत खसम वडियाई का जरा प्रसंग है उस लिहाज नाल यह पिता पुरखी नहीं। तो गुरु थापन वेले गुरु साहब ने एक जड़ी कसवटी की मैं गल कर जा रहा वह सेवा है, सेवा नू मुख रखते हुए सेवा नू आधार बना के जी आप जो हिस्ट्री पढ़ते हाँ गुरु साहबान की, तो गुरुआई की जी बख्शिश है वह सेवा नू आधार बना के होंगी रही है। गुरु साहब ने दुनियावी लोगों को दिखाने मात्र यह एक ढंग अपनाया सी, क्योंकि सेवा करने नाल जिहड़ा चेला वह गुरु बनने के योग हो गया। गुरियाई अते सेवा का आपस च डूंघा रिश्ता है। इस प्रथाए आप जो देखते हैं भाई जाना जी नूं गुरियाई मिली है तो अनेक साखियां साढ़े कोल जन्म साखियां दे विचों सानूं मिलदियां जिन्हां तों पता चलता कि भाई जाना जी ने गुरु अंगद साहब ने किवें गुरु नानक साहब की सेवा की, गुरु अमरदास जी ने जिहड़ा वह इन्नी बिरध अवस्था दे विच जी सेवा की, गुरु रामदास जी ने अगों सेवा की, गुरु अर्जन साहब दियां भी कुछ गल्लां आउंदियां। सो वह सारियां गल्लां इस गल का बड़ा दृढ़ता नाल सानू विश्वास दवाउंदियां कि जरा गुरु साहब ने गुरियाई की जरा अपना उत्तराधिकारी गुरियाई देने समय चुनते रहे ने, दैट वॉज प्योरली बेस्ड ऑन सेवा। सो नैक्सट जरा पॉइंट है गुरियाई की प्रक्रिया, गुरियाई देन का जरा ढंग की सीगा। इत्थे एक गल वर्णन योग है कि जी गुरियाई जो दी जाती रही है तो गुरियाई देन समय जिवें मैडम प्रिंसिपल मैम ने भी मैम हरप्रीत कौर जी ने अपने संबोधनी भाषण दस्या सानू कि पांच पैसे ते नारियल जरा वो दे के अपने उत्तराधिकारी स्थापित करने की जी रीत सी वो चलती रही है। इत्थे मैं थोड़ा इनू इहदा खुलासा करना चाहागा कि पांच पैसे ते नारियल देना यह गुरियाई का रसम गुरु साहब ने जी अपनाई, ये पहला राजगद्दियां जो दित्तियां जांदियां सीगियां उदों भी यह जरा रसम सी वह अपनाई जाती सी। सो गुरु साहब ने क्योंकि गुरियाई नू महाराज ने नानक राज चलाया सच कोट निवानी, सॉरी मैं तो गलत बोल रहा, मतलब नानक ने राज चलाया सी, गुरु नानक साहब ने राज स्थापित किया सीगा भटवाणी की जे आप गल करिए, उस राज दा फिर यह भी जरा जरा अपना उद्धार उत्तराधिकारी थापिया जा रहा है। गुरु साहब ने लोक मानसिकता नूं मुख रखते हुए भी लोक मानसिकता कैसे प्रवान करती है अपना नैक्सट जरा उत्तराधिकारी सक्सैसर है उन्होंने कुछ मतलब यह टेक्नीक्स वह अपना अपनाइया। इनके बारे जरा सानू गुरमुखी स्रोतों के बाखूबी मिलता, जिमें भाई संतोख सिंह भी जिन्हों की आप कथा सुनते हैं रोज इतिहासक गुरद्वारा साहबान तो चूड़ामणि कवि संतोख सिंह जी जिन्होंने बड़ा वड्डा ग्रंथ लिखा श्री गुरु प्रताप सूरज ग्रंथ, उनके भी लिखा मिलता पैसे पंच सहत नलियेर धर आगै निमरे तिस बेर करी स्थापन अपनी जोत सब गुर के आई जिम होत। गुरु साहब ये पांच पैसे ते नारियल दे के अपनी जी गुरियाई है जी ट्रांसफॉर्मेशन जी होंगी रही है। इनके संबंध के पछमी विद्वान ने एक कोल WO कोल COLE कोल वो बड़ी सोहनी व्याख्या देंदे हैं, कहिंदे वी जिहड़ा नारियल है ये कुदरत जां ब्रह्मंड दा लखायक है, जिसके सिर के जिहड़े वाल हुंदे आ वो सारी बनस्पति दे लखायक ने। कहिंदे जिहड़े पंज सिक्के ने
पांच पैसे देने, वो पांच पैसे मीन्स नॉट फाइव पैसा कॉइन, वो कहते पांच पैसे एक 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 पांच एक पैसा दो पैसे तीन पैसे चार पैसे पांच पैसे मीन्स पांच पैसे एक एक पैसे आठ पांच कॉइन्स सीगे वो जिन्हों पांच तत्ता नाल रिलेट करते हैं हवा धरती अग पानी आकाश जिहड़े साडे पांच तत्त ने जिन्हां तों साडी मनुखी शरीर की जिहड़ी सिरजना हुंदी आ ਇਹ ਗੁਰੇਜ ਦੇਣ ਲੱਗਿਆ ਆਪਣੇ ਉਤਰਾਧਿਕਾਰੀ ਦੇ ਸਨਮੁਖੀ ਚੀਜ਼ਾਂ ਰੱਖਣ ਤੋਂ ਭਾਵ ਇਹ ਸੀਗਾ ਕਿ ਗੁਰੂ ਸਾਹਿਬ ਪਰਮਾਤਮਾ ਦੇ ਮਨੁੱਖ ਪਰਮਾਤਮਾ ਤੇ ਮਨੁੱਖ ਦੀਆਂ ਜਿਹੜੀਆਂ ਕਿਰਤਾਂ ਨੇ ਕ੍ਰੀਏਸ਼ਨਸ ਨੇ ਉਹਦੇ ਲਿਖਾਏ ਸੋ ਗੁਰੂ ਸਾਹਿਬ ਜਦੋਂ ਉਪਦੇਸ਼ ਕਰਦੇ ਹੁੰਦੇ ਸੀਗੇ ਇੱਕ ਛੋਟੀ ਜਿਹੀ ਚੌਂਕੀ ਤੇ ਬੈਠ ਕੇ ਉਪਦੇਸ਼ ਕਰਦੇ ਸੀਗੇ ਜਿਹਨੂੰ ਕਈ ਵਾਰ ਭੁਲੇਖੇ ਨਾਲ ਜਾਣੇ ਅਣਜਾਣੇ ਵਿਦਵਾਨ ਲੋਕ ਗੱਦੀ ਦਾ ਨਾਂ ਦੇ ਦਿੰਦੇ ਆ ਗੱਦੀ ਨਹੀਂ ਉਹ ਸਿੱਖ ਧਰਮ ਵਿੱਚ ਗੱਦੀ ਅਧਿਕਾਰੀ ਦਾ ਲਖਾਇਕ ਨਹੀਂ ਹੈ ਇਹ ਨਾ ਹੀ ਕਿਸੇ ਜੜ ਵਸਤੂ ਦੀ ਆ ਇਹ ਗੱਦੀ ਜਸਟ ਇੱਕ ਸਾਧਨ ਸੀ ਬੈਠਣ ਦਾ ਉੱਚਾ ਥੋੜਾ ਜਿਹਾ ਬੈਠਣ ਦਾ ਜਿਹੜੀ ਪੀੜ੍ਹੀ ਸੀਗੀ ਸੋ ਜਿਹੜਾ ਗੁਰਿਆਈ ਦੀ ਮੁੱਢਲੀ ਗੱਲ ਹੈ ਜਿਹੜੀ ਉਹ ਦਸਾਂ ਗੁਰਾਂ ਦੀ ਆਪਸੀ ਅਧਿਆਤਮਕ ਸਾਂਝ ਸੀਗੀ ਜਿਹਨੂੰ ਕਿ ਜੇ ਆਪਾਂ ਦੇਖੀਏ ਜਿਹੜੇ ਕਲਾਕਾਰ ਨੇ ਜਿਹੜੇ ਪੇਂਟਰਸ ਨੇ ਉਹਨਾਂ ਨੇ ਜਿਹੜੀ ਦਸ ਗੁਰੂ ਸਾਹਿਬਾਂ ਦੀ ਏਕਤਾ ਉਹ ਆਪਣੇ ਨਜ਼ਰੀਏ ਨਾਲ ਜਿਹੜੀ ਆ ਉਹ ਚਿੱਤਰੀ ਆ ਜਿਹੜੀਆਂ ਪਿਕਚਰ ਨੇ ਗੁਰੂ ਸਾਹਿਬ ਦੀਆਂ ਵੈਸੇ ਤਾਂ ਆਪਾਂ ਨੂੰ ਮਨਾ ਹੀ ਹੈ ਪਿਕਚਰ ਦੇ ਵਿੱਚ ਆਪਾਂ ਮੰਨਦੇ ਨਹੀਂ ਉਹਨਾਂ ਨੂੰ ਪਰ ਫਿਰ ਵੀ ਜੇ ਆਪਾਂ ਇਸ ਪੱਖ ਤੋਂ ਦੇਖੀਏ ਤਾਂ ਜਿਹੜੀ ਉਹਨਾਂ ਦੀ ਏਕਤਾ ਦ੍ਰਿੜ ਕਰਾਈ ਹੈ ਕਲਾਕਾਰਾਂ ਨੇ ਆਪਣੀ ਦ੍ਰਿਸ਼ਟੀ ਤੋਂ ਕਰਾਈ ਆ ਨੈਕਸਟ ਜਿਹੜਾ ਮੈਂ ਬੇਨਤੀ ਕਰਨ ਲੱਗਾ ਗੁਰੇਵ ਪਰੰਪਰਾ ਦਾ ਜਿਹੜਾ ਨੈਕਸਟ ਪੈਰਾਮੀਟਰ ਸੀਗਾ ਉਹ ਆਪਾਂ ਦੇਖਦੇ ਹਾਂ ਨਾਨਕ ਪਦ ਗੁਰਬਾਣੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦੇ ਵਿੱਚ ਜਿੰਨੇ ਵੀ ਬਾਣੀਕਾਰ ਹੋਏ ਨੇ ਉਹਨਾਂ ਨੇ ਗੁਰੂ ਬਾਣੀਕਾਰਾਂ ਦੀ ਜੇ ਮੈਂ ਗੱਲ ਕਰਾਂ ਛੇ ਗੁਰੂ ਸਾਹਿਬਾਂ ਦੀ ਬਾਣੀ ਆ ਤਾਂ ਉਹਨਾਂ ਨੇ ਇੱਕੋ ਨਾਨਕ ਪਦ ਦੀ ਵਰਤੋਂ ਕੀਤੀ ਆ ਕੋਈ ਵੀ ਸ਼ਬਦ ਦੀ ਸਮਾਪਤੀ ਦੇ ਐਂਡ ਵਿੱਚ ਲਾਸਟ ਵਿੱਚ ਆਪਾਂ ਨਾਨਕ ਪਦ ਆ ਜਿਹੜਾ ਉਹ ਵਰਤਿਆ ਦੇਖਦੇ ਹਾਂ ਉਹ ਚਾਹੇ ਕਿਸੇ ਵੀ ਗੁਰੂ ਸਾਹਿਬਾਨ ਦਾ ਹੋਵੇ ਇਹ ਉਹਨਾਂ ਦੀ ਆਪਸੀ ਜੋਤ ਹੋਣ ਦਾ ਪੁਖਤਾ ਪ੍ਰਮਾਣ ਆ ਇੱਕ ਜੋਤ ਹੋਣ ਦਾ ਸੋ ਅਗਲਾ ਜਿਹੜੀ ਗੱਲ ਆ ਉਹ ਹੈ ਮਹਲ ਸ਼ਬਦ ਗੁਰਈ ਪਰੰਪਰਾ ਅਧੀਨ ਜਦੋਂ ਆਪਾਂ ਗੁਰੂ ਜੋਤ ਦੀ ਏਕਤਾ ਦੀ ਗੱਲ ਕਰਦੇ ਹਾਂ ਤਾਂ ਗੁਰਬਾਣੀ ਵਿੱਚ ਜਿੰਨੇ ਸਿਰਲੇਖ ਆਏ ਨੇ ਉਹਨਾਂ ਤੋਂ ਪਤਾ ਚੱਲਦਾ ਕਿ ਗੁਰੂ ਜੋਤ ਦੀ ਏਕਤਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਹਰੇਕ ਗੁਰੂ ਸਰੂਪ ਹੈ ਜਿਹੜਾ ਜਾਂ ਗੁਰੂ ਵਿਅਕਤੀ ਨੇ ਉਹ ਆਪਣੇ ਲਈ ਮਹਲ ਸ਼ਬਦ ਰੂਪ ਦੀ ਵਰਤੋਂ ਕਰਦੇ ਆ ਮਹਲ ਜਿਹਨੂੰ ਤੁਸੀਂ ਸਲੋਕ ਮਹਲਾ ਪੰਜਵਾਂ ਸਲੋਕ ਮਹਲਾ ਤੀਜਾ ਜਿਹੜਾ ਮਹਲ ਹੈ ਮਹਲਾ ਉਹ ਵਿਆਕਰਨਕ ਰੂਪ ਨੇ ਅੱਡ ਅੱਡ ਮਿਲਦੇ ਸਾਨੂੰ ਮੈਂ ਜਸਟ ਇਸ਼ਾਰੇ ਮਾਤਰ ਇੱਥੇ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਮਹਲ ਸ਼ਬਦ ਹੈ ਇਹ ਨਿੱਜੀ ਨਾਮ ਲਈ ਨਹੀਂ ਵਰਤਿਆ ਗਿਆ ਇੱਕ ਸਰੂਪ ਇੱਕ ਮਤਲਬ ਸਲੋਕ ਮਹਲਾ ਤੀਜਾ ਚੌਥਾ ਪੰਜਵਾਂ ਜਿਹੜਾ ਵੀ ਗੁਰੂ ਵਿਅਕਤੀ ਹੋਇਆ ਉਹਨਾਂ ਨੇ ਆਪਣੇ ਲਈ ਮਹਲ ਸ਼ਬਦ ਮਤਲਬ ਵਰਤਿਆ ਉਹ ਮਹਲ ਸ਼ਬਦ ਗੁਰੂ ਸਾਹਿਬ ਦੀ ਏਕਤਾ ਦਾ ਜਿਹੜਾ ਉਹ ਦ੍ਰਿੜ ਕਰਵਾਉਂਦਾ ਭਾਈ ਗੁਰਦਾਸ ਜੀ ਨੇ ਵੀ ਇਹ ਜਿਹੜਾ ਮਹਲ ਸ਼ਬਦ ਆ ਉਹ ਆਪਣੀਆਂ ਵਾਰਾਂ ਵਿੱਚ ਵਰਤਿਆ ਭਾਈ ਸਾਹਿਬ ਲਿਖਦੇ ਆ ਕਹਿੰਦੇ ਪੁੱਛਣ ਸਿੱਖ ਅਰਦਾਸ ਕਰ ਛੇ ਮਹਲਾ ਤੱਕ ਦਰਸ ਨਿਹਾਰੀ ਸੋ ਦਬਿਸਤਾਨ ਮਜ਼ਾਹਿਬ ਦਾ ਕਰਤਾ ਜਿਹੜਾ ਉਹ ਵੀ ਇਹ ਗੱਲ ਸਪਸ਼ਟ ਕਰਦਾ ਕਿ ਜਿਹੜੇ ਸਿੱਖ ਲੋਕ ਨੇ ਆਪਣੇ ਹਰੇਕ ਗੁਰੂ ਨੂੰ ਮਹਲ ਕਹਿੰਦੇ ਨੇ ਅਤੇ ਗੁਰੂ ਨਾਨਕ ਦੇਵ ਜੀ ਦੀ ਜੋਤ ਵਾਰ ਵਾਰ ਦੂਸਰੇ ਗੁਰੂ ਸਾਹਿਬਾਨ ਦੇ ਸਰੀਰ ਵਿੱਚ ਪ੍ਰਵੇਸ਼ ਕਰਦੀ ਆ ਸਾਰੇ ਗੁਰੂ ਸ੍ਰੀ ਨੂੰ ਗੁਰੂ ਨਾਨਕ ਦੇਵ ਜੀ ਦਾ ਹੀ ਰੂਪ ਹਨ ਸੋ ਇਤਿਹਾਸਕ ਪੱਧਰ ਤੇ ਜਿੰਨੇ ਵੀ ਸਾਨੂੰ ਸਰੋਤ ਮਿਲਦੇ ਆ ਗੁਰਮੁਖੀ ਸਰੋਤ ਉਹ ਸਾਰੇ ਗੁਰੂ ਸਾਹਿਬ ਦੀ ਏਕਤਾ ਕਿਸੇ ਨਾ ਕਿਸੇ ਰੂਪ ਵਿੱਚ ਦ੍ਰਿੜ ਕਰਵਾਉਂਦੇ ਆ ਈਵਨ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਆਪਾਂ ਜੇ ਗੱਲ ਕਰਦੇ ਹਾਂ ਤਾਂ ਉਹ ਵੀ ਪਤਾ ਚੱਲਦਾ ਕਿ ਉਹਨਾਂ ਨੇ ਇੱਕ ਸਿੱਕਾ ਜਿਹੜਾ ਚਲਾਇਆ ਸੀਗਾ ਉਹ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਰੂਪ ਦਰਸਾਇਆ ਸੀਗਾ ਉਹਦੇ ਜਿਹੜੇ ਅੱਖਰ ਨੇ ਸਾਨੂੰ ਅੱਜ ਵੀ ਨੈੱਟ ਦੇ ਉੱਤੇ ਮਿਲ ਜਾਂਦਾ ਉਹ ਕੋਇਨ ਉਹਦੇ ਉੱਤੇ ਉਹ ਅੱਖਰ ਉਕਰੇ ਹੋਏ ਮਿਲਦੇ ਆ ਸੋ ਜਿਹੜਾ ਲਾਸਟ ਤੇ ਇੰਪੋਰਟੈਂਟ ਗੁਰਿਆਈ ਦਾ ਸਿਲਸਿਲਾ ਦੀ ਇਹਦੀ ਆਪਸੀ ਕੜੀ ਹੈ ਉਹ ਹੈ ਗੁਰੂ ਜੋਤ ਗੁਰੂ ਜੋਤ ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਕਿ ਨਾਨਕ ਪਦ ਜਾਂ ਮਹਲਾ ਪਦ ਆ ਜਿਹੜਾ ਉਹ ਗੁਰੂ ਜੋਤ ਦੀ ਏਕਤਾ ਸਪਸ਼ਟ ਕਰਦਾ ਇਸ ਸੰਦਰਭ ਵਿੱਚ ਗੁਰਿਆਈ ਪਰੰਪਰਾ ਦੀ ਮੁੱਢਲੀ ਕੜੀ ਗੁਰੂ ਜੋਤ ਹੈ ਗੁਰੂ ਪਰੰਪਰਾ ਦੇ ਦੋ ਬੁਨਿਆਦੀ ਪੱਖ ਨੇ ਗੁਰੂ ਜੋਤ ਅਤੇ ਗੁਰਿਆਈ ਪਦ ਗੁਰੂ ਜੋਤ ਦੀ ਨਿਰੰਤਰਤਾ ਜਿਹੜੀ ਉਹ ਸਰੀਰਾਂ ਦੀ ਨਹੀਂ ਬਲਕਿ ਆਤਮਕ ਹੈ ਗੁਰਿਆਈ ਦਾ ਰਹੱਸ ਸਾਡੇ ਲੋਕਾਂ ਦੀ ਸਮਝ ਵਿੱਚ ਨਹੀਂ ਆ ਸਕਦਾ ਕਿਉਂਕਿ ਨਿਰੋਲ ਹੀ ਇਹ ਅਧਿਆਤਮਕ ਹੈ ਇਸ ਕਰਕੇ ਗੁਰਿਆਈ ਪਰੰਪਰਾ ਨੇ ਦੋ ਤੱਥ ਪੂਰੀ ਤਰ੍ਹਾਂ ਸਥਾਪਿਤ ਤੇ ਸਪਸ਼ਟ ਕੀਤੇ ਪਹਿਲਾ ਗੁਰਿਆਈ ਪਰੰਪਰਾ ਦੈਵੀ ਹੈ ਦੁਨਿਆਵੀ ਨਹੀਂ
ਦੂਜਾ ਗੁਰਿਆਈ ਬਖਸ਼ਿਸ਼ ਹੈ ਅਧਿਕਾਰ ਨਹੀਂ, ਜਿਹਦੀ ਕਿ ਆਪਾਂ ਪਹਿਲਾਂ ਗੱਲ ਕਰਕੇ ਆਏ ਹਾਂ। ਸੋ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਜਿਹੜੀ ਗੁਰਿਆਈ ਪ੍ਰਾਪਤੀ ਲਈ ਜਿਹੜਾ ਕੇਵਲ ਸਰੀਰ ਹੀ ਬਦਲਿਆ, ਉਹਨਾਂ ਦੇ ਅੰਦਰ ਜੋਤ ਇੱਕ ਸੀ ਜਿਹਨੂੰ ਗੁਰਬਾਣੀ ਦੇ ਵਿੱਚ ਇਉਂ ਫਰਮਾਇਆ ਗਿਆ, ਜੋਤ ਵਹਾ ਜੁਗਤ ਸਾਏ ਸਹਿਕਾਇਆ ਫੇਰ ਪਲਟੀਆ। ਸੋ ਇਸ ਪ੍ਰਕਾਰ ਸਿੱਖ ਧਰਮ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਜੋਤ ਸਰੂਪ ਹਨ। ਗੁਰੂ ਸ਼ਬਦ ਦਾ ਜਿਹੜਾ ਢੁਕਵਾਂ ਬਦਲ ਹੈ ਉਹ ਜੋਤ ਹੀ ਹੈ, ਕਿਉਂਕਿ ਸਿੱਖ ਪਰੰਪਰਾ ਦੇ ਵਿੱਚ ਲਗਭਗ ਸਾਰੇ ਵਿਦਵਾਨਾਂ ਨੇ ਗੁਰੂ ਦੇ ਅਰਥ ਹਨੇਰੇ ਵਿੱਚੋਂ ਪ੍ਰਕਾਸ਼ ਕਰਨ ਵਾਲਾ ਕੀਤੇ ਨੇ। ਇਸੇ ਤਰ੍ਹਾਂ ਜੋਤ ਤੋਂ ਭਾਵ ਵੀ ਪ੍ਰਕਾਸ਼ ਹੈ। ਵਿਦਵਾਨਾਂ ਨੇ ਇਹਦੇ ਸੰਬੰਧ ਵਿੱਚ ਬਾਖੂਬੀ ਬਹੁਤ ਕੁਝ ਲਿਖਿਆ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਦਰਜ ਰਾਮਕਲਿਕੀ ਵਾਰ ਹੈ ਉਹਦੇ ਵਿੱਚ ਵੀ ਗੁਰਿਆਈ ਪਰੰਪਰਾ ਦੇ ਜੋਤ ਸਰੂਪ ਬਾਰੇ ਵਿਸਤ੍ਰਿਤ ਸਾਨੂੰ ਵਿਸਤ੍ਰਿਤ ਜਿਹੜੇ ਆ ਵੇਰਵੇ ਮਿਲਦੇ ਆ, ਜਿਹਦੇ ਵਿੱਚ ਸਾਨੂੰ ਸਮਝ ਲੱਗਦੀ ਹੈ ਕਿ ਜਿਹੜਾ ਗੁਰੂ ਸਾਹਿਬਾਨ ਇੱਕ ਜੋਤ ਸੀਗੇ, ਕੇਵਲ ਉਹਨਾਂ ਦਾ ਸਰੀਰ ਵੱਖਰਾ ਸੀ, ਜੋਤ ਜਿਹੜੀ ਗੁਰੂ ਨਾਨਕ ਸਾਹਿਬ ਦੀ ਹੀ ਉਹਨਾਂ ਦੇ ਅੰਦਰ ਵਰਤੀ ਸੀ। ਤੇ ਜਿਹੜੀ ਭੱਟ ਸਾਹਿਬਾਨ ਦੀ ਜਦੋਂ ਗੱਲ ਕਰਦੇ ਹਾਂ, ਭੱਟ ਸਾਹਿਬਾਨ ਨੇ ਵੀ ਬੜੇ ਰੂਪਕ ਤੇ ਦ੍ਰਿਸ਼ਟਾਂਤ ਵਰਤ ਕੇ ਗੁਰੂ ਸਾਹਿਬਾਨ ਦੀ ਵਿਚਲੀ ਜੋਤ ਦੀ ਜਿਹੜੀ ਏਕਤਾ ਦ੍ਰਿੜ ਕਰਵਾਈ ਹੈ। ਇਸ ਤੋਂ ਇਲਾਵਾ ਗੁਰੂ ਜੋਤ ਦੇ ਸੰਬੰਧ ਵਿੱਚ ਭਾਈ ਗੁਰਦਾਸ ਜੀ, ਈਵਨ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਭਾਈ ਨੰਦ ਲਾਲ ਜੀ, ਅਨੇਕ ਮੇਰੇ ਪਰਚੇ ਦੇ ਵਿੱਚ ਦਰਜ ਕੀਤੇ ਗਏ ਰੈਫਰੈਂਸਿਸ ਜਿਹੜੇ ਮੈਂ ਕੋਡ ਕੀਤੇ ਆ, ਉਹ ਉੱਥੋਂ ਸਪਸ਼ਟ ਹੁੰਦਾ ਕਿ ਗੁਰੂ ਜੋਤ ਸਾਰੀ ਇੱਕ ਸੀਗੀ। ਇਨ ਟੋਟਲ ਆਪਾਂ ਇਹਦੇ ਕਹਿ ਸਕਦੇ ਹਾਂ ਕਿ ਜਿਹੜਾ ਗੁਰਿਆਈ ਪਰੰਪਰਾ ਹੈ ਇਸਦੇ ਸਰੂਪ ਨੂੰ ਬਿਆਨ ਕਰਨਾ ਅਕਥ ਨੂੰ ਕਥਨ ਦੇ ਬਰਾਬਰ ਹੈ। ਇਹ ਸਦਾ ਸਥਿਰ ਵਰਤਾਰੇ ਦੇ ਤਿੰਨ ਪੱਖ ਦ੍ਰਿਸ਼ਟੀਗੋਚਰ ਹੁੰਦੇ ਨੇ। ਗੁਰਿਆਈ ਪਰੰਪਰਾ ਦੀ ਜਦੋਂ ਆਪਾਂ ਗੱਲ ਡਿਟੇਲ ਦੇ ਵਿੱਚ ਕਰਦੇ ਹਾਂ ਤਾਂ ਸਾਨੂੰ ਸਮਝ ਲੱਗਦੀ ਹੈ ਕਿ ਗੁਰਿਆਈ ਪਰੰਪਰਾ ਦਾ ਜਿਹੜਾ ਪਸਾਰ ਹੈ ਉਹ ਇੱਕ ਜੋਤ ਦਾ, ਪਹਿਲੀ ਗੱਲ ਇੱਕ ਜੋਤ, ਦੂਸਰੀ ਗੱਲ ਇਹਦਾ ਇੱਕ ਜੁਗਤ ਹੈ। ਗੁਰਿਆਈ ਜਦੋਂ ਜਿਸ ਵੀ ਗੁਰੂ ਸਾਹਿਬਾਨ ਨੂੰ ਪ੍ਰਾਪਤ ਹੁੰਦੀ ਰਹੀ ਉਹਨਾਂ ਨੇ ਇੱਕ ਸਪੈਸੀਫਿਕ ਜੁਗਤ ਜਿਹੜੀ ਹੈ ਉਹ ਅਪਣਾਈ। ਤੀਸਰਾ, ਗੁਰਿਆਈ ਪਰੰਪਰਾ ਦਾ ਜਿਹੜਾ ਸਰੂਪ ਹੈ ਉਹ ਸਦਾ ਥਿਰ ਹੈ, ਭਾਵ ਸਰਬਕਾਲੀ ਹੈ, ਹਰ ਸਮੇਂ ਰਹਿਣ ਵਾਲਾ ਹੈ। ਇਹਨਾਂ ਤਿੰਨਾਂ ਪੱਖਾਂ ਤੋਂ ਸਪਸ਼ਟ ਹੁੰਦਾ ਕਿ ਗੁਰਿਆਈ ਪਰੰਪਰਾ ਨੂੰ ਦੁਨਿਆਵੀ ਪੱਖ ਤੋਂ ਨਹੀਂ ਸਮਝਿਆ ਜਾ ਸਕਦਾ, ਕਿਉਂਕਿ ਦੁਨਿਆਵੀ ਪੱਧਰ ਤੇ ਜਿਹੜੇ ਮਾਪਦੰਡ ਨੇ ਉਹ ਹੋਰ ਨੇ, ਜਦੋਂ ਕਿ ਜਿਹੜੀ ਗੁਰਿਆਈ ਹੈ ਉਹ ਪਿਓਰਲੀ ਅਧਿਆਤਮਕ ਹੈ, ਸਪਿਰਚੁਅਲ ਹੈ। ਇੱਥੇ ਇੱਕ ਗੱਲ ਸਪਸ਼ਟ ਹੈ ਕਿ ਭੱਟ ਸਾਹਿਬਾਨ ਨੇ ਵੀ ਗੁਰੂ ਸਾਹਿਬਾਨ ਵਿੱਚੋਂ ਜਿਹੜੀ ਕਰਤਾਰੀ ਜੋਤ ਦੇ ਦਰਸ਼ਨ ਕੀਤੇ ਸਨ, ਜਿਸ ਕਾਰਨ ਉਹਨਾਂ ਦੀ ਸ਼ਰਧਾ ਕਾਲ ਤੇ ਸਥਾਨ ਦੀਆਂ ਸੀਮਾਵਾਂ ਪਾਰ ਕਰਕੇ ਆਨੰਦ ਵਿੱਚ ਪਹੁੰਚ ਜਾਂਦੀ ਹੈ, ਜਿੱਥੇ ਉਹ ਗੁਰੂ ਅਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਸਮਝਦੇ। ਇਸ ਵਰਤਾਰੇ ਵਿੱਚ ਉਹ ਕਈ ਵਾਰੀ, ਇੱਥੇ ਗੱਲ ਮੜੀ, ਮੈਂ ਸਰੋਤਾਗਣਾਂ ਨੂੰ ਬੇਨਤੀ ਕਰਾਂਗਾ, ਥੋੜ੍ਹਾ ਜਿਹਾ ਮੈਂ ਇਸ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਭੱਟ ਬਾਣੀ ਵਿੱਚੋਂ ਕਈ ਵਾਰੀ ਸਾਨੂੰ ਕੁਸ਼ਚਨਿੰਗ ਹੁੰਦੀ ਆ ਕਿ ਭੱਟ ਸਾਹਿਬਾਨ ਨੇ ਗੁਰੂ ਸਾਹਿਬਾਨ ਨੂੰ ਅਵਤਾਰ ਰੂਪ ਵਿੱਚ ਚਿੱਤਰਿਆ, ਤਾਂ ਉਹ ਕਿਉਂ ਫਿਰ? ਕਿਉਂਕਿ ਅਵਤਾਰ ਨਾਲੋਂ ਵੱਡਾ ਗੁਰੂ, ਤਿੰਨ ਚੀਜ਼ਾਂ ਚੱਲਦੀਆਂ ਸਾਡੇ ਜਦੋਂ ਆਪਾਂ ਰਿਲੀਜੀਅਸ ਸਟੱਡੀਜ਼ ਦਾ ਨੂੰ ਦੇਖਦੇ ਹਾਂ ਤਾਂ ਤਿੰਨ ਸਾਡੇ ਸਾਹਮਣੇ ਗੱਲਾਂ ਆਉਂਦੀਆਂ। ਪਹਿਲਾ ਹੁੰਦਾ ਪ੍ਰੋਫਿਟ ਹੈ, ਦੂਜਾ ਅਵਤਾਰ ਹੈ, ਤੀਜਾ ਗੁਰੂ ਹੈ। ਮੈਂ ਇਹਦੀ ਵਿਆਖਿਆ ਵਿੱਚ ਨਹੀਂ ਪੈਂਦਾ, ਜਸਟ ਬਾਣੀ ਦਾ ਜਿਹੜਾ ਫੁਰਮਾਨ ਹੈ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਉਹ ਗੁਰੂ ਕਿਵੇਂ ਵੱਡੇ ਨੇ, ਪ੍ਰੋਫਿਟ ਤੋਂ ਕਿਵੇਂ ਵੱਡੇ ਨੇ ਤੇ ਜਿਹੜਾ ਅਵਤਾਰ ਤੋਂ ਕਿਵੇਂ ਵੱਡੇ ਨੇ, ਜਦੋਂ ਆਪਾਂ ਉਹ ਗੱਲਾਂ ਕਰਦੇ ਹਾਂ ਤਾਂ ਕਈ ਵਾਰੀ ਵਿਦਵਾਨ ਜਨ ਜਾਂ ਕੋਈ ਪਾਠਕ ਜਾਂ ਕੋਈ ਆਮ ਵਿਅਕਤੀ ਇਹ ਸਵਾਲ ਕਰ ਦਿੰਦਾ ਕਿ ਭੱਟ ਸਾਹਿਬਾਨ ਦੀ ਬਾਣੀ ਵਿੱਚੋਂ ਸਾਨੂੰ ਅਵਤਾਰਾਂ ਬਾਰੇ ਜਿਹੜਾ ਜ਼ਿਕਰ ਮਿਲਦਾ, ਉਹਨਾਂ ਨੂੰ ਭੱਟ ਨੇ ਜਿਹੜੇ ਉਹ ਗੁਰੂ ਨੂੰ ਅਵਤਾਰ ਰੂਪ ਸਮਝ ਕੇ ਉਹਨਾਂ ਦੀ ਜਿਹੜੀ ਆ ਉਪਮਾ ਕਰਦੇ ਨੇ। ਇਸ ਉਪਮਾ ਵਿੱਚੋਂ ਗੁਰੂ ਸਾਹਿਬਾਨ ਨੂੰ ਕਦੇ ਬ੍ਰਹਮਾ, ਕਦੇ ਕ੍ਰਿਸ਼ਨ, ਕਦੇ ਵਿਸ਼ਨ, ਕਦੇ ਮਹੇਸ਼, ਇਹਨਾਂ ਰੂਪਾਂ ਵਿੱਚ ਪ੍ਰਗਟ ਕੀਤਾ ਗਿਆ। ਇੱਥੇ ਮੈਂ ਇਸ ਗੱਲ ਨੂੰ ਸਪਸ਼ਟ ਕਰਨਾ ਚਾਹਾਂਗਾ ਕਿ ਜਿਹੜੇ ਭੱਟ ਸਾਹਿਬਾਨ ਨੇ ਉਹਨਾਂ ਦੁਆਰਾ ਕੀਤੀ ਜਿਹੜੀ ਗੁਰੂ ਉਸਤਤ ਹੈ ਉਹ ਅਕਾਲ ਪੁਰਖ ਦੇ ਵਿਰਾਟ ਰੂਪ ਦੀ ਉਸਤਤ ਹੈ। ਬੜਾ ਜਿਹੜਾ ਵਾਈਡ ਕੰਸੈਪਟ ਹੈ ਉਹਨਾਂ ਨੇ ਲਿਆ ਹੋਇਆ, ਜਿਸ ਵਿੱਚ ਜਿਹੜੇ ਦੇਵੀ ਦੇਵਤੇ ਸਹਿਜਭਾਈ ਆ ਜਾਂਦੇ ਆ, ਕਿਉਂ ਗੁਰੂ ਗੋਬਿੰਦ ਸਿੰਘ ਜੀ ਇਸ ਵਰਥਾ ਜਿਹੜਾ ਉਹ ਬੜਾ ਕਲੀਅਰ ਕਰਦੇ ਆ ਕਿ ਕਹਿੰਦੇ ਕਾਲ ਪੁਰਖ ਕੀ ਦੇਹਮੋ ਕੋਟਿਕ ਬਿਸਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਵਿ ਸਸਕ ਰੋਸ ਦਲੇਸ। ਸੋ ਭੱਟ ਸਾਹਿਬਾਨ ਦਾ ਇੱਕ ਇਹ ਦੂਜਾ ਪੱਖ ਇਹ ਵੀ ਹੈ ਕਿ ਭੱਟ ਸਾਹਿਬਾਨ ਨੇ ਗੁਰੂ ਸਾਹਿਬਾਨ ਨੂੰ ਅਵਤਾਰਵਾਦ ਨਾਲ ਜੋੜਨ ਦਾ ਜਿਹੜਾ ਯਤਨ ਨਹੀਂ ਕੀਤਾ, ਸਗੋਂ ਉਹਨਾਂ ਦੀ ਸੁਰਤ ਜਿਹੜੀ ਹੈ ਉਹ ਗੁਰੂ ਸਾਹਿਬਾਨ ਦੇ ਦੈਵੀ ਨਾਦ ਨੂੰ ਛੁੰਦੀ ਹੋਈ ਮਿੱਥ ਦਾ ਰੂਪ ਧਾਰਨ ਕਰਦੀ ਹੈ। ਇਹਦੇ ਪ੍ਰਸੰਗ ਵਿੱਚ ਬੜੇ ਵਿਦਵਾਨਾਂ ਨੇ ਚੀਜ਼ਾਂ ਕੀਤੀਆਂ ਲਿਖੀਆਂ,
मिथ की चीज है, किवें मिथ जी है रिलिजन के एंटर होंगी है, जो रिलिजन के एंटर होंगी है मिथ तो वह प्योर फॉर्म उनकी बन जाती है। सो भट्ट साहिबान ने जोड़े वह जरा मिथ न आधार बना के गुरु साहब की जी उसत करते हैं। सो इस लिहाज न जरा गुरियाई परंपरा का सिलसिला यह भाई गुरदास श्री गुरु गोबिंद सिंह जी भाई नंद लाल जी इन्होंने बाखूबी जरा इन बयान किया किवें जी एक जोत है गुरु नानक की जोत ही दस गुरु साहबान के विचरती हुई किवें अंत न गुरु ग्रंथ साहब के स्थापित होंगी है। मैं भाई नंद लाल जी को कोट करके अगली अपनी गल शुरू करदा। भाई नंद लाल जी जी गुरियाई परंपरा की निशानदेही करते हुए कहते हैं कि जोत जोगत अते काया अधीन गुरु के तीन रूप ने, पहला जोत है, दूजी जोगत है, तीजी काया। इस गल थोड़ा जा अंडरस्टैंड करना बनता कि निर्गुण रूप के परमात्मा, परमात्मा का एक स्वरूप निर्गुण रूप है जिदी जिन्हों आप गुरु नानक साहब जो कह रहे हैं जोत रूप हरे आप गुरु नानक कहायो। दूसरा सरगुण स्वरूप है जिदे गुरु रूप जरा प्रगट हों। तीसरा शब्द रूप है जिन्हों आप गुरु ग्रंथ का रूप वजो जानते हैं जरा कि अच्छा मेन थीप है पेपर का। भाई नंद लाल जी बख्शिश करते कहते तीन रूप है मोहे के सुनहो नंद चित लाए निर्गुण सरगुण गुर शब्द है कहे तोहे समझाए। कहते गुरु गोबिंद सिंह महाराज जड़े आ अपने मुखारबिंद तो उचारते हैं कहते तीन रूप है मोहे के मेरे तीन रूप ने सुनो नंद चित लाए। हे भाई नंद लाल जी अपना चित ला के ध्यान एकाग्र करके तुसी सुनना करो केड़े केड़े तीन रूप ने। कहते निर्गुण सारगुण गुर शब्द है कहे तोहे समझाए। हे भाई नंद लाल मैं तेनू कह के समझा रहा कि जे तीन रूप ने वो पहला रूप है निर्गुण, दूजा रूप है सरगुण, तीजा रूप है गुर शब्द। सो एक रूप ते हो गुण ते परे नेत नेत जे निगम उचारे उचरे। सो यह जरा पूरा एक शब्द है भाई साहब का इन्दे जो आप इनू लैके इनकी व्याख्या समझते हैं तो तीन रूप की जी गल की उन्होंने निर्गुण सरगुण दो रूप तो असी समझ ले। पहला निर्गुण स्वरूप समझ लिया कि आप नारायण कला धार जग मह परवर हो परमेश्वर जरा वो निर्गुण स्वरूप हो के सरगुण स्वरूप जो आता गुरु नानक के रूप में तो वह निर्गुण जो सरगुण स्वरूप धारदा तो सरगुण स्वरूप धारदा होया किवें शब्द के अपने आप को ट्रांसफॉर्म करता वो अज का जरा सा मेन थीम है। एक गल बड़ी स्पष्ट है कि सिख धर्म जरा शब्द है इसन गुरु का दर्जा प्राप्त क्योंकि शब्द गुरु सुरत धुन चेला जी आप गुरु नानक साहब के प्रवचन पढ़ते सुनते हैं। बेशक शब्द न गुरु रूप में श्री गुरु गोबिंद सिंह जी ने गुरियाई दे के जरा वह संस्थाई रूप बख्शिश किया परंतु शब्द की गुरु रूप वजों स्थापना श्री गुरु नानक देव जी ने आप कर दिती सी। जदों गुरु साहब पहला मैं बेनती की है कि यह उचारत करते हैं कि शब्द गुरु सुरत धुन चेला कि गुरु ही शब्द है जिहड़ी साड़ी सुरत है वह चेला है जिहड़ी सुरत की धुनी है वह चेला है। सिख धर्म विच शब्द नूं खसम की बाणी भी कह के बढ़िया गया जिन्हों आप जो आप पढ़ते हैं कि जरा बाणी है वह खसम रूप है। इत्थे एक जिक्र योग गल कि गुरबाणी और बाणी दोनों शब्द के अर्थों में ही आए ने भावें आप गुरबाणी कह लिए जा बाणी कह लिए दोनों का अर्थ सेम ही है। गुरु नानक देव जी ने जदों वेई नदी तो पिछों वेई नदी चो प्रवेश किया मैं मुड़ विच गल की सी साखी सानू बहुत यह प्रोमिनेंट साखी है सानू मिलती है गुरदान साखियों के विच तां उस तो पिछों जरा गुरु साहब ने शब्द का प्रवाह चलाया उस प्रवाह नू उन्हां दे नौ उत्तराधिकारियों ने निरंतर जारी रखिया जरा गुरबाणी के रूप में अज साडे कोल विराजमान है। शब्द का स्वरूप जानन लई असी भावें मेरे को समा इन्ना नहीं कि मैं शब्द की पूरी डिटेल दे विच गल कर सका जस्ट पेपर दे विच मैं दस्या होया कि शब्द दे मैं इहदी पिठ भूमि वजो शब्द के अर्थ परिभाषा इहदे व्याकरणक रूप सारे डिस्कस किए आ। जब जड़ी वड्डी गल है वह ये है भी सानू इतों जरा पता चलता है कि जरा शब्द का वर्तारा है ये निरोल अध्यात्मक है
शब्द का वर्तारा दुनियावी नहीं हैगा, यह बौद्धिक भी नहीं हैगा। आपां बुद्धि नाल शब्द के वर्तारे नूं समझ नहीं सकते, क्योंकि शब्द दे तुसी ये देखो कि शब्द की बड़ी अपार शक्ति है। शब्द के विच शब्द के अंतर्गत जन्म साखियां दे विचों सानूं पता चलता कि जदों जदों गुरु नानक साहब कितने अपनी उदासियां ते जदों जदों कितने गए ने, उन्होंने शब्द शक्ति नाल अनेक व्यक्तियों का जरा पार उतारा किया। इस प्रथाए सब तो जी प्रथम मुढ़ली साखी है वह सज्जन वाली है, भाई सज्जन वाली। सज्जन ठग असी अज तक उन्हों कहना छड़िया नहीं, क्यों भावे वह ठग तो ही छड़ के सज्जन बन भी गया सी, चलो मतलब जिवें परंपरा भी चलता आ रहा। भाई सज्जन वाली साखी तो सानू यह मतलब बड़ा सुंदर व्याख्यान है जन्म साखियों के। मैं साखी कोट की हुई है वो मैं इतने नहीं हूँ गल कर रहा, जस इन्नी कु बेनती है कि शब्द जदों गुरु साहब अपने मुखार बिंद तो उच्चारण करते हैं तो वह किवें लाइफ जी ट्रांसफॉर्म होती है बंदे की, वह वर्तारा जिहड़ा वर्तदा उस तो सानू पता चलता कि इहदे अंदर शब्द के अंदर किन्नी शक्ति है। गुरु साहब जिहड़े वर्त रहे ने वह शब्द राही वर्त रहे ने। गुरु नानक देव जी के जिहड़े अगे नौ उत्तराधिकारी होए उन्होंने भी शब्द राही जरा टाइम टू टाइम जड़े अपने सिख संगत का उधार किया। सिख धर्म एक गल बड़ी स्पष्ट है कि सिख धर्म अकाल पुरख गुरु और शब्द जिन्हों शब्द कह रहा मैं एक दूजे के पूरक नहीं, एक दूजे के पूरक नहीं सगों एक ही रूप हैं, जिन्हों भाई नंद लाल जी ने कोट किया निर्गुण सरगुण गुर शब्द है वह इको इको रूप ने। वह अड अड नहीं करके अपन निखेड़ के नहीं देख सकते उन्होंने। अकाल पुरख ही शब्द रूप है, बाणी भी शब्द रूप है, ते गुरु भी शब्द रूप है। इस करके गुरु ग्रंथ साहब विच पारब्रह्म जड़ा अपने आप नूं गुरु विच समा के शब्द गुरु का वर्तारा वर्ताउंदा है वह आपां समझदे हां गुरमह आप समोए शब्द वर्ताया। जदों आपां इह बाणी दी तुक पढ़ते हाँ तां सानूं स्पष्ट हुंदा कि गुरु जिहड़ा परमात्मा आप गुरु विच वरत के जिहड़ा शब्द राही जिहड़ी कल्याण करदा मनुख दी। सो इस शब्द गुरु दी जिहड़ी गल है इहनू बहुत खुल के भट बाणी ने मतलब भट बाणी दे विच सानू इह प्रवचन मिलदे ने कि किवें भट साहिबान ने शब्द नू जिहड़ा गुरु दे समानार्थी रख करके इहनू किवें प्रकाशवान किया। शब्द दा जिहड़ा सिधांत है भट्ट साहिबान अनुसार प्योरली रहस्यवादी है, मिस्टिकल है, जिस अधीन जिहड़े गुरु है वह शब्द है जिहड़ा गुरु का दर्जा रखता है। सो गुरबाणी अंदर शब्द की व्याख्या कई वर अर्थां विच होई है। प्रमुख रूप विच शब्द नूं इलाही सद वजों जिहड़ा वह गुरबाणी विच पेश किया गया, जिवें पिछोह राती सदड़ा नाम खसम का लेह खेमे छत्र सराय चे दिसन रथ पीड़े जिनी तेरा नाम ध्याया तिनको साध मिले। सो गुरु जोत है जिहड़ी इह सदीवी है जिसनूं भट्ट साहिब चारे जुगां विच विचरती होए प्रवान करदे ने। सो दस गुरु साहिबां दी जिहड़ी एकता तां ही सिद्ध हो सकदी है जे करके आपां शब्द नूं गुरु मन्नीए, क्योंकि उहनां दे विच जिहड़ा वर्तारा वरत रिहा है उह शब्द राही वरत रिहा, बाणी राही वरत रिहा है। सारे गुरु साहिबान दीआं जिहड़ीआं देहां ने शरीर ने वह इंटायरली वख वख ने, पर उन्हां विच दी जिहड़ी जोत है वह शब्द राही जो प्रगट हो रही है, वह ज्ञान राही प्रगट हो रही है, वह इको है। इका बाणी एक गुर इको शब्द विचार है। गुरु अमरदास जी अनुसार गुर शब्द है जिहड़ा वह गुरु तो ही प्रगट हुंदा, किसी होर थां टिकदा नहीं। कहिंदे ने गुर का शब्द गुर था टिका होर था प्रगट न होए। सो इस प्रकार श्री गुरु नानक देव जी तो लैके श्री गुरु गोबिंद सिंह तक चलिया गुरियाई का जिहड़ा वर्तारा अंत शब्द गुरु की स्थापती वजों जरा समाप्त हुंदा। इस समुचे वर्तारे अंदर जिहड़ा शब्द गुरु है इहदी ही परंपरा जिहड़ी वह चलती आई है। गुरु गोबिंद सिंह महाराज ने शब्द नूं गुरियाई दे के शख्सी गुरु की होंद सदा लई खत्म कर दित्ती सी। जिक्र योग है कि गुरु नानक देव जी के समय तो ही गुरु जोत नूं प्रधानता रही है। गुरु नानक देव जी ने बाकी नौ उत्तराधिकारियां ने भी शब्द बाणी गुरबाणी अते बचन आदि नूं गुरु दे तुल ही दर्शाया। इस प्रकार
ਆਪਾਂ ਜੇ ਗੁਰੂ ਸ਼ਬਦ ਨੂੰ ਦੇ ਸਿਲਸਿਲੇ ਨੂੰ ਇਹਦੀ ਇਹਦੀ ਯਾਤਰਾ ਨੂੰ ਵਿਚਾਰੀਏ ਗੌਰ ਨਾਲ ਇਹਦੀ ਸਟੱਡੀ ਕਰੀਏ ਤਾਂ ਸਾਡੇ ਸਾਹਮਣੇ ਤਿੰਨ ਰੂਪ ਜਿਹੜੇ ਮੂਰਤੀਮਾਨ ਹੁੰਦੇ ਆ ਸ਼ਬਦ ਦੇ ਸ਼ਬਦ ਗੁਰੂ ਦੇ ਉਹ ਕਿਹੜੇ ਕਿਹੜੇ ਨੇ ਪਹਿਲਾ ਪੋਥੀ ਰੂਪ ਦੂਸਰਾ ਆਦਿ ਗ੍ਰੰਥ ਤੇ ਤੀਸਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਭਾਵੇਂ ਇੱਕੋ ਪੱਖ ਦੇ ਵੱਖ ਪੱਖ ਦਾ ਹੀ ਇਹ ਵਿਸਤਾਰ ਹੈ ਪਰੰਤੂ ਫਿਰ ਵੀ ਸਮਝਣਾ ਜ਼ਰੂਰੀ ਹੈ ਪਹਿਲਾਂ ਮੈਂ ਬੇਨਤੀ ਕੀਤੀ ਹੈ ਪੋਥੀ ਪੋਥੀ ਰੂਪ ਦੇ ਵਿੱਚ ਆਪਾਂ ਜਦੋਂ ਦੇਖਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਉਦਾਸੀਆਂ ਤੇ ਜਾਂਦੇ ਆ ਤਾਂ ਜਿਹਨੂੰ ਉਦੋਂ ਜਿੱਥੇ ਜਿੱਥੇ ਵੀ ਉਹ ਬਾਣੀ ਉਚਾਰਨ ਕਰਦੇ ਆ ਤੇ ਉਹ ਆਪਣੇ ਹੱਥੀਂ ਆਪ ਲਿਖ ਲੈਂਦੇ ਸੀਗੇ ਜਿਹਨੂੰ ਭਾਈ ਗੁਰਦਾਸ ਜੀ ਜਿਵੇਂ ਸਾਨੂੰ ਇਸ ਬਾਰੇ ਦੱਸਦੇ ਆ ਕਿ ਆਸਾ ਹੱਥ ਕਿਤਾਬ ਕੱਛ ਜਦੋਂ ਗੁਰੂ ਨਾਨਕ ਸਾਹਿਬ ਦੇ ਹੱਥ ਚ ਇੱਕ ਆਸਾ ਡੰਡਾ ਹੁੰਦਾ ਸੀ ਕਿਤਾਬ ਕੱਛ ਮਾਰੀ ਹੁੰਦੀ ਸੀ ਉਹ ਆਪਣੀ ਜਿਹੜੀ ਬਾਣੀ ਆ ਆਪ ਲਿਖ ਲੈਂਦੇ ਸੀਗੇ ਸੋ ਕਿਤਾਬ ਤੋਂ ਭਾਵ ਹੈ ਵੀ ਕੁਛ ਲਿਖ ਕੇ ਕੁਛ ਪੰਨਿਆਂ ਤੇ ਲਿਖ ਕੇ ਬੀੜਿਆ ਹੋਇਆ ਬੰਨਿਆ ਹੋਇਆ ਬਾਇੰਡ ਕੀਤਾ ਹੋਇਆ ਤਾਂ ਉਹ ਕਿਤਾਬ ਰੂਪ ਜਦੋਂ ਸਾਹਮਣੇ ਆਉਂਦੀ ਹੈ ਤਾਂ ਬਾਅਦ ਵਿੱਚ ਆਪਣੀ ਲਾਈਫ ਦੇ ਲਾਸਟ ਸਟੇਜ ਦੇ ਉੱਤੇ ਗੁਰੂ ਨਾਨਕ ਸਾਹਿਬ ਜਿਹੜੇ ਨੇ ਉਹ ਕਰਤਾਰਪੁਰ ਜਦੋਂ ਟਿਕਾ ਕਰਦੇ ਆ ਤਾਂ ਉੱਥੇ ਕਹਿੰਦੇ ਆਪਣੀ ਬਾਣੀ ਦੀ ਪੋਥੀਆਂ ਦੇ ਉਤਾਰੇ ਵੀ ਕਰਾਉਂਦੇ ਆ ਸੋ ਪੋਥੀ ਸੀ ਜਿਹੜੀ ਉਹ ਪਹਿਲਾ ਸਟੇਜ ਪਹਿਲੀ ਸਟੇਜ ਸਾਨੂੰ ਹਿਸਟੋਰੀਕਲੀ ਮਿਲਦੀ ਹੈ ਪਤਾ ਚੱਲਦਾ ਕਿ ਪੋਥੀ ਦਾ ਜਿਹੜਾ ਪ੍ਰਵਾਹ ਚੱਲਿਆ ਉਹ ਗੁਰਿਆਈ ਵੇਲੇ ਪੋਥੀ ਵੀ ਦਿੱਤੀ ਜਾਂਦੀ ਸੀ ਪੰਜ ਪੈਸੇ ਨਾਰੀਅਲ ਤੇ ਪੋਥੀ ਵੀ ਦਿੱਤੀ ਜਾਂਦੀ ਸੀ ਉਹ ਪੋਥੀ ਅੱਗੇ ਟ੍ਰਾਂਸਫਰ ਹੁੰਦੀ ਰਹੀ ਪੰਜਵੇਂ ਪਾਤਸ਼ਾਹ ਤੱਕ ਸੋ ਪੋਥੀ ਹੈ ਜਿਹੜੀ ਉਹਦੇ ਉਹਦੇ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਸ਼ਾਮਿਲ ਸੀਗੀ ਭਾਵ ਕਿ ਉਹ ਬਾਣੀ ਸ਼ਾਮਿਲ ਸੀ ਇਸੇ ਲਈ ਪੋਥੀ ਨੂੰ ਪਰਮੇਸ਼ਰ ਦਾ ਜਿਹੜਾ ਨਿਵਾਸ ਸਥਾਨ ਵੀ ਗੁਰਬਾਣੀ ਦੇ ਵਿੱਚ ਦੱਸਿਆ ਪੋਥੀ ਪਰਮੇਸ਼ਰ ਕਾ ਥਾਨ ਸਾਧ ਸੰਗ ਗਾਵੇ ਗੁਣ ਗੋਬਿੰਦ ਪੂਰਨ ਬ੍ਰਹਮ ਗਿਆਨ ਜਿਹੜਾ ਸ਼ਬਦ ਗੁਰੂ ਦਾ ਦੂਜਾ ਸਫ਼ਰ ਹੈ ਦੂਜਾ ਪੜਾਅ ਹੈ ਉਹ ਹੈ ਪੋਥੀ ਤੋਂ ਆਰੰਭ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਮਿਲਣਾ ਗੁਰੂ ਗ੍ਰੰਥ ਸਾਹਿਬ ਦਾ ਸੰਪਾਦਨਾ ਹੁੰਦੀ ਹੈ ਮੈਂ ਉਹਦੀ ਡਿਟੇਲ ਵਿੱਚ ਨਹੀਂ ਜਾਂਦਾ ਸ੍ਰੀ ਗੁਰੂ ਅਰਜਨ ਦੇਵ ਜੀ ਭਾਈ ਗੁਰਦਾਸ ਜੀ ਨੂੰ ਲਿਖਾਰੀ ਰੱਖ ਕੇ ਕਿਵੇਂ ਪੋਥੀ ਤੋਂ ਜਿਹੜਾ ਆਦਿ ਗ੍ਰੰਥ ਤਿਆਰ ਕਰਦੇ ਆ ਪੋਥੀ ਸਾਹਿਬ ਦਾ ਇਹ ਜਿਹੜਾ ਰੂਪ ਹੈ ਪੰਜਵੇਂ ਪਾਤਸ਼ਾਹ ਤੱਕ ਬੇਸ਼ੱਕ ਚੱਲਿਆ ਪਰੰਤੂ ਆਦਿ ਗ੍ਰੰਥ ਦੀ ਸੰਪਾਦਨਾ ਵੇਲੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪੋਥੀ ਨੂੰ ਹੀ ਮੁੱਖ ਸਰੋਤ ਵਜੋਂ ਵਰਤ ਕੇ ਬਾਅਦ ਵਿੱਚ ਗ੍ਰੰਥ ਸਾਹਿਬ ਦਾ ਜਿਹੜਾ ਨਾਮ ਹੈ ਉਹ ਜਿਹੜਾ ਆਦਿ ਗ੍ਰੰਥ ਜਾਂ ਆਦਿ ਬੀੜ ਹੈ ਜਿਹੜਾ ਉਹ ਪ੍ਰਚਲਿਤ ਹੋਇਆ ਸੋ ਸ਼ਬਦ ਗੁਰੂ ਦੇ ਅਧਿਆਤਮਕ ਸਫ਼ਰ ਵਿੱਚ ਆਦਿ ਬੀੜ ਦਾ ਸੰਪਾਦਨ ਹੈ ਜਿਹੜਾ ਉਹ ਦੂਜਾ ਪੜਾਅ ਹੈ ਸੈਕਿੰਡ ਫੇਜ਼ ਹੈ ਜਿਹੜੀ ਸੰਪਾਦਨਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇੱਥੇ ਕਿਹਾ ਵੀ ਇਹ ਦੱਸਣਾ ਜ਼ਰੂਰੀ ਹੈ ਕਿ ਆਦਿ ਗ੍ਰੰਥ ਦੀ ਸੰਪਾਦਨਾ ਨੇ ਹੀ ਸ਼ਬਦ ਦੀ ਗੁਰੂ ਵਜੋਂ ਸਥਾਪਤੀ ਵਿੱਚ ਅਹਿਮ ਰੋਲ ਅਦਾ ਕੀਤਾ ਕਿਉਂਕਿ ਜੇਕਰ ਸੰਪਾਦਨਾ ਨਾ ਹੁੰਦੀ ਪੋਥੀ ਸਰੂਪ ਹੀ ਰਹਿੰਦੇ ਤਾਂ ਉਹ ਗੁਰੂ ਵਜੋਂ ਸਥਾਪਿਤ ਫਿਜ਼ੀਕਲੀ ਨਹੀਂ ਹੋ ਸਕਦੇ ਸੀਗੇ ਸੋ ਤੀਸਰਾ ਜਿਹੜਾ ਪੜਾਅ ਹੈ ਗ੍ਰੰਥ ਸਾਹਿਬ ਦਾ ਜਾਂ ਸ਼ਬਦ ਗੁਰੂ ਦੇ ਸਫ਼ਰ ਦਾ ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਗੁਰੂ ਪਿਆਰੇ ਖਾਲਸਾ ਜੀ ਇਹ ਕਹਿਣ ਵਿੱਚ ਕੋਈ ਵੀ ਅਤਕਥ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਸ਼ਬਦ ਤੋਂ ਸ਼ਬਦ ਗੁਰੂ ਤੱਕ ਦੀ ਯਾਤਰਾ ਸ਼ਬਦ ਤੋਂ ਸ਼ਬਦ ਗੁਰੂ ਤੱਕ ਦੀ ਯਾਤਰਾ ਹੈ ਇਤਿਹਾਸਕ ਤੌਰ ਤੇ ਸ਼ਬਦ ਗੁਰੂ ਦੇ ਅੰਤਰਮ ਰੂਪ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਨਾਲ ਨਿਵਾਜਿਆ ਜਾ ਰਿਹਾ ਆਪਾਂ ਬਹੁਤ ਹੀ ਸ਼ਰਧਾ ਭਾਵਨਾ ਨਾਲ ਗ੍ਰੰਥ ਸਾਹਿਬ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਕੇ ਸਤਿਕਾਰਦੇ ਹਾਂ ਨਿਵਾਜਦੇ ਹਾਂ ਇਹ ਜਿਹੜਾ ਗ੍ਰੰਥ ਸ਼ਬਦ ਗੁਰੂ ਦਾ ਜਾਗਤ ਜੋਤ ਜਹਰਾ ਜਹੂਰ ਸਰੂਪ ਹੈ ਗ੍ਰੰਥ ਸਾਹਿਬ ਨੇ ਜਿਹੜੇ ਉਹ ਸ਼ਬਦ ਗੁਰੂ ਦਾ ਜਾਗਤ ਜੋਤ ਜਹਰਾ ਜਹੂਰ ਸਰੂਪ ਹੈ ਖਾਲਸਾ ਪੰਥ ਵੱਲੋਂ ਕੀਤੀ ਜਾਂਦੀ ਨਿੱਤ ਦੀ ਅਰਦਾਸ ਵਿੱਚ ਗੁਰੂ ਗ੍ਰੰਥ ਨੂੰ ਦਸਾਂ ਪਾਤਸ਼ਾਹ ਦੀ ਜੋਤ ਕਹਿ ਕੇ ਆਪਾਂ ਯਾਦ ਕਰਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਜਿੱਥੇ ਆਤਮਕ ਸਰੂਪ ਦੀ ਸੰਗਿਆ ਦਿੱਤੀ ਜਾਂਦੀ ਆ ਉੱਥੇ ਨਾਲ ਹੀ ਪ੍ਰਗਟ ਗੁਰਾਂ ਕੀ ਦੇਹ ਦੀ ਭਾਵਨਾ ਵੀ ਸਾਡੇ ਅੰਦਰ ਵਿਦਮਾਨ ਹੈ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਮਿਲਣ ਤੋਂ ਪਹਿਲਾਂ ਵੀ ਆਦਿ ਬੀੜ ਦਾ ਸਤਿਕਾਰ ਸ਼ਬਦ ਗੁਰੂ ਵਾਂਗ ਹੀ ਕੀਤਾ ਜਾਂਦਾ ਰਿਹਾ ਹੈ ਜੇ ਆਪਾਂ ਹਿਸਟੋਰੀਕਲੀ ਦੇਖੀਏ ਤਾਂ ਜਦੋਂ ਗੁਰੂ ਅਰਜਨ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਸੰਪੂਰਨ ਕਰਵਾਉਣ ਦੇ ਪ੍ਰਕਾਸ਼ ਹੁੰਦਾ ਦਰਬਾਰ ਸਾਹਿਬ ਦੇ ਵਿੱਚ ਤਾਂ ਰਾਤ ਨੂੰ ਜਦੋਂ ਸੁੱਖ ਆਸਣ ਹੁੰਦਾ ਤੇ ਮਹਾਰਾਜ ਅਸੀਂ ਸਾਰੇ ਜਾਣਦੇ ਹਾਂ ਆਪ ਆਪਣਾ ਆਸਣ ਤੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਜਿਹੜੇ ਬਿਰਾਜਮਾਨ ਕਰਾਉਂਦੇ ਆ ਤੇ ਆਪ ਖੁਦ ਹੇਠਾਂ ਜਿਹੜੇ ਆ ਉਹ ਆਪ ਬਿਰਾਜਮਾਨ ਹੁੰਦੇ ਆ ਇਸ ਕਰਕੇ ਸਾਨੂੰ ਇਤਿਹਾਸਕ ਤੌਰ ਤੇ ਵੀ ਇਹੋ ਜਿਹੇ ਸਾਖੀਆਂ ਤੋਂ ਪਤਾ ਚੱਲਦਾ ਕਿ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਿਕਾਰ ਹੈ ਉਹ ਆਪ ਪਹਿਲਾਂ ਕਿਉਂਕਿ ਪਹਿਲਾਂ ਬੇਨਤੀ ਕੀਤੀ ਸੀ ਕਿ ਗੁਰੂ ਜੀਵਨ ਦੇ ਦੋ ਪੱਖ ਨੇ ਬਾਣੀ ਤੇ ਅਮਲ ਅਮਲ ਰਾਹੀਂ ਜਦੋਂ ਆਪਾਂ ਦੇਖਦੇ ਹਾਂ ਗੁਰੂ ਸਾਹਿਬ ਨੇ ਆਪ ਅਮਲ ਕਰਕੇ ਦਿਖਾਇਆ ਸਾਨੂੰ ਤਾਂ ਅਸੀਂ ਉਸ ਅਮਲ ਦੇ ਵਿੱਚੋਂ ਸਿੱਖਿਆ ਲੈਂਦੇ ਹਾਂ ਅਦਰਵਾਈਜ਼ ਵੀ ਜਿਹੜਾ ਗੁਰੂ ਸਾਹਿਬ ਨੂੰ
ग्रंथ ਨੂੰ ਗੁਰੂ ਮੰਨਣ ਦਾ ਉਪਦੇਸ਼ ਇੱਥੋਂ ਵੀ ਮਿਲਦਾ ਕਿ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹਾ ਸੇਵਕ ਜਨ ਮਾਨਾ ਪਰ ਤਾਖੇ ਗੁਰੂ ਨਿਸਤਾਰੇ ਤੋਂ ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਰਚਨਾਵਾਂ ਵਿੱਚ ਜਿਹੜਾ ਸ਼ਬਦ ਗੁਰੂ ਦੇ ਕਾਫੀ ਵਡਿਆਈ ਕੀਤੀ ਆ ਕਿਵੇਂ ਸ਼ਬਦ ਦਾ ਜਿਹੜਾ ਗੁਰੂ ਰੂਪ ਵਿੱਚ ਪ੍ਰਗਟ ਹੁੰਦਾ ਉਹ ਵਰਤਾਰਾ ਕਿਵੇਂ ਵਰਤਦਾ ਇਨ ਡਿਟੇਲ ਭਾਈ ਗੁਰਦਾਸ ਜੀ ਵਾਰਾਂ ਵਿੱਚੋਂ ਸਾਨੂੰ ਪਤਾ ਚੱਲਦਾ ਗੁਰਬਾਣੀ ਅਨੁਸਾਰ ਸ਼ਬਦ ਨੂੰ ਤਿੰਨ ਪ੍ਰਤੀ ਵਰਤਾਰਾ ਜਿਹੜਾ ਮੰਨਿਆ ਜਾਂਦਾ ਥ੍ਰੀ ਸਟੇਜਿਸ ਨੇ ਸ਼ਬਦ ਦੀਆਂ ਪਹਿਲਾ ਜਿਹੜੀ ਸਟੇਜ ਹੈ ਦੈਟ ਇਜ਼ ਸ਼ਬਦ ਪਾਰ ਬ੍ਰਹਮ ਹੈ ਦੂਸਰੀ ਸ਼ਬਦ ਗੁਰੂ ਹੈ ਗੁਰੂ ਪਰਮਾਤਮਾ ਰੂਪ ਹੋ ਕੇ ਆਪਣੀ ਜੋਤ ਪਸਾਰਦਾ ਹਾਂਜੀ ਸਰ ਸੋਰੀ ਤੁਹਾਨੂੰ ਮੈਂ ਇੰਟਰਪਟ ਕਰ ਰਿਹਾ ਆਪਣਾ ਟਾਈਮ ਵੀ ਹੋ ਰਿਹਾ ਤੇ ਸੋ ਮੈਂ ਤੁਹਾਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਜਿਹੜੀਆਂ ਮੇਨ ਤੁਹਾਡੀਆਂ ਐਸਟੈਬਲਿਸ਼ਮੈਂਟਸ ਨੇ ਹਨਾ ਇਨਸਾਈਟਸ ਨੇ ਆਪਾਂ ਡਿਸਕਸ ਕਰੀਏ ਫਿਰ ਕਿਉਂਕਿ ਬਾਅਦ ਚ ਕੁਛ ਸਟੂਡੈਂਟਸ ਕੁਛ ਫੈਕਲਟੀ ਮੈਂਬਰ ਤੁਹਾਡੇ ਨਾਲ ਆਪਣੇ ਸਵਾਲ ਦਾ ਵਿਚਾਰ ਤੰਦਰਾ ਵੀ ਕਰਨ ਜੀ ਸਰ ਜੀ ਸਰ ਮੈਂ ਬਸ ਆਪਣੀ ਗੱਲ ਨੂੰ ਕੰਕਲੂਡ ਕਰਦਾ ਜਸਟ ਬੇਨਤੀ ਇਹ ਹੈ ਕਿ ਸ਼ਬਦ ਗੁਰੂ ਨੂੰ ਜਦੋਂ ਗੁਰੂ ਰੂਪ ਵਜੋਂ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਹਜ਼ੂਰ 1708 ਵਿੱਚ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਰਸਮੀ ਤੌਰ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦਿੰਦੇ ਆ ਤਾਂ ਉਸ ਟਾਈਮ ਦੀਆਂ ਜਿਹੜੀਆਂ ਲਿਖਤਾਂ ਨੇ ਸਾਡੇ ਕੋਲ ਬਹੁਤ ਐਸੇ ਗੁਰਮੁਖੀ ਸਰੋਤ ਨੇ ਜਿਨ੍ਹਾਂ ਤੋਂ ਸਾਨੂੰ ਪਤਾ ਚੱਲਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜੀ ਗੁਰਿਆਈ ਆ ਉਹ ਬਖਸ਼ਿਸ਼ ਹੋਈ ਇਹਦੇ ਨਾਲ ਨਾਲ ਜਿਹੜੀ ਗੱਲ ਹੈ ਗੁਰਬੜਾ ਸਪਾਸ਼ਾਹੀ ਦਸਵੀਂ ਗੁਰਬੜਾ ਸਪਾਸ਼ਾਹੀ ਛੇਵੀਂ ਸ੍ਰੀ ਗੁਰੂ ਸੋਭਾ ਸ੍ਰੀ ਗੁਰੂ ਪੰਥ ਪ੍ਰਕਾਸ਼ ਜਾਂ ਫਿਰ ਬੰਸਾਵਲੀ ਜਾਮਾ ਭੱਟ ਪਈਆਂ ਇਹ ਅਨੇਕ ਇਹੋ ਜਿਹੇ ਸੋਰਸ ਨੇ ਜਿਹੜੇ ਸਾਨੂੰ ਦੱਸਦੇ ਆ ਤੇ ਕਿ ਸ਼ਬਦ ਗੁਰੂ ਨੂੰ ਗੁਰਿਆਈ ਜਿਹੜੀ ਹੈ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਜ਼ੂਰ ਵੱਲੋਂ ਦਿੱਤੀ ਗਈ ਇਹਦੇ ਨਾਲ ਜਿਹੜੀ ਮੇਨ ਸਟ੍ਰੈਸ ਜਿਹੜਾ ਮੇਰਾ ਹੈਗਾ ਇਸ ਨੁਕਤੇ ਤੇ ਉਹ ਇਹ ਹੈ ਕਿ ਗੁਰਿਆਈ ਕੇਵਲ ਗ੍ਰੰਥ ਨੂੰ ਨਹੀਂ ਦਿੱਤੀ ਗਈ ਗ੍ਰੰਥ ਪੰਥ ਨੂੰ ਨਾਲ ਹੀ ਜਿਹੜੀ ਗੁਰਿਆਈ ਦਾ ਸਿਲਸਿਲਾ ਚੱਲਦਾ ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਗੁਰਿਆਈ ਪਰੰਪਰਾ ਦੇ ਤਿੰਨ ਜਿਹੜੇ ਪੱਖ ਨੇ ਜੋਤ ਜੁਗਤ ਤੇ ਕਾਇਆ ਜਿਹੜੀ ਕਾਇਆ ਉਹ ਪੰਥ ਦੇ ਵਿੱਚ ਵਿਚਰੀ ਹੈ ਪੰਥ ਦੇ ਵਿੱਚ ਦੀ ਹੁੰਦੀ ਹੋਈ ਜਿਹੜੀ ਹੈ ਉਹ ਅੱਜ ਸਾਡੇ ਸਾਹਮਣੇ ਖਾਲਸਾ ਪੰਥ ਦੇ ਪ੍ਰਸੰਗ ਵਿੱਚ ਜਾਂ ਨਿਰਮਲ ਪੰਥ ਜਾਂ ਤੀਸਰ ਪੰਥ ਦੀ ਜਦੋਂ ਭਾਈ ਗੁਰਦਾਸ ਵਾਲੇ ਨਾਲ ਆਪਾਂ ਗੱਲ ਕਰਦੇ ਹਾਂ ਉਹ ਸਾਡੇ ਸਾਹਮਣੇ ਆਉਂਦੀ ਆ ਇਹ ਗੱਲ ਨੂੰ ਕਿਉਂ ਨਹੀਂ ਪ੍ਰਚਾਰਿਆ ਗਿਆ ਜਾਂ ਕਿਉਂ ਉਹਲੇ ਰੱਖਿਆ ਗਿਆ ਹੁਣ ਤੱਕ ਸਾਡੇ ਪਾਸੋਂ ਇਹ ਇੱਕ ਕੁਸ਼ਚਨੇਬਲ ਗੱਲ ਹੈ ਕਿਉਂਕਿ ਬਹੁਤੀ ਵਾਰ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਤੱਕ ਹੀ ਸੀਮਿਤ ਹੁੰਦੇ ਹਾਂ ਪੰਥ ਗੁਰੂ ਦੀ ਗੱਲ ਸਾਡੇ ਵਿੱਚ ਤੁਰਦੀ ਹੀ ਨਹੀਂ ਇਹਦੇ ਕੀ ਕਾਰਨ ਨੇ ਸਾਨੂੰ ਤਲਾਸ਼ਣੇ ਪੈਣਗੇ ਤਾਂ ਜੋ ਅਸੀਂ ਪੰਥ ਤੋਂ ਅਗਵਾਈ ਲੈ ਸਕੀਏ ਕਿਉਂਕਿ ਗ੍ਰੰਥ ਦੇ ਪੰਥ ਦੇ ਤਾਬਿਆਂ ਗ੍ਰੰਥ ਗੁਰੂ ਹੈ ਜੇ ਪੰਥ ਨਹੀਂ ਹੋਊਗਾ ਤੇ ਗ੍ਰੰਥ ਨੂੰ ਵੀ ਕੋਈ ਨਹੀਂ ਮੰਨੂਗਾ ਤਾਂ ਜੇ ਪੰਥ ਹੈ ਤੇ ਗ੍ਰੰਥ ਹੈ ਇਹ ਸਾਡੇ ਹਿਸਟੋਰੀਕਲ ਸੋਰਸਿਸ ਦੱਸ ਰਹੇ ਨੇ ਸੋ ਜਿਹੜਾ ਪੰਥ ਹੈ ਉਹ ਆਪਣੇ ਆਪ ਦੇ ਵਿੱਚ ਕੋਈ ਇੱਕ ਨਹੀਂ ਕਿਉਂਕਿ ਪੰਜਾਂ ਨੂੰ ਪੰਜੀ ਪਰਮੇਸ਼ਰ ਦਾ ਵਿਧਾਨ ਆ ਸਾਡੇ ਅੰਦਰ ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ ਜਿਵੇਂ ਭਾਈ ਗੁਰਦਾਸ ਜੀ ਕਹਿ ਰਹੇ ਨੇ ਉਸ ਲਿਹਾਜ਼ ਨਾਲ ਜਿਹੜਾ ਪੰਥ ਗੁਰਤਾ ਦੀ ਜਿਹੜੀ ਹੈ ਉਹ ਬੜਾ ਸਪਸ਼ਟ ਰੂਪ ਦੇ ਵਿੱਚ ਸਾਰੇ ਜਿਹੜੇ ਹਿਸਟੋਰੀਕਲ ਗੁਰਮੁਖੀ ਸੋਰਸਿਸ ਨੇ ਉਹ ਸਾਨੂੰ ਦੱਸ ਰਹੇ ਨੇ ਤੇ ਇਸ ਲਿਹਾਜ਼ ਨਾਲ ਸਾਨੂੰ ਇਸ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲਦੇ ਹੋਏ ਅੱਜ ਅਸਾਂ ਇਸ ਗੱਲ ਨੂੰ ਬਾਖੂਬੀ ਪ੍ਰਚਾਰਨਾ ਚਾਹੀਦਾ ਕਿ ਗੁਰੂ ਗ੍ਰੰਥ ਦੇ ਨਾਲ ਨਾਲ ਗੁਰੂ ਪੰਥ ਵੀ ਸਾਡਾ ਗੁਰੂ ਹੈ ਸੋ ਇੰਨੀਆਂ ਕੁ ਬੇਨਤੀਆਂ ਜਿਹੀਆਂ ਉਹ ਪ੍ਰਵਾਨ ਕਰਨਾ ਭੁੱਲ ਚੁੱਕ ਦੀ ਖੇਮਾ ਫਤਿਹ ਪ੍ਰਵਾਨ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਸਰ ਬਹੁਤ ਹੀ ਜ਼ਿਆਦਾ ਇਨਸਾਈਟਫੁਲ ਲੈਕਚਰ ਤੁਹਾਡਾ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਔਰ ਮੈਨੂੰ ਲੱਗਦਾ ਹਾਲੇ ਕਾਫੀ ਕੁਛ ਤੁਹਾਡੇ ਪਰਚੇ ਵਿੱਚ ਸੀ ਜਿਹੜਾ ਹੋਰ ਵੀ ਡਿਸਕਸ ਹੋ ਸਕਦਾ ਸੀ ਲੇਕਿਨ ਟਾਈਮ ਦੇ ਪਾਬੰਦੀ ਕਰਕੇ ਅਸੀਂ ਉਨੀਆਂ ਡਿਟੇਲਸ ਦੇ ਵਿੱਚ ਨਹੀਂ ਜਾ ਸਕੇ ਤੇ ਜਿਵੇਂ ਤੁਸੀਂ ਪਹਿਲੇ ਜ਼ਿਕਰ ਕੀਤਾ ਸੀ ਕਿ ਤੁਸੀਂ ਈਮੇਲ ਭੇਜ ਦਿਓਗੇ ਆਈ ਥਿੰਕ ਵੀ ਵਿਲ ਹਾਈਲੀ ਐਪਰੀਸ਼ੀਏਟ ਦੈਟ ਬਿਕਾਜ਼ ਦੈਨ ਫਾਈਨਲੀ ਸ਼ੋਰ ਮੈਮ ਆਈ ਵਿਲ ਡੈਫੀਨਿਟਲੀ ਸੈਂਡ ਯੂ ਥੈਂਕ ਯੂ ਸੋ ਮਚ ਤੇ ਤਾਂ ਕਿ ਅਸੀਂ ਉਹਨੂੰ ਪੜ੍ਹ ਸਕੀਏ ਤੇ ਅੱਗੋਂ ਵੀ ਫਿਰ ਅਸੀਂ ਥੋੜਾ ਵਿਚਾਰ ਵਟਾਂਦਰਾ ਕਰ ਸਕੀਏ ਜੀ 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 ਮੈਮ ਥੈਂਕ ਯੂ ਸੋ ਮਚ ਐਂਡ ਇਫ ਯੂ ਪਰਮਿਟ ਨਾਓ ਕੈਨ ਆਈ ਟੇਕ ਸਮ ਕੁਐਸਚਨਸ ਜੀ ਮੈਮ ਜੀ ਸ਼ੋਰ ਪਹਿਲਾ ਕੁਐਸਚਨ ਹੈ ਖੁਸ਼ਬੂ ਕੌਰ ਛਾਬੜਾ ਦਾ ਤੇ ਜਿਸ ਤਰ੍ਹਾਂ ਤੁਸੀਂ ਡਿਸਟਿੰਕਸ਼ਨ ਦੱਸੀ ਸਾਨੂੰ ਐਜੂਕੇਟ ਕੀਤਾ ਕਿ ਸ਼ਬਦ ਨਹੀਂ ਸ਼ਬਦ ਹੈ ਜੀ ਇਸ ਤਰ੍ਹਾਂ ਹੋ ਸਕਦਾ ਕੁਛ ਹੋਰ ਵੀ ਵਰਡਸ ਹੋਣ ਜਿਹੜੇ ਅਸੀਂ ਠੀਕ ਉਚਾਰਨ ਨਹੀਂ ਕਰ ਰਹੇ ਹਾਂ ਜੀ ਬੱਚੇ ਪੁੱਛਦੇ ਨੇ ਕਿ
ਇਹ ਤੁਸੀਂ ਸਾਨੂੰ ਐਜੂਕੇਟ ਕੀਤਾ ਹੈ ਤੇ ਬਾਕੀ ਗੁਰਬਾਣੀ ਉਚਾਰਨ ਸਮੇਂ ਅਸੀਂ ਕਿਸ ਬੇਸ ਤੇ ਆਧਾਰਿਤ ਕਰਕੇ ਅਸੀਂ ਉਹ ਪ੍ਰੋਨੰਸੀਏਸ਼ਨ ਕਰੀਏ ਗੁਰਬਾਣੀ ਦੀ ਬਹੁਤ ਅੱਛਾ ਕੁਐਸਚਨ ਹੈ ਜੀ ਮੈਮ ਇਹਦੇ ਪਥਾਏ ਸਾਨੂੰ ਗੁਰਬਾਣੀ ਵਿੱਚੋਂ ਇਨਸਾਈਟ ਮਿਲਦੀ ਆ ਅੱਖਰ ਲਿਖੇ ਸਹੀ ਗਾਵਾ ਅਵਰ ਨਾ ਜਾਣਾ ਬਾਣੀ ਜਿਵੇਂ ਬਾਣੀ ਲਿਖੀ ਹੋਈ ਆ ਅੱਖਰ ਜਿਵੇਂ ਲਿਖੇ ਹੋਏ ਨੇ ਉਵੇਂ ਹੀ ਸਾਨੂੰ ਗਾਉਣੇ ਚਾਹੀਦੇ ਆ ਉਵੇਂ ਹੀ ਸਾਨੂੰ ਪੜ੍ਹਨੇ ਚਾਹੀਦੇ ਆ ਉਸ ਤੋਂ ਇਲਾਵਾ ਜਿਹੜੇ ਆਪਾਂ ਅੱਜ ਕੱਲ੍ਹ ਰੁਝਾਨ ਚੱਲ ਗਿਆ ਵੀ ਬਾਣੀ ਬਾਣੀ ਦਾ ਉਚਾਰਨ ਕਰਨ ਸਮੇਂ ਬਿੰਦੀਆਂ ਲਾਓ ਬਿੰਦੀ ਲਾ ਕੇ ਉਚਾਰਨ ਕਰੋ ਉਹ ਮੈਂ ਕਿਸੇ ਕੰਟਰੋਵਰਸੀ 'ਚ ਨਹੀਂ ਪੈਂਦਾ ਜਸਟ ਬਾਣੀ ਨੂੰ ਜਦੋਂ ਆਪਾਂ ਆਧਾਰ ਮਨਾ ਲਿਆ ਇਸ ਤੋਂ ਇਲਾਵਾ ਬਾਣੀ ਨੂੰ ਜੇ ਸੈਕੰਡਰੀ ਫਾਰਮ ਦੇ ਵਿੱਚ ਆਪਾਂ ਅਕੈਡੈਮਿਕਲੀ ਦੇਖੀਏ ਤਾਂ ਅਕੈਡੈਮਿਕਲੀ ਸਾਨੂੰ ਪਤਾ ਚੱਲਦਾ ਕਿ ਹਰਮੈਨੇਟਿਕਸ ਸਬਜੈਕਟ ਹੈ ਸ਼ਾਇਦ ਬੱਚਿਆਂ ਨੂੰ ਇੱਥੇ ਵੀ ਤੁਹਾਡੇ ਕਾਲਜ ਦੇ ਵਿੱਚ ਪੜ੍ਹਾਇਆ ਜਾਂਦਾ ਹੋਵੇ ਇਹਦੇ ਸੰਬੰਧ ਵਿੱਚ ਹਰਮੈਨੇਟਿਕਸ ਬੇਸਿਕਲੀ ਟੈਕਸ ਨਾਲ ਡੀਲ ਕਰਦਾ ਰਿਲੀਜੀਅਸ ਟੈਕਸਟ ਨੇ ਜਿਹੜੇ ਧਾਰਮਿਕ ਪਾਠ ਨੇ ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਹੈ ਚਾਹੇ ਕੁਰਾਨ ਹੈ ਬਾਈਬਲ ਹੈ ਕੋਈ ਵੀ ਹੋਵੇ ਉਹਨਾਂ ਨੂੰ ਡੀਲ ਕਰਦਾ ਰਿਲੀਜੀਅਸ ਟੈਕਸਟ ਨਾਲ ਤਾਂ ਉਹ ਕਹਿੰਦੇ ਆ ਵੀ ਹਰਮੈਨੇਟਿਕਸ ਦਾ ਮੰਨਣਾ ਇਹ ਹੈ ਕਿ ਜਿਵੇਂ ਟੈਕਸਟ ਲਿਖਿਆ ਹੋਇਆ ਉਵੇਂ ਹੀ ਪੜ੍ਹਨਾ ਚਾਹੀਦਾ ਸੋ ਇਸ ਲਿਹਾਜ਼ ਨਾਲ ਇਹਦਾ ਕੋਈ ਬਹੁਤਾ ਹੋਣੀ ਜੇ ਅਸੀਂ ਸੁਚੇਤ ਹੋ ਕੇ ਥੋੜਾ ਜਿਹਾ ਇਹਨੂੰ ਬਾਣੀ ਨੂੰ ਪੜ੍ਹਾਂਗੇ ਤਾਂ ਅਲੱਗ ਮਾਤਰਾ ਜਿਹੜੀਆਂ ਲਿਖੀਆਂ ਮਹਾਰਾਜ ਨੇ ਫਜ਼ੂਲ ਨਹੀਂ ਲਿਖੀਆਂ ਆਪਾਂ ਗੁਰੂ ਅਰਜਨ ਪਾਤਸ਼ਾਹ ਤੋਂ ਜ਼ਿਆਦਾ ਸਿਆਣੇ ਨਹੀਂ ਆਈ ਥਿੰਕ ਉਹਨਾਂ ਨੇ ਜੇ ਲਿਖੀਆਂ ਤਾਂ ਇਹਦਾ ਕੋਈ ਮੋਟਿਵ ਹੋਊਗਾ ਜਿਵੇਂ ਮੈਂ ਥੋੜਾ ਜਿਹਾ ਜੇ ਕੁਸਚਨ ਕਰਨ ਵਾਲੇ ਬੀਬਾ ਜੀ ਨੂੰ ਸ਼ੌਕ ਹੈ ਤਾਂ ਮੈਂ ਜਸਟ ਇੱਕ ਉਚਾਰਨ ਕਰਕੇ ਦਿਖਾਉਣਾ ਤੁਹਾਨੂੰ ਮੂਲ ਮੰਤਰ ਦਾ ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਪੰ ਗੁਰਪ੍ਰਸਾਦ ਹੁਣ ਦੇਖੋ ਇਹਦੇ ਵਿੱਚ ਮਾਤਰਾਵਾਂ ਸਾਰੀਆਂ ਮੈਂ ਲਾ ਕੇ ਮੂਲ ਮੰਤਰ ਦਾ ਉਚਾਰਨ ਕੀਤਾ ਆਪਾਂ ਬਹੁਤੀ ਵਾਰ ਮਤਲਬ ਜਿਵੇਂ ਅੱਗੇ ਸਲੋਕ ਹੈ ਆ ਦੇ ਸੱਚੋ ਜੁਗਾ ਦੇ ਸੱਚੋ ਹੈ ਪੀ ਸੱਚੋ ਨਾਨਕ ਹੋਸੀ ਪੀ ਸੱਚੋ ਇਹ ਮਤਲਬ ਸਿਹਾਰੀ ਔਂਕੜ ਆਪਾਂ ਲਾ ਕੇ ਚੱਲਦੇ ਹਾਂ ਫਿਰ ਵੀ ਜੇ ਤੁਹਾਨੂੰ ਇਹਦੇ ਬੱਚਿਆਂ ਨੂੰ ਜਾਂ ਹੋਰ ਤੁਹਾਡੇ ਟੀਮ ਮੈਂਬਰਸ ਨੂੰ ਜੇ ਇਹਦੇ ਦਿਲਚਸਪੀ ਹੋਈ ਇਸ ਵਿਸ਼ੇ ਦੇ ਉੱਤੇ ਤਾਂ ਮੈਂ ਰੈਫਰੈਂਸ ਦੇ ਸਕਦਾ ਸਾਡੇ ਡਿਪਾਰਟਮੈਂਟ ਦੇ ਡਾਕਟਰ ਗੁਰਮੇਲ ਸਿੰਘ ਨੇ ਉਹਨਾਂ ਦੀ ਬੜਾ ਡੀਪ ਸਟੱਡੀ ਹੈ ਉਚਾਰਨ ਦੇ ਮਸਲੇ ਦੇ ਉੱਤੇ ਤੁਸੀਂ ਉਹਨਾਂ ਦਾ ਇੱਕ ਲੈਕਚਰ ਕਰਵਾ ਸਕਦੇ ਹੋ ਮੈਂ ਉਹਨਾਂ ਦਾ ਜਿਹੜੀ ਡਿਟੇਲਸ ਨੇ ਕੰਟੈਕਟ ਡਿਟੇਲਸ ਉਹ ਆਪ ਜੀ ਨਾਲ ਸਾਂਝੀਆਂ ਕਰ ਦਾਂਗਾ ਥੈਂਕ ਯੂ ਸੋ ਮਚ ਨੈਕਸਟ ਕੁਐਸਚਨ ਇਜ਼ ਫਰੋਮ ਸਤਜੋਤ ਕੌਰ ਤੇ ਉਹ ਪੁੱਛਦੇ ਨੇ ਕਿ ਇਜ਼ ਦ ਜੋਤ ਡਿਫਰੈਂਟ ਫਰੋਮ ਦ ਸੋਲ ਸਪਿਰਿਟ ਇਨਸਾਈਡ ਦ ਹਿਊਮਨ ਬਾਡੀ ਆਫ ਗੁਰੂ ਸਾਹਿਬਾਨ ਐਜ਼ ਇਨ ਦ ਕੇਸ ਆਫ ਮੋਰਟਲਸ ਅਨਲੈਸ ਵਨ ਲੀਵਸ ਦ ਵਰਲਡ ਦੇ ਕੈਨੋਟ ਐਂਟਰ ਦ ਨੈਕਸਟ ਫਾਰਮ whereas immortal case is different ye guruan di gal te ho raha hai assi mortals te ek wari sa khatam honge tai saadi bahar niklegi sohi haan ji haan ji e bada interesting question hai वैसे ਤਾਂ ਬੜਾ ਇਹ ਕੰਪਲੈਕਸ ਹੈ ਬੜਾ ਡੀਪ ਦੀ ਜਿਹੜੀ ਸਟੱਡੀ ਆ ਉਹ ਹੁੰਦੀ ਹੈ ਇਹਦੇ ਤੇ ਬੜੇ ਜਿਉਂ ਜਦੋਂ ਸਾਡੇ ਕੋਲ ਸਿਧਾਂਤ ਹੈ ਇੱਕ ਗੁਰਬਾਣੀ ਉਸ ਏਡੀਅਮ ਨੂੰ ਮੰਨ ਰਹੀ ਆ ਪਰ ਪ੍ਰਵਾਨ ਨਹੀਂ ਕਰ ਰਹੀ ਮਤਲਬ ਪ੍ਰਵਾਨ ਨਹੀਂ ਕਰ ਰਹੀ ਜਿਸ ਨੂੰ ਉਹਦਾ ਉਲੇਖ ਦੇ ਰਹੀ ਹੈ ਜਿਵੇਂ 84 ਲੱਖ ਜੋਨ ਉਪਾਈ ਇਸ ਮਾਨੁੱਖ ਦੀ ਮਾਨੁੱਖ ਕੋ ਦੀ ਵਡਿਆਈ 84 ਲੱਖ ਜੋਨ ਉਪਾਈ 84 ਲੱਖ ਜੂਨਾਂ ਦਾ ਜਿਹੜਾ ਏਡੀਅਮ ਹੈ ਉਹ ਹੋਰ ਧਰਮਾਂ ਦੇ ਵਿੱਚ ਖਾਸ ਕਰ ਵੈਦਿਕ ਧਰਮ ਦੇ ਵਿੱਚ ਹੈਗਾ ਵੀ 84 ਲੱਖ ਜੂਨ ਬੰਦਾ ਭੁਗਤਦਾ 83 ਲੱਖ 99,999 ਜੂਨਾਂ ਭੁਗਤ ਕੇ ਜਿਹੜਾ ਉਹ ਮਨੁੱਖਾਂ ਦੇ ਹੀ ਮਿਲਦੀ ਆ ਤਾਂ ਉਸ ਲਿਹਾਜ਼ ਨਾਲ ਗੁਰੂ ਸਾਹਿਬ ਕਹਿ ਰਹੇ ਨੇ ਵੀ ਮਨੁੱਖ ਦੇ ਅੰਦਰ ਰੱਬੀ ਜੋਤ ਹੈ ਜਿਵੇਂ ਕਬੀਰ ਸਾਹਿਬ ਕਹਿੰਦੇ ਕਹੋ ਕਬੀਰ ਇਹੋ ਰਾਮ ਕੀ ਅੰਸ਼ ਰਾਮ ਦੀ ਪਰਮਾਤਮਾ ਦੀ ਅੰਸ਼ ਹਾਂ ਅਸੀਂ ਤਾਂ ਅੰਸ਼ ਆ ਜਿਹੜਾ ਉਹ ਅੰਸ਼ੀ ਵਿੱਚ ਮਿਲਦੀ ਅੰਸ਼ੀ ਵਿੱਚ ਮਿਲਦੀ ਹੁੰਦੀ ਆ ਆਤਮਾ ਪਰਾਤਮਾ ਇੱਕੋ ਕਰ ਹੈ ਜਿਹਨੂੰ ਗੁਰਬਾਣੀ ਦੇ ਵਿੱਚ ਵੀ ਕਿਹਾ ਦੂਜੇ ਬੰਦੇ ਕਹਿੰਦੇ ਸਭ ਮਹਿ ਜੋਤ ਜੋਤ ਹੈ ਸੋਏ ਜਿਹੜਾ ਜੋਤ ਦਾ ਕੰਸੈਪਟ ਆ ਸਰੀਰ ਸਾਡਾ ਖਤਮ ਹੋ ਜਾਂਦਾ ਸਰੀਰ ਸਾਡਾ ਬਿਨਸੰਹਾਰ ਹੈ ਪਰੰਤੂ ਜਿਹੜੀ ਜੋਤ ਜਾਂ ਆਤਮਾ ਆਤਮਕ ਸਰੂਪ ਹੈ ਉਹ ਸਾਡਾ ਸਥਿਰ ਰਹਿੰਦਾ ਉਹ ਸਿਰਫ ਅਸੀਂ ਲੋਕ ਵੀ ਗੁਰੂ ਸਾਹਿਬਾਨ ਦੀ ਜਿਹੜੀ ਸਿਰਫ ਉਹਨਾਂ ਨੇ ਕਾਇਆ ਇੱਕ ਮੈਂ ਐਗਜੈਂਪਲ ਵਜੋਂ ਕਹਿ ਰਿਹਾ ਆਪਾਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ ਮਾਫ਼ ਕਰਨਾ ਪਰ ਜਦੋਂ ਆਪਾਂ ਕਹਿੰਦੇ ਜੋਤ ਆਹ ਜੁਗਤ ਸਾਏ ਸਹਿਕਾਇਆ ਫੇਰ ਪਲਟੀ ਹੈ ਕਾਇਆ ਪਲਟੀ ਸੀ ਗੁਰੂ ਸਾਹਿਬ ਨੇ ਕਾਇਆ ਪਲਟੀ ਸੀ ਇਸ ਤਰ੍ਹਾਂ ਮਨੁੱਖੀ ਹੋਣੀ ਵੀ ਏਦਾਂ ਹੀ ਹੈ ਇੱਕ ਐਗਜਾਮਪਲ ਹੈ ਜਸਟ ਨਾ ਉਹਦੇ ਬਾਣੀ ਨਾਲ ਮੈਂ ਫਿਰ ਬੇਨਤੀ ਕਰਾਂ ਕੋਈ ਰਿਲੇਟ ਨਹੀਂ ਕਰ ਰਿਹਾ ਇਹ ਸਮਝਣ ਮਾਤਰ ਹੈ ਵੀ ਮਨੁੱਖੀ ਜਿਹੜਾ ਜੋਤ ਜਿਹਨੂੰ ਆਪਾਂ ਕਹਿ ਰਹੇ ਹਾਂ ਸਭ ਮਹਿ ਜੋਤ ਜੋਤ ਹੈ ਸੋਏ ਤਿਸ ਕਦਾ ਚਾਨਣ ਸਭ ਮਹਿ ਚਾਨਣ ਹੋਏ
ਉਹ ਜਿਹੜਾ ਕਨਸੈਪਟ ਹੈ ਉਹ ਸਾਡੀ ਜੋਤ ਹੈ ਜਿਹੜੇ ਸਾਡੇ ਅੰਦਰ ਜਿਹਨੂੰ ਆਤਮਾ ਕਹਿ ਰਹੇ ਹਾਂ ਆਤਮਾ ਸਰੀਰ ਰੂਪੀ ਚੋਲਾ ਬਦਲਦੀ ਹੈ ਟਰਾਂਸਫਰ ਹੁੰਦਾ ਇਹ ਅੱਗੇ ਨੈਕਸਟ ਉਹ ਚ ਪਰੰਤੂ ਜਿਹੜੀ ਜੋਤ ਹੈ ਜਿੰਨਾ ਚਿਰ ਇਹ ਪਰਮਾਤਮਾ ਨਾਲ ਨਹੀਂ ਮਿਲਦੀ ਆਤਮਾ ਪਰਮਾਤਮਾ ਨਾਲ ਨਹੀਂ ਮਿਲਦੀ ਇਹ ਮਨੁੱਖ ਦਾ ਜਿਹੜਾ ਗੇੜ ਹੈ ਇਹ ਬਣਿਆ ਰਹਿੰਦਾ ਜੋ ਮੈਂ ਸਮਝਦਾ ਜੀ ਥੈਂਕ ਯੂ ਸਰ ਅਗਲਾ ਸਵਾਲ ਕਮਲਜੀਤ ਕੌਰ ਦਾ ਆਈ ਥਿੰਕ ਸਾਡੇ ਸੀਨੀਅਰ ਫੈਕਲਟੀ ਮੈਂਬਰ ਨੇ ਉਹ ਇੱਕ ਸਟੂਡੈਂਟ ਵੀ ਹੈ ਕਮਲਜੀਤ ਦੈਟ ਇਜ਼ ਵਾਈ ਆਈ ਵਾਸ ਨਾਟ ਸ਼ੋਰ ਇਜ਼ ਦੇਅਰ ਐਨੀ ਰਿਸਰਚ ਔਨ ਵਾਈ ਗੁਰਗੱਦੀ ਇਜ਼ ਨਾਟ ਗਿਵਨ ਟੂ ਐਨੀ ਸਿੱਖ ਮਹਿਲ ਵੈਰੀ ਇੰਟਰਸਟਿੰਗ ਕੋਈ ਰਿਸਰਚ ਐਸ ਸੱਚ ਨਹੀਂ ਮਿਲਦੀ ਇਹਦੇ ਉੱਤੇ ਮੇਰੀ ਮਤਲਬ ਮੈਂ ਨਾ ਕਹਾਂ ਨਹੀਂ ਮਿਲਦੀ ਮਤਲਬ ਮੇਰੇ ਦੇਖਣ ਦੇ ਵਿੱਚ ਨਹੀਂ ਆਇਆ ਤੱਕ ਜਦੋਂ ਕਿ ਮੈਂ ਆਪਣਾ PhD ਥੀਸਿਸ ਕਰ ਰਿਹਾ ਸੀਗਾ ਉਦੋਂ ਵੀ ਕੁਛ ਨਹੀਂ ਆਇਆ ਤੇ ਬਾਅਦ ਵਿੱਚ ਨਿਰੰਤਰ ਮੈਂ ਇਸ ਟੌਪਿਕ ਨਾਲ ਇਸ ਸਬਜੈਕਟ ਨਾਲ ਜੁੜਿਆ ਹੋਇਆ ਮੇਰੇ ਦੇਖਣ ਵਿੱਚ ਨਹੀਂ ਆਇਆ ਪਰੰਤੂ ਇਹਦਾ ਇੱਕ ਮਤਲਬ ਜਿਹੜਾ ਸਪੈਸੀਫਿਕ ਆਨਸਰ ਹੈ ਟੂ ਦਿਸ ਕੁਸ਼ਚਨ ਦੈਟ ਇਜ਼ ਕਿ ਦਾਤ ਜੋਤ ਖਸਮ ਹੈ ਵਡਿਆਈ ਪਹਿਲਾਂ ਬੇਨਤੀ ਕੀਤੀ ਸੀ ਭਾਈ ਗੁਰਦਾਸ ਜੀ ਲਿਖ ਰਹੇ ਨੇ ਵੀ ਜੋਤ ਦੀ ਜਿਹੜੀ ਦਾਤ ਹੈ ਮਿਲਦੀ ਰਹੀ ਹੈ ਗੁਰੂ ਸਾਹਿਬਾਨ ਨੂੰ ਉਹ ਪਰਮਾਤਮਾ ਦੀ ਆਪਣੀ ਖੁਸ਼ੀ ਅਨੁਸਾਰ ਮਿਲਦੀ ਰਹੀ ਆ ਪਹਿਲੀ ਗੱਲ ਉਹ ਖੁਸ਼ੀ ਫਿਰ ਦੂਸਰੀ ਗੱਲ ਜਦੋਂ ਆਪਾਂ ਜਦੋਂ ਆਪਾਂ ਜੈਂਡਰ ਇਸ਼ੂ ਖੜਾ ਕਰਦੇ ਹਾਂ ਫੈਮਨਿਜ਼ਮ ਦਾ ਟਾਈਮ ਅੱਜ ਤਾਂ ਜੈਂਡਰ ਇਸ਼ੂਸ ਬੜੇ ਖੜੇ ਹੁੰਦੇ ਆ ਸਾਡੀ ਸੁਸਾਇਟੀ ਦੇ ਵਿੱਚ ਜੈਂਡਰ ਇਸ਼ੂ ਦੀ ਕੋਈ ਗੱਲ ਹੀ ਨਹੀਂ ਹੈਗੀ ਗੁਰਬਾਣੀ ਦੇ ਵਿੱਚ ਸਾਰੀ ਬਾਣੀ ਮਹਾਰਾਜ ਨੇ ਇਸਤਰੀ ਸਰੂਪ ਹੋ ਕੇ ਬਿਆਨ ਕੀਤੀ ਆ ਉਚਾਰੀ ਹੈ ਤਾਂ ਮਹਾਰਾਜ ਸਾਰਿਆਂ ਨੂੰ ਇਸ ਯੁੱਗ ਮੈਂ ਸਭ ਪੁਰਖ ਹੈ ਸੋਰੀ ਮੈਂ ਸ਼ਾਇਦ ਗਲਤ ਉਚਾਰਨ ਕਰ ਰਿਹਾ ਤੁਕਦਾ ਉਹਦਾ ਭਾਵ ਇਹ ਆ ਵੀ ਸਾਰੇ ਸੰਸਾਰ ਦੇ ਵਿੱਚ ਸਾਰੇ ਆ ਇਸਤਰੀਆਂ ਹੀ ਨੇ ਪੁਰਖ ਪਰਮਾਤਮਾ ਹੀ ਹੈ ਇੱਕ ਐਸੇ ਪ੍ਰਵਚਨ ਸਾਨੂੰ ਮਿਲਦੇ ਆ ਸੋ ਉਸ ਲਿਹਾਜ਼ ਨਾਲ ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਮਹਾਰਾਜ ਨੇ ਕਿਸੇ ਇਸਤਰੀ ਜਾਮੇ ਨੂੰ ਜਿਹੜਾ ਗੁਰਿਆਈ ਦੀ ਬਖਸ਼ਿਸ਼ ਨਹੀਂ ਕੀਤੀ ਇਹ ਧੁਰੋਂ ਮਤਲਬ ਮਹਾਰਾਜ ਦਾ ਇਹ ਸੀ ਜੁਗਤ ਸੀਗੇ ਜੁਗਤ ਦਾ ਹਿੱਸਾ ਸੀਗਾ ਇਹ ਜਿਹਨੂੰ ਆਪਾਂ ਕਹਿ ਰਹੇ ਹਾਂ ਵੀ ਜੋਤ ਆਹ ਜੁਗਤ ਸਾਏ ਜੁਗਤੀ ਦਾ ਇੱਕ ਹਿੱਸਾ ਸੀਗਾ ਗੁਰੂ ਸਾਹਿਬਾਨ ਨੇ ਜਿਹੜਾ ਇਹ ਜੋਤ ਦਾ ਵਰਤਾਰਾ ਵਰਤਾਇਆ ਜੀ ਥੈਂਕ ਯੂ ਜੀ ਡਾਕਟਰ ਮਾਧੁਰੀ ਸੁਖੀਜਾ ਅਗੇਨ ਫੈਕਲਟੀ ਮੈਂਬਰ ਫਰੋਮ ਆਰ ਕਾਲਜ ਸ਼ੀ ਸੇਜ਼ ਗੁਰੂ ਨਾਨਕ ਜੀਸ ਆਈਡੀਆਜ਼ ਡਰਾ ਅਪੋਨ ਬੋਥ ਹਿੰਦੂ ਐਂਡ ਇਸਲਾਮਿਕ ਥੋਟ ਸੋ ਕੈਨ ਯੂ ਪਲੀਜ਼ ਗਿਵ ਸਮ ਐਗਜ਼ਾਮਪਲਸ ਗੁਰੂ ਨਾਨਕ ਸਾਹਿਬ ਦੇ ਜਿਹੜੇ ਵਰਤਾਰਾ ਵਰਤਿਆ ਉਹਨਾਂ ਲਈ ਪਹਿਲੀ ਗੱਲ ਤਾਂ ਕੋਈ ਧਰਮ ਦਾ ਮਸਲਾ ਹੀ ਨਹੀਂ ਹੈਗਾ ਜੀ ਹਿੰਦੂ ਕੌਣ ਹੈ ਤੇ ਮੁਸਲਮਾਨ ਕੌਣ ਹੈ ਇਹਦੇ ਸਪਸ਼ਟ ਵੈਰੀ ਫਸਟ ਜਿਹੜਾ ਮਹਾਰਾਜ ਦਾ ਵੇਈ ਨਦੀ ਤੋਂ ਬਾਹਰ ਆਉਣ ਤੋਂ ਬਾਅਦ ਹੋਕਾ ਸੀਗਾ ਦੈਟ ਵਾਜ ਨਾ ਕੋਈ ਹਿੰਦੂ ਨਾ ਮੁਸਲਮਾਨ ਨਾ ਕੋਈ ਹਿੰਦੂ ਆ ਨਾ ਮੁਸਲਮਾਨ ਹੈ ਇਹਦੇ ਪ੍ਰਥਾਏ ਜਦੋਂ ਕਾਜ਼ੀ ਨੇ ਜੇ ਸਾਖੀਆਂ ਸੁਣੀਆਂ ਹੋਣਗੀਆਂ ਮੈਡਮ ਨੇ ਤਾਂ ਆਪਾਂ ਬੜੀਆਂ ਪ੍ਰਚਲਿਤ ਸਾਖੀਆਂ ਰਹੀਆਂ ਵੀ ਇੱਕ ਵਾਰੀ ਕਾਜ਼ੀ ਨੇ ਕਹਿਤਾ ਵੀ ਜੇ ਤੁਸੀਂ ਕਹਿੰਦੇ ਹੋ ਵੀ ਹਿੰਦੂ ਨਹੀਂ ਮੁਸਲਮਾਨ ਨਹੀਂ ਆਓ ਮੇਰੇ ਨਾਲ ਨਮਾਜ਼ ਪੜ੍ਹੋ ਉਹ ਨਮਾਜ਼ ਪੜ੍ਹਨ ਵਾਲੀ ਮਤਲਬ ਜਦੋਂ ਪੜ੍ਹਦੇ ਆ ਤਾਂ ਉਹਦਾ ਮਨ ਆਪਣੀ ਲਵੇਰੀ 'ਚ ਹੁੰਦਾ ਤਾਂ ਉਹਦਾ ਇੱਕਦਮ ਮਨ ਘੋੜੇ ਖਰੀਦਣ 'ਤੇ ਗਿਆ ਹੁੰਦਾ ਮੈਂ ਸਾਖੀ ਦੀ ਡਿਟੇਲ ਵਿੱਚ ਨਹੀਂ ਜਾਂਦਾ ਜਸਟ ਆਪਾਂ ਇੱਕ ਉੱਥੋਂ ਇੱਕ ਸੇਧ ਲੈ ਰਹੇ ਹਾਂ ਤਾਂ ਉਸ ਲਿਹਾਜ਼ ਨਾਲ ਉਹ ਮਹਾਰਾਜ ਨੇ ਹਿੰਦੂ ਮੁਸਲਮਾਨ ਦਾ ਧਰਮਾਂ ਦਾ ਬਖੇੜਾ ਖੜਾ ਹੀ ਨਹੀਂ ਕੀਤਾ ਬੜੇ ਦੇਅਰ ਆਰ ਨੰਬਰ ਆਫ ਰੈਫਰੈਂਸਿਸ ਜਿਹੜੇ ਕਿ ਇਹ ਸਿੱਧ ਕਰਦੇ ਆ ਕਿ ਕੋਈ ਨਾ ਕੋਈ ਹਿੰਦੂ ਆ ਨਾ ਕੋਈ ਮੁਸਲਮਾਨ ਸੋ ਦੂਜੇ ਬੰਨੇ ਹਿੰਦੂ ਕੈਸਾ ਹੋਣਾ ਚਾਹੀਦਾ ਮੁਸਲਮਾਨ ਕੈਸਾ ਹੋਣਾ ਚਾਹੀਦਾ ਉਹ ਉਹਦੇ ਉਸ ਪ੍ਰਸੰਗ ਵਿੱਚ ਵੀ ਸਾਨੂੰ ਗੁਰਬਾਣੀ ਵਿੱਚੋਂ ਹਵਾਲੇ ਮਿਲਦੇ ਆ ਜਿੱਥੋਂ ਅਸੀਂ ਇਹ ਸਮਝ ਸਕਦੇ ਹਾਂ ਕਿ ਗੁਰੂ ਸਾਹਿਬ ਨੇ ਆਪਣੇ ਧਰਮ ਵਿੱਚ ਪਰਪੱਕ ਹੋਣ ਦੀ ਪ੍ਰੇਰਣਾ ਦਿੱਤੀ ਆ ਹਰੇਕ ਇਨਸਾਨ ਨੂੰ ਤੂੰ ਚਾਹੇ ਹਿੰਦੂ ਆ ਤਾਂ ਹਿੰਦੂਆਂ ਵਾਲੇ ਕਰਮ ਕਰ ਮੁਸਲਮਾਨ ਆ ਤਾਂ ਮੁਸਲਮਾਨਾਂ ਵਾਲੇ ਕਰਮ ਜੀ ਥੈਂਕ ਯੂ ਸਰ ਥੈਂਕ ਯੂ ਸੋ ਮਚ ਬਹੁਤ ਹੀ ਅੱਛੇ ਤਰੀਕੇ ਨਾਲ ਤੁਸੀਂ ਜੋ ਵੀ ਫੈਕਲਟੀ ਮੈਂਬਰ ਸੇ ਬੱਚਿਆਂ ਦੇ ਕੁਛ ਸ਼ੰਕੇ ਸੀ ਕੁਛ ਡਾਊਟ ਸੀ ਉਹਨਾਂ ਦੇ ਮਨ ਦੇ ਵਿੱਚ ਤੁਸੀਂ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਮਝਾਇਆ ਕਿਰਨ ਮੈਮ ਇੱਕ ਕੁਐਸਚਨ ਮੈਂ ਵੀ ਲੈ ਸਕਦੀ ਹਾਂ ਪਲੀਜ਼ ਜ਼ਰੂਰ ਲਓ ਗੁਰਸ਼ਰਨ ਸਾਡੇ ਮਿਊਜ਼ਿਕ ਦੇ ਫੈਕਲਟੀ ਮੈਂਬਰ ਹੈ ਮਿਊਜ਼ਿਕ ਡਿਪਾਰਟਮੈਂਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸੋਹਣਾ ਲੈਕਚਰ ਬਹੁਤ ਹੀ ਸੋਹਣਾ ਔਰ ਬਹੁਤ ਹੀ ਅੱਛਾ ਮੈਂ ਬੀਇੰਗ ਅ ਸਟੂਡੈਂਟ ਆਫ ਮਿਊਜ਼ਿਕ ਯੂ ਨੋ ਮੇਰੀ ਇੱਕ ਇਹ ਉਚਾਰਨ ਦੀ ਜੋ ਤੁਸੀਂ ਆਪ ਜੀ ਨੇ ਗੱਲ ਕਹੀ ਸ਼ਬਦ ਔਰ ਸ਼ਬਦ ਕਿਉਂਕਿ ਬਹੁਤ ਸਾਰੇ ਸ਼ਬਦ ਅਸੀਂ ਗਾਉਂਦੇ ਹਾਂ ਜਦੋਂ ਜਿਸ ਤਰ੍ਹਾਂ ਸਤਿਗੁਰ ਆਇਓ ਸ਼ਰਨ ਤੁਹਾਰੀ ਹੈ ਨਾ ਸੋ ਅਸੀਂ ਸਤਿਗੁਰ ਆਇਓ ਸ਼ਰਨ ਤੁਹਾਰੀ ਵੀ ਕਹਿ ਦਿੰਦੇ ਹਾਂ ਤੇ ਇੰਨੇ ਤੇ ਸਤਿਗੁਰ ਆਇਓ ਸ਼ਰਨ ਤੁਹਾਰੀ ਤੇ ਬਹੁਤ
ਮੈਨੂੰ ਇਹਦੇ ਲਈ ਥੋੜਾ ਜਿਹਾ ਚਾਨਣ ਪਾਓ। ਬਹੁਤ ਸਾਰੇ ਇਸ ਤਰ੍ਹਾਂ ਦੇ ਸ਼ਬਦ ਨੇ, ਦੇਹ ਸਿਵਾ ਵਰਮੋਹੇ ਹੈ, ਪਰ ਅਸੀਂ ਕਹਿਣ ਨੂੰ ਦੇਹ ਸ਼ਿਵਾ ਵਰਮੋਹੇ ਹੈ ਕਹਿੰਦੇ ਹਾਂ। ਤੇ ਇਹਨਾਂ ਦੋਨਾਂ ਦੇ ਵਿੱਚ ਅਗਰ ਅਸੀਂ ਕੁਛ ਡਿਫਰੈਂਸ ਹੈ ਤੇ ਇਸ ਤੇ ਜ਼ਰੂਰ ਮੈਨੂੰ ਚਾਨਣ ਪਾਓ। ਬਹੁਤ ਬਹੁਤ ਖੁਸ਼ੀ ਹੋਈ ਮੈਮ ਗੁਰਚਰਨ ਜੀ, ਮੈਨੂੰ ਖੁਸ਼ੀ ਹੋਈ ਵੀ ਇੱਕ ਮਿਊਜ਼ਿਕ ਦਾ ਬੰਦਾ ਕੁਐਸਚਨ ਕਰ ਰਿਹਾ। ਤੇ ਮੈਂ ਥੋੜੀ ਜਾਣਕਾਰੀ ਪਹਿਲਾਂ ਹੀ ਦੱਸਾਂ ਵੀ ਪ੍ਰਿੰਸੀਪਲ ਸੁਖਵੰਤ ਸਿੰਘ ਜਵਾਦੀ ਟਕਸਾਲ ਵਾਲੇ ਜਿਹੜੇ ਕਿ ਅੱਜ ਕੱਲ੍ਹ ਜੰਡਿਆਲੇ, ਤੁਸੀਂ ਨਾਂ ਸੁਣਿਆ ਹੋਣਾ ਉਹਨਾਂ ਦਾ, ਉਹਨਾਂ ਨਾਲ ਮੇਰੇ ਉਹ ਬੜੇ ਬੈਸਟ ਫਰੈਂਡ ਨੇ, ਮਿੱਤਰਤਾ ਹੀ ਹੈ ਮੇਰੀ ਉਹਨਾਂ ਨੂੰ। ਅਸੀਂ ਮੇਰੇ ਮਿੱਤਰ ਨੇ ਹੋਰ ਇੱਕ ਗੁਰਮੇਲ ਸਿੰਘ ਜਿਹਨਾਂ ਦੀ ਮੈਂ ਪਹਿਲਾਂ ਗੱਲ ਕੀਤੀ ਆ, ਅਸੀਂ ਰਲ ਕੇ ਕਈ ਵਾਰੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਮਿਊਜ਼ਿਕ ਦੀ ਫੀਲਡ ਦੇ ਵਿੱਚੋਂ ਤੇ ਤੁਸੀਂ ਇਹ ਇਨੀਸ਼ੀਏਟਿਵ ਲਓ ਕਿ ਜਿਹੜੇ ਰਾਗੀ ਸਿੰਘ ਨੇ ਉਹ ਘੱਟੋ ਘੱਟ ਗਾਉਣ ਲੱਗਿਆਂ ਗੁਰਬਾਣੀ ਨੂੰ ਜਿਹੜਾ ਸ਼ੁੱਧ ਉਚਾਰਨ ਹੈ ਉਹ ਉਹਦਾ ਕੀਤਾ ਜਾਵੇ। ਤਾਂ ਇਸ ਲਿਹਾਜ਼ ਨਾਲ ਜਦੋਂ ਆਪਾਂ, ਇਹ ਗੱਲ ਨਹੀਂ ਹੈ ਕਿ ਆਪਾਂ ਪੜ੍ਹ ਨਹੀਂ ਸਕਦੇ ਉਸ ਤਰ੍ਹਾਂ, ਮੇਰੀ ਬੇਟੀ ਮੈਂ ਥੋੜ੍ਹਾ ਜਿਹਾ ਜਸਟ ਮਤਲਬ ਇੱਕ ਐਗਜ਼ਾਮਪਲ ਵਜੋਂ, ਛੋਟੀ ਹਾਲੇ ਚੌਥੀ ਕਲਾਸ 'ਚ ਆ, ਤਾਂ ਉਹਨੂੰ ਕੀਰਤਨ ਦਾ ਸ਼ੌਕ ਹੈ ਅਤੇ ਇੱਕ ਟੀਚਰ ਲਾਈ ਹੋਈ ਆ, ਉਹਨੂੰ ਘਰ ਆ ਕੇ ਕੀਰਤਨ ਸਿਖਾਉਂਦੀ ਆ। ਉਹ ਜਦੋਂ ਕਈ ਵਾਰੀ ਮੈਂ ਦੇਖਦਾ ਕੋਲ ਬਹਿ ਜਾਂਦਾ, ਉਹ ਬਾਣੀ ਦਾ ਉਚਾਰਨ ਜਦੋਂ ਬਿੰਦੀ ਲਾ ਕੇ ਮੈਡਮ ਕਰਾਉਂਦੇ ਨੇ ਤੇ ਮੈਂ ਟੋਕ ਦਿੰਦਾ, ਤਾਂ ਉਹਨਾਂ ਦਾ ਇੰਟਰਸਟ ਬਣ ਗਿਆ ਤੇ ਉਹ ਮੇਰੇ ਤੋਂ ਹੁਣ ਸੰਥਿਆ ਲੈ ਰਹੇ ਨੇ। ਉਹ ਹੌਲੀ ਹੌਲੀ ਸਲੋਲੀ ਐਂਡ ਗ੍ਰੈਜੁਅਲੀ ਮੈਡਮ ਵੀ ਮਤਲਬ ਬਿੰਦੀ ਰਹਿਤ ਜਿਹੜਾ ਉਚਾਰਨ ਹੈ ਉਹ ਬਾਜੇ ਤੇ ਕਰਨ ਲੱਗ ਗਏ, ਤੇ ਬੇਟੀ ਨੂੰ ਵੀ ਜਪੁਜੀ ਸਾਹਿਬ ਦੀ ਸੰਥਿਆ ਕਰਾਈ ਸੀਗੀ, ਤੇ ਹੁਣ ਅਗਲੀ ਬਾਣੀ ਉਹ ਓਦਾਂ ਹੀ ਮਤਲਬ ਜਿਵੇਂ ਬਾਣੀ ਲਿਖੀ ਹੈ ਬਾਣੀ ਉਵੇਂ ਹੀ ਉਚਾਰਨ ਕਰਕੇ ਮਤਲਬ ਜਾ ਰਹੀ ਹੈ, ਉਹਨੂੰ ਇੱਕ ਸਮਝ ਲੱਗ ਗਈ, ਬੇਸਿਕ ਨੂੰ ਜਿਹੜੀ ਹੈ ਸਮਝ ਲੱਗ ਗਈ। ਤੇ ਸੋ ਇਹ ਗੱਲ ਮੈਂ ਜਿਸ ਤਾਂ ਦੱਸ ਰਿਹਾ ਵੀ ਇੱਕ ਬੱਚਾ ਜੇ ਸਮਝ ਸਕਦਾ, ਅਸੀਂ ਤਾਂ ਵੱਡੇ ਹਾਂ ਸਿਆਣੇ ਹਾਂ, ਅਸੀਂ ਇਸ ਗੱਲ ਨੂੰ ਜੇ ਪ੍ਰੈਕਟਿਸ ਮੇਕਸ ਅ ਮੈਨ ਪਰਫੈਕਟ ਕਹਿੰਦੇ ਆ ਨਾ, ਤਾਂ ਜੇ ਪ੍ਰੈਕਟਿਸ ਕਰਾਂਗੇ ਇਸ ਗੱਲ ਦੀ ਵੀ ਆਪਾਂ ਬਾਣੀ ਦੇ ਜਿਹੜੇ ਉਚਾਰਨ ਹੈ ਬਾਣੀ ਮਾਤਰਾ ਲਾ ਕੇ ਜੇ ਕਰਾਂਗੇ ਤੇ ਪੋਜ਼ਿਟਿਵਲੀ ਸ਼ਿਓਰਲੀ ਇਹ ਹੋ ਸਕਦਾ ਹੈ। ਇਹ ਕਿਉਂਕਿ ਮਹਾਰਾਜ ਨੇ ਬਾਣੀ ਸਾਰੀ ਹੈ ਰਾਗ ਬੱਧ ਲਿਖੀ ਹੈ, ਰਾਗਾਂ ਦੇ ਵਿੱਚ ਲਿਖੀ ਹੈ, ਤੇ ਰਾਗਾਂ ਵਿੱਚ ਲਿਖੀ ਤੇ ਮਹਾਰਾਜ ਆਪ ਗਾਉਂਦੇ ਵੀ ਸੀਗੇ, ਜੇ ਮਹਾਰਾਜ ਗਾ ਸਕਦੇ ਅਸੀਂ ਵੀ ਗਾ ਸਕਦੇ ਆਉਂਦੇ ਸਿੱਖ ਹਾਂ। ਮੇਰੀ ਤਾਂ ਭਾਵਨਾ ਇਹ ਆ ਵੀ ਸਾਨੂੰ ਇਹਦਾ ਇਨੀਸ਼ੀਏਟਿਵ ਲੈਣਾ ਚਾਹੀਦਾ, ਜਿਹੜੇ ਸਾਡੇ ਰਾਗੀ ਸਿੰਘ ਨੇ ਜਾਂ ਮਿਊਜ਼ਿਕ ਦੇ ਟੀਚਰ ਨੇ ਸਟੂਡੈਂਟਸ ਨੇ ਦੇ ਮਸਤ ਜਿਹੜਾ ਪ੍ਰੋਨਾਂਸ ਦਾ ਬਾਣੀ ਅਕੋਰਡਿੰਗਲੀ। ਹਾਂਜੀ, ਤੇ ਤੁਸੀਂ ਜ਼ਰੂਰ ਇਸ ਚੀਜ਼ ਤੇ ਇੱਕ ਆਪਣਾ ਫੋਨ ਨੰਬਰ ਵੀ ਦੇਣਾ, ਬਿਕੋਜ਼ ਵੀ ਆਰ ਵੀ ਹੈਵ ਵਨ ਗਰੁੱਪ ਆਫ 10 ਪੀਪਲ ਹੂ ਆਰ ਵਰਕਿੰਗ ਔਨ ਥਿਸ ਪ੍ਰੋਜੈਕਟ। ਸੋ ਬਹੁਤ ਸਾਰਿਆਂ ਦਾ ਅਲੱਗ ਅਲੱਗ ਮਤ ਹੈ, ਜਿਵੇਂ ਤੁਸੀਂ ਹੁਣੀ ਕਹਿ ਨਾ ਇੱਕ ਓਂਕਾਰ ਸਤਿਨਾਮ, ਤੇ ਉਹ ਜਿਹੜਾ ਹੈ ਉਹ ਸਤਿਨਾਮ ਜਿਹੜੀ ਈ ਦੀ ਮਾਤਰਾ, ਜਿਵੇਂ ਅਸੀਂ ਸੁਖਮਨੀ ਸਾਹਿਬ ਵਿੱਚ ਵੀ ਬਹੁਤ ਥਾਂ ਤੇ ਈ ਦੀ ਮਾਤਰਾ ਅਸੀਂ ਨਹੀਂ ਪੜ੍ਹਦੇ, ਨਹੀਂ ਪੜ੍ਹਦੇ ਅਸੀਂ, ਤੇ ਉਹ ਇੰਨੀ ਦੇਰ ਤੋਂ ਚੱਲਦੀ ਆ ਰਹੀ ਹੈ, ਅਸੀਂ ਉਹਨੂੰ ਚੇਂਜ ਕਰ ਸਕਦੇ ਹਾਂ। ਜਾਂ ਜਿਸ ਤਰ੍ਹਾਂ ਦਰਬਾਰ ਸਾਹਿਬ ਤੋਂ ਉਚਾਰਨ ਹੁੰਦਾ ਹੈ ਜਾਂ ਬਾਕੀ ਜਗ੍ਹਾ ਤੋਂ ਉਚਾਰਨ ਹੁੰਦਾ, ਤੇ ਬੰਦਾ ਕਿਸ ਚੀਜ਼ ਨੂੰ ਫੋਲੋ ਕਰੇ, ਦੇ ਸ਼ੁੱਡ ਬੀ ਵਨ ਲਾਈਨ ਐਂਡ ਅਪ ਔਨ ਦਿਸ ਕਿ ਵੀ ਇਹੋ ਐਸੀ ਤਰ੍ਹਾਂ ਉਚਾਰਨ ਹੋਣਾ ਚਾਹੀਦਾ। ਬਿਲਕੁਲ ਮੈਮ, ਤੁਹਾਡੀ ਗੱਲ ਸੁਜੈਸ਼ਨ ਤੁਹਾਡਾ ਬਹੁਤ ਅੱਛਾ, ਪਰ ਇਹਦੇ ਲਈ ਇਨੀਸ਼ੀਏਟਿਵ ਲੈਣਾ ਪਊਗਾ। ਜੇ ਪਰੰਪਰਾ ਦੇ ਵਿੱਚ ਸਾਨੂੰ ਦੇਖੋ, ਮੈਂ ਛੋਟੀ ਟਾਈਮ ਥੋੜਾ ਸ਼ਾਇਦ ਜ਼ਿਆਦਾ ਹੋ ਰਿਹਾ, ਮੈਂ ਛੋਟਾ ਜਿਹਾ ਹਰਵਿੰਦਰ ਜੀ ਇੱਕ ਛੋਟੀ ਮੈਂ ਬੇਨਤੀ ਕਰਨ ਲੱਗਾ ਵੀ ਸਾਨੂੰ ਹਿਸਟਰੀ ਦੇ ਵਿੱਚੋਂ ਮੈਮ ਇਹੋ ਜਿਹੇ ਐਗਜਾਮਪਲਸ ਪਏ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਜ਼ੂਰ ਦੀ ਗੱਲ ਹੈ ਵੀ ਉਹ ਮਹਾਰਾਜ ਦੀ ਹਜ਼ੂਰ ਚ ਅੰਮ੍ਰਿਤ ਵੇਲੇ ਇੱਕ ਸਿੱਖ ਬਾਣੀ ਪੜ੍ਹ ਰਿਹਾ, ਬਾਣੀ ਪੜ੍ਹਦੇ ਪੜ੍ਹਦੇ ਉਹਨੇ ਧੁੱਕ ਪੜੀ ਕਰਤੇ ਕੀ ਮਿੱਤਰਤਾ ਜਾਣਾ ਕਿ ਜਾਣਾ ਗੁਰਸੂਰਾ, ਤੇ ਗੁਰੂ ਸਾਹਿਬ ਸੁਣ ਰਹੇ ਨੇ। ਮਹਾਰਾਜ ਨੇ ਆਪਣੇ ਪੈਰੇਦਾਰ ਸਿਪਾਹੀਆਂ ਨੂੰ ਭੇਜਿਆ ਵੀ ਇਹਨੇ ਜਾ ਕੇ ਚਾਟਾ ਛਕਾ ਕੇ ਆਓ, ਚਾਟਾ ਛਕਾਉਣਾ ਮੀਨਸ ਉਹਨੂੰ ਕੁੱਟ ਕੇ ਆਓ, ਮਾਰੋ ਉਹਨੂੰ ਜਾ ਕੇ। ਤਾਂ ਜਾਂਦੇ ਆ ਉਹ ਸਿੱਖ, ਤਾਂ ਜਾ ਕੇ ਉਹ ਬਾਣੀ ਪੜ੍ਹਦੇ ਨੂੰ ਉਹਨੂੰ ਉਹਦੀ ਛਿੱਤਰ ਪਰੇਡ ਕਰ ਦਿੰਦੇ ਆ, ਤਾਂ ਉਹ ਸਿੱਖ ਬੜਾ ਹੈਰਾਨ ਹੁੰਦਾ ਤੇ ਮੈਂ ਬਾਣੀ ਪੜ੍ਹ ਰਿਹਾ ਆ ਕੇ ਮੈਨੂੰ ਕੁੱਟਤਾ। ਦਿਨ ਚੜ੍ਹਦਾ ਤੇ ਮਹਾਰਾਜ ਦੀ ਹਜ਼ੂਰੀ ਚ ਜਾ ਕੇ ਬੇਨਤੀ ਕਰਦਾ, ਮਹਾਰਾਜ ਤੁਹਾਡੇ ਸਿੱਖ ਮੈਨੂੰ ਕੁੱਟ ਕੇ ਗਏ ਬਾਣੀ ਪੜ੍ਹਦੇ ਨੂੰ। ਮਹਾਰਾਜ ਕਹਿੰਦੇ ਭਾਈ ਸਿੱਖਾ ਕੀ ਪੜ੍ਹ ਰਹੇ ਸੀ ਉਦੋਂ ਤੁਸੀਂ? ਉਹ ਫਿਰ ਗਲਤ ਪੜ੍ਹਦਾ, ਧਰਤੇ ਕੀ ਮਿੱਤ ਕਰਤਾ ਜਾਣਾ ਕਿ ਜਾਣਾ ਗੁਰਸੂਰਾ। ਤਾਂ ਮਹਾਰਾਜ ਉੱਥੇ ਫਿਰ ਕਹਿੰਦੇ ਭਾਈ ਸਿੱਖਾ ਬਾਣੀ ਸਾਡੇ ਅੰਗ ਨੇ, ਤੇਰੇ ਤੈਨੂੰ ਥੱਪੜ ਪਏ, ਤੈਨੂੰ ਇਹਨਾਂ ਨੇ ਚਾੜਾ ਛਕਾਇਆ ਤੇ ਤੈਨੂੰ ਦਰਦ ਹੋਈ? ਹਾਂ ਹੋਈ। ਇਸੇ ਤਰ੍ਹਾਂ ਜਦੋਂ ਬਾਣੀ ਗਲਤ ਪੜ੍ਹਦਾ ਸਿੱਖ ਤੇ ਸਾਨੂੰ ਵੀ ਦਰਦ ਹੁੰਦੀ ਆ। ਤਾਂ ਮਹਾਰਾਜ ਕਹਿੰਦੇ ਉੱਥੇ ਕਰਨ ਹੈ ਘਰਤੇ ਕੀ ਮਿੱਤ ਕਰਤਾ ਜਾਣਾ ਕਹਿ ਜਾਣਾ ਗੁਰਸੂਰਾ ਕੱਕੇ ਦਲਾਈਆਂ। ਤਾਂ ਉਹ ਸਾਡੇ ਕੋਲ ਇਹੋ ਜਿਹੇ ਹਿਸਟਰੀ ਦੇ ਵਿੱਚ ਇਹ ਲਿਖਤਬੱਧ ਹੈ, ਸਾਨੂੰ ਇਹਦੇ ਰੈਫਰੈਂਸਿਸ ਮਿਲਦੇ ਆ। ਤਾਂ ਇਸ ਤਰ੍ਹਾਂ ਹੋਰ ਭਾਈ ਛੇਵੇਂ ਪਾਤਸ਼ਾਹ ਦੇ ਟਾਈਮ ਦੀ ਗੱਲ ਹੈ, ਮਹਾਰਾਜ ਕਹਿੰਦੇ ਆ ਵੀ ਕੋਈ ਸਿੱਖ ਐਸਾ ਹੈ ਵੀ ਜਿਹੜਾ ਸਾਨੂੰ ਸ਼ੁੱਧ ਜਪੁਜੀ ਸਾਹਿਬ ਦਾ ਪਾਠ ਸੁਣਾਵੇ? ਤੇ ਭਾਈ ਗੋਪਾਲਾ ਸੀਗੇ ਬਾਹਰ, ਮਹਾਰਾਜ ਜਿਹੜੇ ਸਜਿਆ ਹੋਇਆ ਸੀ ਦੀਵਾਨ ਉਹਦੇ ਬਾਹਰ ਖੜੇ ਸੀਗੇ, ਜੋੜੇ ਸੇਵਾ ਕਰ ਰਹੇ। ਤੇ ਮਹਾਰਾਜ ਨੇ ਦੂਜੀ ਵਾਰ ਫਿਰ ਸੰਗਤ ਨੂੰ ਅਪੀਲ ਕੀਤੀ ਕਿ ਕੋਈ ਐਸਾ ਸਿੱਖ ਹੈ ਜਿਹੜਾ ਸਾਨੂੰ ਸ਼ੁੱਧ ਜਪੁਜੀ ਸਾਹਿਬ ਦਾ ਪਾਠ ਸੁਣਾਵੇ?
सैकेंड टाइम भी कोई नहीं उठा, थर्ड टाइम फिर महाराज ने रिपीट किया, थर्ड टाइम कोई नहीं उठा। भाई गोपाल जी ने फटाफट अपने हाथ धोते, अंदर गए, गल च पला पाया, तो महाराज कहते तुसी पाशाह हजूर कृपा करो, तो तुसी कृपा करो तो मैं जपजी साहब का पाठ आप जी ने सुना सकता। तो महाराज वो हिस्ट्री सानू आता भी ज्यों ज्यों महाराज बैठे से अपने आसन से, ज्यों ज्यों भाई गोपाला जी बाणी पढ़ रहे हैं, शुद्ध उच्चारण कर रहे हैं, एकाग्रता बाणी पढ़ रहे हैं, तो महाराज अपना आसन छड़ते छड़ते ना पैर आले पासे होना शुरू हो गए। महाराज ने पहला अनाउंस किया भी जे कोई सिख शुद्ध उच्चारण मैनू सुनाऊगा बजर जी साहब का तो मैं उन्होंने जो मंगे दूंगा। तो वह जदों पहुंचे धर्मखंड का यो धर्म खंडाली पौड़ी से जो पहुंचे उत्थे मंच पुरना हो गया भाई गोपाला जी से, कहते महाराज ने अनाउंस किया तो महाराज ने कोई कल गिफ्ट करके गया दो काबल के घोड़े, बड़े चंगी नसल के घोड़े से, जो महाराज मैनू दे दौड़ गया सिख। चलो मतलब वो हिस्ट्री के गल आती है, जदों पाठ पूरा होया तो महाराज उठे उन्होंने उठ के गल वकड़ी च लिया, प्यार किया, कहते भाई गोपाला जी तुसी जपजी साहब का पाठ सुनाया, वह भी इन्ना एकागर होकर इन्ना शुद्ध बाणी, तो मैं सोचता सीगा भी मैं अपने सिख नूं की दवां, मैं सोच रहा सी भी मैं पैरां वाले पासे तां हुंदा गया भी मैं इहनूं अपनी गुरियाई दे पद ते ही जिहड़ा स्थापित करदा, भी जपजी साहब का पाठ सुना इन्नी एकाग्रता नाल इन्ना शुद्ध तां तुसी डोल गए। मतलब वह साखी सानूं आउंदी है, सानूं हिस्ट्री दे विच ऐसियां होर कई साखियां ने जिहड़ियां सानूं दसदियां कि गुरु साहिबान जिहड़े शुद्ध बाणी उचारण नूं प्रमोट करते रहे, सिखां नूं प्रेरित रहे आ, ते आप भी उवें करते रहे। इस तों वड्डा एग्जाम्पल की होगा कि गुरु अर्जन साहब ने आप जे बाणी गाई है तां लिखवाई है ना, गुरु नानक साहब ने आप बाणी गाई है, होर गुरु साहबां ने बाणी गाई है कि चल जो मैं कीर्तन प्रधाना जे आप कह रहे हैं तो मतलब कीर्तन उन्होंने की है। पहला भी पेपर के मैं बेनती की कि बाणी के नाल नाल गुरु का अमली जीवन है जरा दैट वॉज ऑलसो मेजर स्टैप टूवर्ड्स गुरशिप है ना, तो वह सारी गल् ऐसा बहुत मिलती हैं। फिर भी मैं बेनती करांगा, मैं मेरी स्टडी इन्नी नहीं होगी, मेरे मित्र ने गुरमेत सिंह उन्होंने मैं नंबर थोड़ा दे दाँगा, वो थोड़ा प्रॉपर एक उच्चारण के उत्ते जो तुम चाहोगे तो एक लैक्चर डिलीवर कर देंगे चाहे ऑनलाइन चाहे ऑफलाइन। बहुत बहुत शुक्रिया, थैंक यू सो मच सर, थैंक यू। किरण किरण माधुरी दिस साइड, मेरा सॉरी टू बार्ज इन, मेरा क्वेश्चन अनआंसर्ड है, मैं एक ही मिनट लेना चाहूंगी सर से। सर आपने जो कहा बिल्कुल दुरुस्त कहा कि गुरु नानक जी की टीचिंग्स में हम देखते हैं ही रोज अबव कास्ट एंड जेंडर, विच इज एब्सोल्युटली ट्रू, बट मेरा क्वेश्चन ये था कि क्या इनकी टीचिंग्स, गुरु नानक जी की टीचिंग्स एक सिंथेसिस हैं हिंदू और इस्लामिक थॉट की, क्या वो एक अमेलगमेशन है, क्या वो दोनों को इनकॉर्पोरेट करती है, ये मेरा सवाल था एक्चुअली। So, अगर आप प्लीज इस पे प्रकाश डालें तो थैंक यू। मैं हिंदी दे विच बहुत पुअर हां, सॉरी, तुसी पंजाबी समझ सकते हो? कुछ कुछ। चलो फिर मैं ट्राई करता हिंदी बोलने की, वैसे मैनू हिंदी आउंदी नहीं। गल ये है मैम, अज बात ये है कि आज का जो दौर है वो दैट इज वी आर फेसिंग अ क्रूशियल स्टेज, क्योंकि जड़ा वर्ल्डली जो मेजर प्रॉब्लम्स हैं उन प्रॉब्लम्स में से एक बड़ी प्रॉब्लम है जो दैट इज ऑफ आइडेंटिटी एंड आइडेंटिटी क्राइसिस गोइंग ऑन बिटवीन सिक्स। ये जो 9/11 की घटना हुई थी, 9/11 मीन्स सितंबर 11 में जो वर्ल्ड ट्रेड सेंटर पे अटैक हुआ था तालिबान द्वारा, उसके उस इंसिडेंट के बाद से ये जो आइडेंटिटी क्राइसिस है वो ज्यादा स्पीड अप हो गया। तो सिखों को मुसलमान समझा जाने लगा वेस्टर्न कंट्रीज में, वहां पर सिखों को बार बार बताना पड़ रहा है कि हम मुसलमान नहीं है, हम सिख हैं, हमारी शक्ल है जो हमारा बाहर का लिबास है जो वो बेशक मुसलमानों से मिलता है परंतु हम सिख हैं, हमारी आइडियोलॉजी डिफरेंट है। सो इस लिहाज से जब हम इंडियन गवर्नमेंट की गल करते हैं, बात करते हैं, तो मुझे ये कहने में कोई हेजिटेशन नहीं है कि आज जो बीजेपी कह रही है कि हम एक राष्ट्र बनाना चाहते हैं उसमें डिटेल, आई एम नॉट गोइंग टू गो इन डिटेल कि वो क्या कर रहे हैं। आए दिन अखबारों में हम पढ़ने को हमें मिलता है कि वो हिंदू राष्ट्र की बात कर रहे हैं। तो इससे पहले बात हुई थी कि सिख हैं जो वो हिंदू ही हैं, तो ऐसी बातें चलती आई हैं जिसकी वजह से सिख स्कॉलर्स को ये कहना पड़ा है, बहुत बड़ी मजबूती से कहना पड़ा कि हम हिंदू नहीं,
भाई कान सिंह नाभा बहुत बड़े विद्वान हुए हैं, उन्होंने इस पे बड़ी चर्चित उनकी किताब है हम हिंदू नहीं वो लिख के बोला। उसके बाद भी अनेक ऐसे जतन हुए जब जब सिखों ने ये कहा कि हम हिंदू नहीं है। सो उस लिहाज से सिखिज्म को जो हिंदुज्म से कोरिलेट किया जा रहा है दैट इज प्योरली कॉन्स्पिरेसी। और हम जो जब वाणी का अध्ययन करते हैं गुरबाणी पढ़ते हैं तो हमें पता चलता है कि सिखिज्म प्योरली एक निराला महाराज ने गुरबाणी में निराला इसको शब्द बरता है और भाई गुरदास भी सिखिज्म को निराला शब्द बरत रहे हैं। तीसर पंथ बता रहे हैं, निर्मल पंथ बता रहे हैं, खालसा पंथ बता रहे हैं, इसका हिंदुज्म से कोई जोड़ नहीं है। तो अगर इन डिटेल आपको पढ़ना हो इस विषय में तो पंजाबी में मैं आपको बुक्स बता सकता हूँ, जैसे हम हिंदू नहीं भाई क्रांति सिंह की है, जहाँ एक है बहुत गुरनाम सिंह मुक्तसर की किताब है, उसका टाइटल है भारतीय लोक नीच किवें बने, पंजाबी दे विच किताब भारतीय लोक नीच किवें बने, तो इन दे विच इसमें बहुत डिटेल में उन्होंने बात की है ये सारी सिंथेसिस की जो आपका जो प्रश्न है उस लिहाज से। और भी मतलब सिख आइडेंटिटी के एंगल से बहुत कुछ स्कॉलर्स ने लिखा पड़ा, तो आपको जो इंटरेस्ट होगा तो मेरा पर्सनली नंबर ऑर्गेनाइजर से ले सकते हो तो मैं आपको इन डिटेल भेज सकता हूँ। हाँ जी, थैंक यू सर, थैंक यू सो मच, इट वाज वेरी वेरी इंटरेस्टिंग डिस्कशन आफ्टर द लेक्चर। एंड नाउ आई रिक्वेस्ट डॉक्टर हरविंदर सिंह टू प्लीज वाइंड अप दिस सेशन एंड आल्सो announce it to all the participants about tomorrow's program. Dr. Harvinder Singh. बहुत शुक्रिया मैडम जी, तुहाडा सब दा बहुत बहुत धन्यवाद। इन्ने लंबे समय तो सारे विद्यार्थी अध्यापक साहबान और प्रिंसिपल मैडम और सब तो वड्डी गल के जिहड़े साडे स्पीकर ने लगातार लंबे पौने दो घंटे तो लगातार साडे नाल गल्लां कर रहे ने। डॉक्टर साहब तुहाडी इस खूबसूरत तकरीर दे लई तुहाडा बहुत शुक्रिया, ਅਸੀਂ ਬਹੁਤ ਮਸ਼ਕੂਰ ਹਾਂ ਕਿ ਤੁਸੀਂ ਆਪਣੀ ਕੀਮਤੀ ਸਮੇਂ ਦੇ ਵਿੱਚੋਂ ਆਪਣੀ ਮਸਰੂਫੀਅਤ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਔਰ ਮੈਨੂੰ ਲੱਗਦਾ ਕਿ ਜਿਹੜੀਆਂ ਡਾਕਟਰ ਸਾਹਿਬ ਨੇ ਗੱਲਾਂ ਕੀਤੀਆਂ ਵਕਤ ਬਹੁਤ ਜ਼ਿਆਦਾ ਹੋ ਗਿਆ, ਪਰ ਫਿਰ ਵੀ ਮੈਂ ਇੱਕ ਅੱਧੀ ਜਿਹੜੀ ਗੱਲ ਇਹਨਾਂ ਬਾਰੇ ਮੈਨੂੰ ਕਰਨੀ ਚਾਹੀਦੀ ਆ ਜੋ ਮੇਰਾ ਦਿਲ ਕਰਦਾ। ਉਹ ਗੱਲ ਇਹ ਸੀ ਕਿ ਜਿਸ ਤਰ੍ਹਾਂ ਅਕਸਰ ਸਾਨੂੰ ਨਾ 20ਵੀਂ ਸਦੀ ਦੀ ਜਿਹੜੀ ਸਾਡੀ ਅਕੈਡਮਿਕ ਪ੍ਰੈਕਟਿਸ ਆ ਸਾਨੂੰ ਇਸ ਤਰ੍ਹਾਂ ਲੱਗਣ ਲੱਗ ਗਿਆ ਕਿ ਅਸੀਂ ਇਤਿਹਾਸ ਤੋਂ ਬਿਨਾਂ ਕੁਝ ਵੀ ਨਹੀਂ। ਇਹ ਸੱਚ ਵੀ ਹੈ, इतिहास तो बिना सिर्फ कुछ भी नहीं है, पर जिथे इतिहास के कुछ फैक्ट नहीं मिलते इहदा मतलब ये नहीं है कि वह इतिहास नहीं है। इतिहास तत्थां दी मोहताजी है, इतिहास नूं फैक्ट्स की जरूरत है, पर जिहदे फैक्ट्स नहीं मिलते वह असी इस गल दे दलील नहीं कर सकते कि भी ये इतिहास नहीं मन्या जा सकता। इसनूं यह गल मैं इस प्रसंग च कहना चाहना कि साडे कोले सिख हिस्टरी दे जिहड़े साडे डॉक्यूमेंट मिलते हैं ਉਹ ਬਹੁਤ ਪ੍ਰਾਇਮਰੀ ਸੋਰਸ ਵੀ ਬਹੁਤ ਜ਼ਿਆਦਾ ਉਹਨਾਂ ਦੇ ਮਿਲਦੇ ਨੇ, ਪਰ ਅਸੀਂ ਉਹਨਾਂ ਨੂੰ ਇੱਕ ਅੱਧ ਡਾਕੂਮੈਂਟਸ ਨੂੰ ਜ਼ਿਆਦਾ ਅਸੀਂ ਪੜ੍ਹਦੇ ਹਾਂ। ਮਿਸਾਲ ਦੇ ਤੌਰ 'ਤੇ ਸਾਡੇ ਗੁਰਦੁਆਰਾ ਜਿਹੜੀ ਕਥਾ ਹੁੰਦੀ ਆ ਸੂਰਜ ਪ੍ਰਤਾਪ ਗ੍ਰੰਥ ਦੀ ਹੁੰਦੀ ਆ ਜਾਂ ਭੰਗੂ ਹੋਣਾ ਦੇ ਪੰਥ ਪ੍ਰਕਾਸ਼ ਦੀ ਹੁੰਦੀ ਆ। ਸਾਡੇ ਕੋਲ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪ੍ਰਾਇਮਰੀ ਸੋਰਸਿਸ ਹੈਗੇ ਜਿਹੜੇ ਸਿੱਖ ਹਿਸਟਰੀ ਨੂੰ ਜਿਹੜੀਆਂ ਘਟਨਾਵਾਂ ਨੂੰ ਬਿਲਕੁਲ ਨਵੇਂ ਤਰੀਕੇ ਤੋਂ ਵੇਖਦੇ ਨੇ। ਮਿਸਾਲ ਦੇ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਜਿਹੜੀ ਗੱਲ ਕਰ ਰਹੇ ਹਾਂ, ਕਿਉਂਕਿ ਸਾਨੂੰ ਨਾ ਇੱਕ ਬਹੁਤ ਹੀ ਖਾਸ ਤਰੀਕੇ ਨਾਲ ਇੱਕ ਪਾਪੂਲਰ ਹਿਸਟਰੀ ਦੇ ਵਿੱਚ ਇੰਟਰਸਟ ਬਣਿਆ ਹੁੰਦਾ, ਔਰ ਜਿਹੜੀ ਪਾਪੂਲਰ ਹਿਸਟਰੀ ਜਿਹੜੀ ਹੁੰਦੀ ਆ ਹਮੇਸ਼ਾ ਦੀ ਉਹ ਕਿਸੇ ਫੈਕਟ ਤੇ ਆਧਾਰਿਤ ਹੋਣ ਦੀ ਬਜਾਏ ਉਹ ਇੱਕ ਮਤਲਬ ਇੰਟਰਸਟਿੰਗ ਨੈਰੇਟਿਵ ਦੇ ਜਾਂ ਮਤਲਬ ਕਿਸੇ ਖਾਸ ਤਰੀਕੇ ਦੀ ਵਿਆਖਿਆਕਾਰੀ ਦੇ ਵਿੱਚੋਂ ਇੱਕ ਬਿਲਡ ਹੁੰਦੀ ਆ। ਇਸ ਦੇ ਵਿੱਚ ਸਾਡੇ ਕੋਲ ਸਭ ਤੋਂ ਵੱਡੀ ਐਗਜ਼ਾਮਪਲ ਪ੍ਰਿੰਸੀਪਲ ਸਤਵੀਰ ਸਿੰਘ ਹੋਣੀ ਨੇ, ਜਿਨ੍ਹਾਂ ਦੀ ਸਾਰੀ ਮਤਲਬ ਜਿਹੜੀ ਹਿਸਟਰੀ ਆ ਉਹ ਸਾਰੀ ਪਾਪੂਲਰ ਹਿਸਟਰੀ ਬਣੀ ਹੋਈ ਆ, ਉਹਦੇ 'ਚ ਬਹੁਤੇ ਕੋਈ ਤੱਥ ਨਹੀਂ ਹੁੰਦੇ। ਮੈਂ ਇਹ ਗੱਲ ਇਸ ਲਈ ਤੁਹਾਡਾ ਸਾਂਝੀ ਕਰਨੀ ਚਾਹੁੰਦਾ ਕਿ ਵੀ ਜਦੋਂ ਅਸੀਂ ਇਕੱਲੀ ਗੁਰਬਾਣੀ ਨੂੰ ਜਾਂ ਉਹਦੀ ਗੁਰਿਆਈ ਪਰੰਪਰਾ ਨੂੰ ਜਾਂ ਸਾਡੇ ਹੋਰ ਸਿੱਖ ਪੰਥ ਦੇ ਮਸਲਿਆਂ ਨੂੰ ਸਿੱਖ ਹਿਸਟਰੀ ਦੇ ਮਸਲਿਆਂ ਨੂੰ ਇਕੱਲੇ ਇਤਿਹਾਸ 'ਤੇ ਆਸ਼ਰਿਤ ਕਰਕੇ ਪੜ੍ਹਾਂਗੇ ਤਾਂ ਅਸੀਂ ਉਹਦੇ ਸੰਪੂਰਨ ਖੁੱਲ੍ਹੇ ਦਰਸ਼ਨ ਦੀਦਾਰੇ ਨਹੀਂ ਕਰ ਸਕਦੇ ਉਸ ਗੱਲ ਦੇ। ਜੇਕਰ ਅਸੀਂ ਉਸ ਗੁਰਬਾਣੀ ਨੂੰ
सिख इतिहास में जे होर सहयोगी अनुशासन ने भावे फिलोसफी हो भावे मतलब इतिहास हो राजनीति हो जो होर ज्ञानकारी मॉडल ने जो असं सारे एक कलैक्टिव रूप इकट्ठा करके नहीं पढ़ा शायद असि गुरबाणी के जो उस मसले की गल इकट्ठे नहीं कर सकते। डॉक्टर तजेंद्र होना जो लैक्चर इतिहास के नाल नाल जिहड़ियां फिलोसॉफिकल इनसाइट्स ने गुरियाई परंपरा दियां उन्हां ते केंद्रित सी। सो डॉक्टर साहब तुहाडियां इस खूबसूरत इनसाइट्स के लिए तुहाडा सब का बहुत बहुत शुक्रिया। कॉलेज की IQAC टीम वालों यूनिटी सोसायटी वालों और साडे सारे जिहड़ी ऑर्गनाइजर टीम आ प्रिंसीपल मैडम डॉक्टर किरणजीत सेठी डॉक्टर इकबाल कौर डॉक्टर जसविंदर ओबराई डॉक्टर लोकेश ते होर सारे साडे जिहड़े कॉलेज दे रिस्पेक्टिव टीचर्स ने सारे विद्यार्थियों वालों तुहाडा बहुत बहुत धन्यवाद तुहाडा बहुत शुक्रिया। और जिहड़ा साडा कल दा इस असी लगातार 2 महीने तो इस गल दे विच रुझे रहे हैं कि असी गुरु ग्रंथ साहब का शॉर्ट टर्म कोर्स वास्ते एक निरंतर विचार चर्चा चले उस विचार चर्चा का कल नू एक आप कह दिए भी साडा लास्ट लैक्चर होएगा। कल दे लैक्चर दे लई साडे कोले सरदार हरिंदरपाल सिंह जी जिहड़े जिन्हां कोल एक बड़ा लंबा मतलब एक्सपीरियंस उन्हां दा सिख स्टडी दे कोर्स नू चलाउण दा कल नू साडे इस वैलिडिटी सैशन दे विच अपनी तकरीर पेश करनगे। जिहड़ा कल दा उन्हां दा टॉपिक होएगा ओ है जी जिहड़ा कल दा उन्हां दा टॉपिक है जी हैलो गुरु ग्रंथ साहब किस तरह उन्होंने ज्ञान के नवे केंद्र जोड़ सकते हैं जिहड़ियां गुरु ग्रंथ साहब ऐसी केड़ियां इनसाइट्स मिल सकदियां जिहड़ियां साडियां नवी जनरेशन धर्म के नाते जां एक खास तरीके की आइडेंटिटी के नाते उन्हां चीजां तों दूर हो रहे ने कल हरिंदरपाल सिंह जी उन्हां बारे गल्लां करनगे। तद तक लिए तुहाडा सब का शुक्रिया। कल असी फिर मिलते हैं इसे टाइम शाम 5:30 बजे कल तुहाडा सब का इंतजार रहेगा। और मैं सारे विद्यार्थियों को सब में बेनती करनी चाहना कि तुसी कल नू अपने अध्यापक साहबान नू भी कि कल दे सैशन दे विच जरूर मतलब अपना एक अपनी हाजिरी लवाउन बिकॉज क्योंकि कल जिहड़ा लैक्चर है खास तौर पर विद्यार्थियों की नवी जनरेशन के नुक्ते तो बहुत महत्वपूर्ण होगा।